जस्ट टीवी देख रहे हो तुसी, मैं केपी सिंह तुहाडा स्वागत करदा। टू द पॉइंट विच भारत कि स्टेज पर खड़ा तो दुनिया कि स्टेज पर खड़ी है, लड़ाई इको ही है कोरोना के खिलाफ। तो अज स्टेज के विचाले सियासत है वह आपदे सवाल खड़े करती है, जिहड़ा सेहत मंत्रालय है वह आपदे सवाल खड़े करती है, उन्होंने सारे होवेगी चर्चा। सेहत मंत्रालय जिहड़े अंकड़े दिंदा उन्होंने कित्थे वो गड़बड़ी कर जाते हैं या गड़बड़ी करते हैं या हो जाती है, ये समझने की कोशिश करांगे। अंकड़े के आधार पर असीं कित्थे खड़े हैं, असलियत विच कित्थे खड़े हैं, ये भी समझने की कोशिश करांगे। मैं हाँ गगनदीप चौहान। कुल मिला के सवाल एको होगा, कि स्टेज पर खड़ा इंडिया। भारत का सेहत मंत्रालय की कह रहा उसनों सुनना लाजमी हैगा, उस तो बाद ही चर्चा अगे वध सकती है। तो सेहत मंत्रालय के ज्वाइंट सैकटरी लव अग्रवाल की कह रहे, पहला सुन लो। कोविड की इस लड़ाई को लड़ने के लिए मिनिस्ट्री ऑफ 18,000 करोड़ रुपए का एक स्पेसिफिक पैकेज अनाउंस किया गया है। वह पैकेज है कोविड-19 एंड हेल्थ सिस्टम प्रिपेयरनेस पैकेज। इस पैकेज के तहत हम स्टेट्स को सपोर्ट प्रोवाइड करेंगे इन टर्म्स ऑफ कि उनका मेडिकल इंफ्रास्ट्रक्चर मजबूत किया जा सके, कैसे वे डेडिकेटेड कोविड हॉस्पिटल बनाएं, कैसे कोरोना रिलेटेड टेस्टिंग फैसिलिटीज़ को अपग्रेड किया जाए, लॉजिस्टिक्स जैसे कि पर्सनल प्रोटेक्शन इक्विपमेंट, आइसोलेशन बेड्स, आईसीयू बेड्स को कैसे हम स्टेट लेवल पर और एडिशनल संख्या में प्रोवाइड कर सकें। जैसे मेरे सीनियर कुलीग ने इससे पहले हाइड्रोक्सिल क्लोरोक्विन के बारे में बताया, मैं आप लोगों को फिर आप लोगों की दृष्टि में लाना चाहूँगा कि हम लोगों ने जो प्रोजेक्शन किया उसके हिसाब से जो हमारे क्लाइंटेल है इन टर्म्स को जिनको हमें ये पर्टिकुलर दवाई देनी है, वह हेल्थ वर्कर जो कि कोविड पेशेंट से डील कर रहे हैं, जो आईसीयू केसेस से डील कर रहे हैं और जो फर्स्ट लेवल ऑफ हाई रिस्क कॉन्टैक्ट्स हैं जो कन्फर्म केसेस के हैं, तो उनके लिए हमने जो प्रोजेक्शन किया तो हमें करीब 1 करोड़ टैबलेट की ज़रूरत होगी जो आने वाले एक हफ्ते को अगर आप मिलाएं। और हमारे पास आज भी 3.28 करोड़ टैबलेट्स अवेलेबल हैं। 100 की संख्या में एक दिन में टेस्ट कर रहे थे, आज हमारी स्थिति ये हो गई कि आज से करीब 7-8 दिन पहले जब हम 5-6 हज़ार टेस्ट कर रहे थे, अब हमने कल 16,002 टेस्ट एक दिन में किए। और उससे भी एक लिंक्ड एक पॉजिटिव न्यूज़ मैं लाना चाहूँगा कि उसमें जो अगर टेस्ट हम देखें कि कितने पॉजिटिव आए, तो करीब उसमें 0.2% केसेज ही पॉजिटिव पाए गए। तो ये फिगर डे टू डे वेरी होगी, बट जस्ट टू ब्रिंग टू योर काइंड नॉलेज कि हमारा जो इन टर्म्स ऑफ इन्फेक्शन रेट अगर हमने जो सैंपल्स कलेक्ट किए हैं उसमें उतना ज़्यादा नहीं पाया जा रहा है। वेरी फैक्ट कि अगर ये स्टडी इंडिकेट करती है कि कुछ पर्टिकुलर केसेस में कॉन्टैक्ट की ट्रैवल हिस्ट्री नहीं है, कॉन्टैक्ट हिस्ट्री नहीं है, तो इट ओनली नीड्स फर्दर इन्वेस्टिगेशन कि हम उसकी कॉन्टैक्ट हिस्ट्री को फर्दर लोकेट करें। और साथ में जैसे आप लोगों की नॉलेज में इससे पहले भी मैं बता चुका हूँ, कुछ हमारे एरियाज हैं जहाँ केसेस का नंबर थोड़ा बढ़ जाता है, तो उन केसेस में कई बार कॉन्टैक्ट ट्रेसिंग सही ढंग से हो नहीं पाती। तो फिर मैं आप लोगों की दृष्टि में लाना चाहूँगा, देश में अभी कम्युनिटी ट्रांसमिशन नहीं है, उतनी भय की स्थिति नहीं है, लेकिन फिर भी हमें अवेयर रहना है, हमें अलर्ट रहना है और रिक्वायर्ड डूज एंड डोंट्स को फॉलो करना है। अवेयर रहना पेगा, अलर्ट रहना पेगा। सवाल एक पूछा जाएगा, सवाल यह पूछा जाएगा इस चर्चा के, सवाल यह पूछना लाजमी है, कोरोना खिलाफ लॉकडाउन वाले परहेज नाल होर किहड़े कदम चुकन की लोड़ है, कि इस सवाल से चर्चा करांगे। तो साढ़े नाल बहुत ही खास मेहमान डॉक्टर प्यारेलाल गर्ग, जिन्होंने के प्यार नाल प्यारेलाल गर्ग भी कहा जाता है, साबका रजिस्ट्रार बाफरी यूनिवर्सिटी ऑफ हेल्थ साइंसिस, इस वेले अमरीका च मौजूद ने, कैलीफोर्निया च ने, उत्थों के हालातों के ते भारत के हालातों के विचाले तुलना की हो रही है, सब को इन्हें समझने की कोशिश करा कि इन्हें तकरीबन 40 साल का तजर्बा है, तो बच्चों के रोगों के ये माहर है, बच्चों को किवें बचाना है क्या, क्योंकि इम्यूनिटी लैवल है बच्चों तो लैके बजुर्गों तक किस तरीके हों, सब कुछ बेहतर तरीके जानते, इस करके इन्हों अज इतने तुहाडे सामने बुलाया। डॉक्टर पहला गर्ग, तुहाडा बहुत स्वागत है। शुक्रिया जी, बहुत बहुत। डॉक्टर गर्ग, पहला सवाल यही करना चाहूँगा, कम्युनिटी ट्रांसमिशन भारत में नहीं है, इस सारिया रिपोर्ट्स भारत का सेहत मंत्रालय नकार रहा, इसका मतलब की होंगे सर? देखो, कम्युनिटी ट्रांसफर असं उदों कहने जब आम लोग जब तुरते फिरते हैं उन्होंने तो दूजे तो एक तो दूजे को फटाफट इन्फेक्शन होनी शुरू हो जाए, अजे वो कम तो है नहीं क्योंकि लॉकडाउन है, इस करके कम्युनिटी ट्रांसमिशन की तो अजे ये स्टेज कह ही नहीं सकते। जे कम्युनिटी ट्रांसमिशन तो उद्दे पता लगू जो लॉकडाउन खुट जू, क्योंकि इन्होंने जिहड़ी लॉकडाउन तो बाद शनाख्त करनी सी कि बंदे जिहड़े ने करोना के मरीज ने जां करोना के मरीजों के संपर्क च आए ने जां जिहड़े लोग बाहरों आए उन्होंने मान लो भी शक हो सानू संभावना हो किसी करोना ना हो संपर्क च आए ने उन्होंने इन्होंने शनाख्त करी नहीं, इन्हों 3 हफ्ते भी पूरे होने वाले हो गए हैं ये लॉकडाउन के,
ਪਹਿਲਾਂ ਤਾਂ ਲੋਕਡਾਊਨ ਹੀ ਬੜੀ ਲੇਟ ਕਰੀ, 2 ਮਹੀਨੇ ਤੱਕ ਲੋਕਡਾਊਨ ਹੀ ਨਹੀਂ ਕਰੀ, ਅਤੇ ਹੁਣ ਜਿਹੜੀ ਲੋਕਡਾਊਨ ਕਰੀ ਉਹ ਤੋਂ ਅਗਲਾ ਸਟੈਪ ਸੰਸਾਰ ਸਿਹਤ ਸੰਸਥਾ ਨੇ ਬੜੇ ਸਪੱਸ਼ਟ ਤਰੀਕੇ ਨਾਲ ਕਿਹਾ ਕਿ ਜੇ ਤੁਸੀਂ ਲੋਕਡਾਊਨ ਦੇ ਨਾਲ ਸ਼ਨਾਖਤ ਸ਼ੁਰੂ ਨਹੀਂ ਕਰੋਗੇ ਤਾਂ ਫਿਰ ਲੋਕਡਾਊਨ ਦਾ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਸਮਝੋ ਲੋਕਡਾਊਨ ਕੀ ਹੈ। ਲੋਕਡਾਊਨ ਦੇ ਵਿੱਚ ਬੰਦਾ ਘਰ 'ਚ ਹੈ, ਘਰ ਦੇ ਵਿੱਚ ਜੇ ਕਿਸੇ ਨੂੰ ਵੀ ਕਰੋਨਾ ਹੋਇਆ ਹੋਇਆ ਤਾਂ ਬਾਕੀ ਸਾਰਿਆਂ ਨੂੰ ਫੈਲ ਜਾਣਾ, ਕਿਉਂਕਿ ਬਾਹਰ ਤਾਂ ਨਿਕਲਣੇ ਨਹੀਂ, ਉੱਥੇ ਸਾਰੇ ਕਲੋਜ਼ ਵੈਸ ਪਾਇਓ। ਇੱਥੇ ਜਿਹੜਾ ਅਮਰੀਕਾ 'ਚ ਜਹਾਜ਼ ਰੁਕਿਆ ਸੀ ਸਾਨ ਫਰਾਂਸਿਸਕੋ 'ਚ ਨੇੜੇ ਹੀ ਹੈ ਜਿੱਥੇ ਮੈਂ ਹਵਾਈ ਅੱਡੇ 'ਚ ਉਤਰਿਆ ਸੀ, ਅਤੇ ਉੱਥੇ ਉਹ ਜਹਾਜ਼ ਦੇ ਵਿੱਚ 3711 ਸੀਗੇ, ਸਮੁੰਦਰੀ ਜਹਾਜ਼ ਸੀਗਾ ਜਿਹੜਾ, ਅਤੇ ਉਹਦੇ ਵਿੱਚੋਂ 712 ਮਰੀਜ਼ ਕਰੋਨਾ ਦੇ ਪਾਏ ਗਏ ਸੀ। ਉਹ ਗੱਲ ਵੱਖਰੀ ਹੈ ਕਿ ਉਹਨਾਂ 'ਚ ਸਿਰਫ 10 ਮੌਤਾਂ ਹੋਈਆਂ ਨੇ ਅਤੇ 685 ਜਿਹੜੇ ਨੇ ਮਰੀਜ਼ ਬਿਲਕੁਲ ਠੀਕ ਠਾਕ ਹੋ ਗਏ ਨੇ, 15 ਅਜੇ ਜ਼ੇਰੇ ਇਲਾਜ ਨੇ। ਸੋ ਇਸ ਕਰਕੇ ਇਸ ਗੱਲ ਨੂੰ ਇਹ ਕਹਿਣਾ ਕਿ ਅਸੀਂ ਕਮਿਊਨਿਟੀ ਟ੍ਰਾਂਸਫਰ ਰੋਕ ਲਈ ਹੈ, ਇਹ ਗਲਤ ਹੈ। ਕਿਉਂ ਸਿੱਧੇ ਸ਼ਬਦਾਂ ਵਿੱਚ ਮੈਨੂੰ ਸਮਝਾ ਦਿਓ, ਇਸ ਵੇਲੇ ਜ਼ਿਆਦਾ ਖੁਸ਼ ਜਾਂ ਜ਼ਿਆਦਾ ਸੰਤੁਸ਼ਟ ਹੋਣ ਦੀ ਜ਼ਰੂਰਤ ਨਹੀਂ ਹੈ। ਹੈਲੋ, ਹਾਂਜੀ, ਹੈਲੋ ਡਾਕਟਰ ਗਰਗ, ਮੈਂ ਇਹ ਕਹਿ ਰਿਹਾ ਸੀਗਾ ਵੀ ਇਸ ਵੇਲੇ ਜ਼ਿਆਦਾ ਸੰਤੁਸ਼ਟ ਜਾਂ ਜ਼ਿਆਦਾ ਖੁਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਨਾ, ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ ਹੈ, ਬਲਕਿ ਸੰਤੁਸ਼ਟੀ ਨਹੀਂ। ਮੈਂ ਕਹਿੰਦਾ ਸਾਨੂੰ ਬੇਚੈਨ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਅਸੀਂ ਇੰਨੀ ਲੋਕਡਾਊਨ ਦੇ ਪੀਰੀਅਡ ਦੇ ਵਿੱਚ ਸਾਡੇ ਕੋਲ ਸਮਾਂ ਸੀਗਾ, ਅਸੀਂ ਉਹ ਸਮੇਂ ਨੂੰ ਵਰਤੇ ਨਹੀਂ। ਅਸੀਂ ਥਾਲੀਆਂ ਖੜਕਾਉਣ 'ਤੇ, ਅਸੀਂ ਦੀਵੇ ਜਲਾਉਣ 'ਤੇ, ਅਸੀਂ ਮੁਸਲਮਾਨ ਹਿੰਦੂ ਮੁਸਲਮਾਨ ਕਰਨ ਦੇ ਉੱਤੇ, ਅਸੀਂ ਇਸ ਗੱਲ ਦੇ ਉੱਤੇ ਜ਼ੋਰ ਲਾ ਲਿਆ। ਇੱਕ ਵੀ ਲੀਡਰ ਸਿਵਾਏ ਪ੍ਰਾਈਮ ਮਿਨਿਸਟਰ ਦੇ ਜਾਂ ਸਟੇਟ ਦੇ ਚੀਫ ਮਿਨਿਸਟਰ ਦੇ, ਕੋਈ ਲੀਡਰ ਸਾਹਮਣੇ ਨਹੀਂ ਆਇਆ। ਪ੍ਰਸ਼ਾਸਨਿਕ ਅਧਿਕਾਰੀ ਆਪਦਾ ਕੰਮ ਕਰ ਰਹੇ ਨੇ, ਡਾਕਟਰ ਕੰਮ ਕਰ ਰਹੇ ਨੇ, ਉਹਨਾਂ ਕੋਲ ਸਾਜੋ ਸਮਾਨ ਨਹੀਂ ਹੈ। ਮੌਤਾਂ ਸਾਡੇ ਕੋਲ, ਸਾਡਾ ਜਿਹੜਾ ਨੰਬਰ ਸੀ ਇਹ 29ਵੇਂ ਤੋਂ ਘੱਟਦਾ ਘੱਟਦਾ 21ਵੇਂ 'ਤੇ ਆ ਗਿਆ। ਹੁਣ ਅਸੀਂ 21ਵੇਂ ਨੰਬਰ 'ਤੇ ਸੰਸਾਰ 'ਚ, ਪਹਿਲੇ 21 ਦੇਸ਼ਾਂ 'ਚ ਕਰੋਨਾ ਦੇ ਮਾਮਲੇ 'ਚ, ਜਦਕਿ ਪਾਕਿਸਤਾਨ ਜਿਹਨੂੰ ਅਸੀਂ ਰੋਜ਼ ਮਾੜਾ ਕਹਿੰਦੇ ਹਾਂ ਉਹ 30ਵੇਂ ਨੰਬਰ 'ਤੇ ਹੈ। ਸੋ ਇਸ ਤੋਂ ਸਾਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਸਾਡੀ ਹਾਲਤ ਹੈ ਜਿਹੜੀ ਉਹ ਵੱਧ ਤੋਂ ਬਦਤਰ ਹੋ ਰਹੀ ਹੈ। ਬਹੁਤ ਜ਼ਿਆਦਾ ਖੁਸ਼ ਹੋਣ ਦੀ ਤਾਂ ਲੋੜ ਹੈ ਹੀ ਨਹੀਂ, ਬਲਕਿ ਸਾਨੂੰ ਚਿੰਤਿਤ ਹੋਣਾ ਚਾਹੀਦਾ ਹੈ ਕਿ ਅਗਲਾ ਜਿਹੜਾ ਕਦਮ ਹੈ ਇਹ ਜੇ ਨਾ ਉਠਾਇਆ ਤਾਂ ਕਰੋਨਾ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲੇਗਾ। ਡਾਕਟਰ ਗਰਗ, ਤੁਸੀਂ ਕਹਿ ਰਹੇ ਸੀ ਕਿ WHO ਨੇ ਵਾਰਨਿੰਗ ਦਿੱਤੀ ਹੈ ਸਾਰੇ ਦੇਸ਼ਾਂ ਨੂੰ ਕਿ ਜੇ ਤੁਸੀਂ ਆਪਦੀ ਟੈਸਟਿੰਗ ਨਹੀਂ ਵਧਾਉਂਦੇ, ਜੇ ਸੰਪਰਕਾਂ ਨੂੰ ਸ਼ਨਾਖਤ ਕਰਕੇ ਉਹਨਾਂ ਦੀ ਕੁਆਰੰਟਾਈਨ ਨਹੀਂ ਕਰਦੇ, ਅਤੇ ਜਿਹੜੇ ਮਰੀਜ਼ ਨੇ ਉਹਨਾਂ ਦੀ ਆਈਸੋਲੇਸ਼ਨ ਨਹੀਂ ਕਰਦੇ, ਆਈਸੋਲੇਸ਼ਨ ਕਰਕੇ ਉਹਨਾਂ ਦਾ ਇਲਾਜ ਨਹੀਂ ਕਰਦੇ, ਤਾਂ ਕਰੋਨਾ ਬਹੁਤ ਤੇਜ਼ੀ ਨਾਲ ਫੈਲੇਗਾ। ਸਾਡੇ ਵਰਗੇ ਮੁਲਕ 'ਚ ਜਿੱਥੇ ਆਬਾਦੀ ਬਹੁਤ ਜ਼ਿਆਦਾ ਸੰਘਣੀ ਹੈ, ਲੋਕ ਗਰੀਬ ਨੇ, ਲੋਕਾਂ ਕੋਲ ਘਰ ਨਹੀਂ, ਉੱਥੇ ਹੋਰ ਵੀ ਤੇਜ਼ੀ ਨਾਲ ਫੈਲੇਗੀ। ਇਸ ਕਰਕੇ ਸਾਨੂੰ ਬਚ ਕੇ ਰਹਿਣਾ ਚਾਹੀਦਾ। ਨਿਊਯਾਰਕ 'ਤੇ ਸਭ ਰੱਖਣਾ ਚਾਹੀਦਾ, ਨਿਊਯਾਰਕ ਦੇ ਵਿੱਚ ਸਭ ਤੋਂ ਜ਼ਿਆਦਾ ਸੰਘਣੀ ਆਬਾਦੀ ਹੈ, ਇਸ ਕਰਕੇ ਉੱਥੇ ਕੇਸ ਵੀ ਅਮਰੀਕਾ ਦੇ ਸਭ ਤੋਂ ਜ਼ਿਆਦਾ ਕੇਸ ਤਕਰੀਬਨ 25% ਕਰਦੇ ਨਿਊਯਾਰਕ। ਇਸ ਨੂੰ ਸਾਨੂੰ ਸਮਝ ਲੈਣਾ ਚਾਹੀਦਾ, ਔਰ ਦੁਨੀਆ ਦੇ ਟੋਟਲ ਕੇਸਾਂ ਦੇ ਵਿੱਚੋਂ 1.5 ਲੱਖ ਕੇਸ ਹੈ, ਜਿਹਚੋਂ ਤਕਰੀਬਨ 30% ਕੇਸ, 28% ਕੇਸ ਕੱਲੇ ਅਮਰੀਕਾ 'ਚ ਨੇ। ਇਸ ਕਰਕੇ ਅਮਰੀਕਾ ਨੇ ਬੜੀ ਤੇਜ਼ੀ ਨਾਲ ਟੈਸਟ ਸ਼ੁਰੂ ਕਰੇ ਹੋਏ ਨੇ। ਅਮਰੀਕਾ ਦੇ ਵਿੱਚ ਤਕਰੀਬਨ 7500 ਟੈਸਟ ਪਰ ਮਿਲੀਅਨ ਹੋ ਰਿਹਾ, ਸਪੇਨ ਦੇ ਵਿੱਚ ਵੀ 7500 ਹੋ ਰਿਹਾ, ਇਟਲੀ ਦੇ ਵਿੱਚ ਤਾਂ 14000 ਹੋ ਰਿਹਾ, 15000 ਹੋ ਰਿਹਾ ਆਪਣਾ ਜਰਮਨੀ ਦੇ ਵਿੱਚ ਪਰ ਮਿਲੀਅਨ, ਪਰ ਸਾਡੇ ਟੈਸਟ ਜਿਹੜੇ ਹੋ ਰਹੇ ਨੇ ਉਹ 129 ਨੇ ਪਰ ਮਿਲੀਅਨ। ਪਰ ਮਿਲੀਅਨ ਮੀਨਸ 10 ਲੱਖ ਬੰਦਿਆਂ ਦੇ ਪਿੱਛੇ 129 ਟੈਸਟ ਕਰ ਰਹੇ ਹਾਂ। ਪਾਕਿਸਤਾਨ ਦੇ ਵਿੱਚ 10 ਲੱਖ ਦੇ ਪਿੱਛੇ 208 ਟੈਸਟ ਹੋ ਰਿਹਾ। ਸੋ ਸਾਨੂੰ ਬੜਾ ਗੰਭੀਰਤਾ ਨਾਲ ਇਹ ਸੋਚਣਾ ਚਾਹੀਦਾ, ਸਾਡੇ ਕੋਲ ਅਮਲਾ ਫੈਲਾ ਹੈਗਾ, ਸਾਡੇ ਦੇਸ਼ ਦੀ ਇਹ ਤਾਕਤ ਹੈਗੀ ਹੈ ਕਿ ਅਸੀਂ ਹੁਣ ਵਹਿਮਾਂ ਭਰਮਾਂ 'ਚੋਂ ਨਿਕਲ ਕੇ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਇੱਕ ਤਾਂ ਪੋਲੀਟੀਕਲ ਲੀਡਰਸ਼ਿਪ ਪ੍ਰੋਵਾਈਡ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਹੋਵੇ ਕਿ ਹੌਸਲਾ ਹੋਵੇ। ਦੂਜਾ, ਅਸੀਂ ਇਹਦੇ ਵਾਸਤੇ ਪੈਸਾ ਜਾਰੀ ਕਰੀਏ, ਜੇ ਪੈਸਾ ਹੀ ਨਹੀਂ ਹੋਏਗਾ ਤਾਂ PPE ਕਿੱਟਾਂ ਕਿੱਥੋਂ ਆਉਣਗੀਆਂ, ਸੈਨੇਟਾਈਜ਼ਰ ਕਿੱਥੋਂ ਆਉਣਗੇ, ਮਾਸਕ ਕਿੱਥੋਂ ਆਉਣਗੇ। ਸਟੇਟਾਂ ਕੋਲ ਤਾਂ ਪੈਸਾ ਹੈ ਨਹੀਂ, ਕੇਂਦਰ ਨੂੰ ਚਾਹੀਦਾ ਹੈ ਕਿ ਹੁਣੀ ਫਟਾਫਟ 5 ਲੱਖ ਕਰੋੜ ਰੁਪਇਆ ਘੱਟੋ ਘੱਟ ਰਿਲੀਜ਼ ਕਰੇ ਤਾਂ ਕਿ ਇਹਦੇ 'ਚ ਰਿਲੀਫ ਦੇ ਵਿੱਚ ਇੱਕ ਪਾਸੇ ਅਸੀਂ ਸਮਾਨ ਖਰੀਦ ਸਕੀਏ, ਸਮਾਨ ਲੈ ਕੇ ਅਸੀਂ ਡਾਕਟਰਾਂ ਨੂੰ, ਨਰਸਾਂ ਨੂੰ, ਪੈਰਾਮੈਡੀਕਲ ਨੂੰ, ਕਲਾਸ 4 ਨੂੰ, ਜਿਹੜੇ ਵੀ ਕਰੋਨਾ ਦੇ ਮਰੀਜ਼ਾਂ ਨੂੰ ਹੈਂਡਲ ਕਰਦੇ ਨੇ, ਜੋ ਅਸੀਂ ਸੁਪਰੀਮ ਕੋਰਟ 'ਚ ਕਿਹਾ, ਸੁਪਰੀਮ ਕੋਰਟ 'ਚ ਹਲਫਨਾਮਾ ਭਾਰਤ ਸਰਕਾਰ ਨੇ ਦਾਇਰ ਕੀਤਾ ਹੈ ਕਿ ਜੀ ਅਸੀਂ ਆਹ ਚੀਜ਼ਾਂ ਦੇਣੀਆਂ ਨੇ, ਪਰ ਉਹ ਦੇ ਨਹੀਂ ਰਹੇ। ਜਦ ਉਹ ਦੇਣੀਆਂ ਸੁਪਰੀਮ ਕੋਰਟ 'ਚ ਕਹੀਆਂ ਨੇ, ਈਵਨ ਜਿਹੜੇ ਡੈਸਕ ਦੇ ਦੂਰ ਬੈਠੇ ਬੰਦੇ ਦੇਖ ਰਹੇ ਨੇ ਉਹਨਾਂ ਨੂੰ ਵੀ ਮਾਸਕ ਅਤੇ ਗਲਵਜ਼ ਦੇਣੇ ਨੇ, ਬਾਕੀਆਂ ਨੂੰ ਤਾਂ ਮਾਸਕ, ਗਲਵਜ਼, ਗੋਗਲਸ, ਗਾਊਨ, ਇਹ ਸਾਰਾ ਕੁਛ ਹੀ ਦੇਣਾ, ਪ੍ਰੋਟੈਕਟਿਵ ਗਾਊਨਸ ਵਗੈਰਾ ਦੇ ਕੇ, ਅਤੇ ਉਹ ਨਹੀਂ ਦਿੱਤਾ ਜਾ ਰਿਹਾ। ਜੇ ਉਹ ਨਹੀਂ ਦਿੱਤਾ ਜਾਏਗਾ ਸਾਨੂੰ ਬੜਾ ਵੱਡਾ ਖਤਰਾ ਹੈ ਕਿ ਡਾਕਟਰ ਅਤੇ ਨਰਸਾਂ ਨੇ ਜਿਹੜੇ ਉਹ ਵੀ ਕਰੋਨਾ ਦੇ ਮਰੀਜ਼ ਬਣ ਬਣ ਕੇ
चलने शुरू हो जाएंगे तो फिर लोगों च होर भय पैदा हो जाएगा। सानू सहम पैदा करने की बजाय सानू स्टेट का डंडा वरतन की बजाय लोगों की कोऑपरेशन लेनी चाहिए है, अगले कदम वाल वधना चाहिए है। अगले कदम वाल यह नहीं है कि मैं कल्ला कह रहा, WHO ने इन्हों वार्निंग दी है, सारे देशों दी है, दुनिया दियां नू। इस तो अगे डॉक्टर साहब मैंने एक ब्रेक लिए रुकना पै रहा है, एक ब्रेक लैनी है डॉक्टर साहब, एक ब्रेक लैनी है, तुहाडी गल जारी रहेगी ब्रेक तो बाद भी। इम्यूनिटी कम्यूनिटी ते ड्यूटी, ड्यूटी है साढ़े पोलीटिशियस की, ड्यूटी है साढ़े ते राज करन वालियां की, कम्यूनिटी है उन्हां दी है ते कम्यूनिटी लैवल तक ना जाए इसकी ड्यूटी उन्हां दी बनती है, इम्यूनिटी की ड्यूटी साड़ी है। आपकी सेहत वाल ध्यान रखो, कितने डिप्रैशन वाल ना चले जाइयो। तो मैं वार वार इको गल कह रहा, वो टीवी चैनल देखने बंद कर दो जिहड़े तुहानू डिप्रैशन देंदे आ, टेंशन देंदे आ। असीं तुहाडी टेंशन दूर करन वास्ते सिर्फ तुहानू अवेयर करदे आ, इनफॉर्मेशन दिंदे आ। ब्रेक तों वापस आ रहे हैं। सवाल इको पुछ रहे हैं कि कोरोना के खिलाफ लॉकडाउन वाले परहेज के नाल होर किहड़े कदम चुकन की लोड़ है। डॉक्टर गर्ग साडे नाल लगातार मौजूद ने। डॉक्टर गर्ग, जिहड़ी गल तुसीं कह रहे सी ब्रेक ते जाण तों पहलां कि शनाख्त जिहड़ी हैगी उह ज़्यादा लोगों की होनी चाहिए है, टैसटिंग किट्स के मामले में असीं कित्थे खड़े हाँ? डॉक्टर साहब मेरी आवाज़ आ रही है थोड़े तक? हैलो डॉक्टर साहब, मेरी आवाज़ सुन पा रहे हो? भारतीय सेहत मंत्रालय गल कह रहा है, हुण टेस्ट की कैपैसिटी है एक दिन 16,002 की गई है। 16,002 करने तो बाद परसेंटेज जी दसी गई है वो 0.2 दसी गई है, जबकि उसकी परसेंटेज तकरीबन 2% बनती है। इसका मतलब की है सर? देखो गल यह है भी जब असी टैसटिंग कपैसिटी की गल करते हैं, सरकार ने कोशिश करी है कि असी हुण रैपिड टैसट किट भी लै लीए, जिहदे जिवें आपां ग्लूकोज देखते हैं तो फटाफट जिहड़ी है वो ग्लूकोज का पता लग जाता लैवल किन्ना है। इस तरह ही हुण जिहड़ियां असली किटां ने उहनां नाल जे असी देखिए, जिहड़ी संसार सेहत संस्था है वो टैसट ऐ नहीं देखती भी तुसीं मरीजां दे किन्ने टैसट करे ने, वो ना ही इन्होंने मरीजों के टैसटों का कोई मतलब रह जाता है। मतलब यह है कोरोना के नाल कोरोना रोकने वास्ते ये मुकाबले के वास्ते साढ़े वास्ते जरूरी होंगे कि असी लोगों के आम लोगों के किन्ने टैसट करने, जिहड़े कोरोना के संपर्क ने, जिहड़े कोरोना के मरीजों के संपर्क ने, जिन्होंने कोरोना होया हो, जिहड़े जिन्होंने संभावना कोरोना की उन्होंने संपर्क किन्ने ने, उहदे हिसाब नाल असी बहुत पिछे खड़े हाँ दुनिया के। तकरीबन दुनिया के 210 देशों कोरोना फैला हुआ है, मैंने लगता भी साडा तकरीबन 150वां नंबर है टैसट करने के, बहुत ही पिछे हाँ। असी 129 टैसट कर रहे हैं 10 लाख की आबादी के पिछे, यानी कि 1 लाख के पिछे 12.9 यानी कि 13 टैसट वो जे असी 10,000 के पिछे कही 1.3 टैसट, जे असी 1,000 के पिछे कही 0.13, जे असी 100 के पिछे कही 0.013 असी टैसट कर रहे हैं, ये बहुत थोड़े ने। ये साढ़े जिड्डी वड्डी आबादी है, जिन्ने साढ़े मरीज वध रहे ने, पिछले हफ्ते तुसीं देखिया होगा कि तकरीबन 5,000 तो वध के असी 6,700 ते पहुंच गए, 6,721 मरीज हो गए ने। सो ये जिहड़ी तेजी नाल वध रहा है इहदे नूं इहनूं रोकण वास्ते साढ़े कोल इक्को इक कारगर साधन है, वह यह है कि असी सारे कोरोना दे जिन्ने भी संपर्क उहनां दी शनाख्त करके उहनां दे विच्चों जिन्हों का शक पवे उन्हों का टैसट करिए, जिन्हों का शक ना पवे उंज शक हो कोई बीमारी के निशानी ना होटाइन करिए, जब भी उन्होंने जो किसी सिमटम लक्षण करोना के आने शुरू होदो असी उसका टैसट करिए, इलाज करिए। दूजे पास सू एक गल तो घबराने की लड़ नहीं है, असी सहम ज़्यादा पैदा करे है, लोगों के वहम ज़्यादा पैदा करे है, लोगों के डर पैदा कर दिता गया है, क्योंकि असी लोगों अंदर नूरता दस्या है नहीं कि तुहाडा की करना है। 1 लाख तो असी हवाई उडाना बंद करतियां, दिल्ली हवाई अड्डे उत्ते 11,000 बंदा ऐ कीड़िया वांगू तुरिया फिरता सी 23 तारीख नूं, तुहाडे कोल शायद वीडियोआं भी तुसीं देखियां होणगियां। इसे तरह ही जब मजदूर वेहले हो गए उन्हां नूं जाण आउण दा कोई प्रबंध नहीं सी, वह बस्ते चुके अपने बोरी बिस्तरा चुक के माड़ा मोटा जिन्ना भी समान सी तुरे जा रहे सी, उन्हां नूं सूबियां दीआं हद्दां दे उत्ते रोक दित्ता गया कि अंदर नहीं वड़न देना, ते उन्हां दे उत्ते सोडियम हाइपोक्लोराइट दा सोल्यूशन छिड़किया गया। वो सोल्यूशन सबनों पता होना चाहिए कि वह अखा के क्लोरीन गैस जारी करता, वो जे नहाँ के तालाब होंगे ने उन्हें पाने वास्ते होंगे,
ਜ਼ਖਮਾਂ ਜੁਖਮਾਂ ਤੇ ਲਾਇਆ ਜਾ ਸਕਦਾ, ਇੰਨਾ ਸਰੀਰ ਤੇ ਛਿੜਕਾਅ ਕਰਨ ਵਾਸਤੇ ਨਹੀਂ ਹੁੰਦਾ, ਤੇ ਪਰ ਉਹਦੇ ਨਾਲ ਅੱਖਾਂ ਸਾਰਿਆਂ ਦੀਆਂ ਅੱਖਾਂ ਜਲਨ ਹੋ ਸਕਦੀ ਹੈ, ਚਮੜੀ ਤੇ ਜਲਨ ਹੋ ਸਕਦੀ ਹੈ। ਡਾਕਟਰ ਸਾਹਿਬ ਇੱਕ ਗੱਲ ਦੱਸੋ, ਕਰ ਰਹੇ ਹਾਂ ਡਾਕਟਰ ਸਾਹਿਬ, ਇੱਕ ਸਵਾਲ ਹੈ, ਜਿਹੜਾ ਤੁਸੀਂ ਟੈਸਟਿੰਗ ਕਿੱਟ ਵਾਲਾ ਮਸਲਾ ਦੱਸ ਰਹੇ ਹੋ, ਅਸੀਂ ਟੈਸਟਿੰਗ ਜਿਹੜੀ ਘੱਟ ਕਰ ਰਹੇ ਹਾਂ, ਟੈਸਟਿੰਗ ਕਿੱਟ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਸਵਾਲ ਇਸ ਵੇਲੇ ਹੈਗਾ। ਕਈ ਕਿੱਟਸ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਜਿਹੜੀ ਟੈਸਟਿੰਗ ਹੈਗੀ ਉਹ ਮਹਿੰਗੀ ਜ਼ਿਆਦਾ ਪੈ ਰਹੀ ਹੈ, ਕੁਛ ਟੈਸਟਿੰਗ ਕਿੱਟ ਇਸ ਤਰ੍ਹਾਂ ਦੀ ਆ ਰਹੀ ਸੀਗੀ ਜਿਸ ਦੇ ਬਾਰੇ ਚਰਚਾ ਸੀਗੀ ਕਿ 15 ਮਿੰਟ ਦੇ ਵਿੱਚ ਟੈਸਟ ਰਿਜ਼ਲਟ ਦੇਗੀ। ਸਾਡੇ ਘੱਟ ਟੈਸਟ ਕਰਨ ਦੇ ਪਿੱਛੇ ਵਜ੍ਹਾ ਸਰਕਾਰ ਦੀ ਲਾਪਰਵਾਹੀ ਹੈ ਜਾਂ ਸਾਡੇ ਕੋਲ ਟੈਸਟਿੰਗ ਕਿੱਟਾਂ ਹੈ ਨਹੀਂ ਗਈਆਂ ਇਸ ਕਰਕੇ ਅਸੀਂ ਘੱਟ ਟੈਸਟ ਕਰ ਰਹੇ ਹਾਂ? ਨਹੀਂ, ਜਦ ਅਸੀਂ ਖਰੀਦੀਆਂ ਹੀ ਨਹੀਂ ਫਿਰ ਤਾਂ ਹੋਣੀਆਂ ਹੀ ਨਹੀਂ ਨਾ, ਫਿਰ ਸਰਕਾਰ ਕੋਲ ਸਾਡੇ ਕੋਲ ਹੈ ਨਹੀਂ, ਹਸਪਤਾਲ ਕੋਲ ਹੈ ਨਹੀਂ। ਜਦ ਸਾਨੂੰ ਪਤਾ ਹੈ ਕਿ ਸਾਡੇ ਕੋਲ ਆਹ ਸਮੱਸਿਆ ਆ ਰਹੀ ਹੈ, ਤੁਹਾਨੂੰ ਆ ਪਤਾ ਸੀ ਤੁਸੀਂ ਪ੍ਰੋਗਰਾਮ ਕਰਨਾ, ਤੁਸੀਂ ਆ ਸਕਾਈਪ ਦਾ ਕਿੰਨਾ ਪ੍ਰਬੰਧ ਕਰਿਆ? ਮੇਰੇ ਨਾਲ 2 ਘੰਟੇ ਤੋਂ ਲੱਗੇ ਹੋਏ ਹੋ ਤੁਸੀਂ, ਐਸ 1 ਘੰਟੇ ਦੇ ਪ੍ਰੋਗਰਾਮ ਵਾਸਤੇ 3 ਘੰਟਿਆਂ ਤੋਂ ਵੜਕੇ, ਜੇ ਤੁਸੀਂ 3 ਘੰਟਿਆਂ ਤੋਂ ਤਿਆਰੀ ਕਰ ਰਹੇ ਹੋ ਤੇ ਸਰਕਾਰ ਸੁੱਤੀ ਪਈ ਸੀ ਕੇਂਦਰ ਦੀ, ਜਿਹੜੀ ਕਿ ਜਿਹਨੂੰ ਪਤਾ ਲੱਗ ਗਿਆ ਕਿ ਦਸੰਬਰ ਦੇ ਵਿੱਚ ਚਾਈਨਾ 'ਚ ਕੇਸ ਹੋ ਗਿਆ, ਜਨਵਰੀ ਦੇ ਵਿੱਚ ਕੇਸ ਹੋ ਗਏ, ਜਨਵਰੀ ਦੇ ਵਿੱਚ ਲੋਕ ਆਉਣੇ ਸ਼ੁਰੂ ਹੋ ਗਏ, WHO ਨੇ ਐਮਰਜੈਂਸੀ ਡਿਕਲੇਅਰ ਕਰਤੀ, ਪੈਂਡੈਮਿਕ ਡਿਕਲੇਅਰ ਕਰਤੀ ਅਲਟੀਮੇਟਲੀ, ਤੇ ਅਸੀਂ ਸੁੱਤੇ ਰਹੇ, ਅਸੀਂ ਮੌਜ ਨਾਲ ਹਵਾਈ ਅੱਡੇ ਵੀ ਨਹੀਂ ਰੋਕੇ, ਉੱਥੇ ਕੁਆਰੰਟਾਈਨ ਨਹੀਂ ਕਰੀ, ਬਾਹਰੋਂ ਆਇਆ ਨਾ ਕੋਰੋਨਾ ਦੇ ਮਰੀਜ਼, ਅਸੀਂ ਉਹਦੇ ਤੇ ਸੁਸਤੀ ਪਾਈ ਹੈ, ਸਮਾਨ ਅਸੀਂ ਖਰੀਦਿਆ ਨਹੀਂ, ਅਸੀਂ ਲੋਕਾਂ ਨੂੰ ਵਹਿਮ ਚ ਤੇ ਧਰਮ ਦੇ ਨਾਂ ਦੇ ਉੱਤੇ ਫਿਰਕਾ ਪ੍ਰਸਤੀ ਚ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕੋਰੋਨਾ ਦਾ ਇਲਾਜ ਨਹੀਂ ਕਰੇ, ਅਸੀਂ ਕੋਰੋਨਾ ਨੂੰ ਨਹੀਂ ਰੋਕ ਰਹੇ, ਮੈਂ ਦਾਅਵੇ ਨਾਲ ਕਹਿਣ ਨੂੰ ਤਿਆਰ ਹਾਂ, ਕਿਉਂਕਿ ਜੇ ਕੋਰੋਨਾ ਨੂੰ ਰੋਕਣਾ ਤਾਂ ਅਗਲਾ ਸਟੈਪ ਹੈ ਜਿਹੜਾ ਇਹ ਕਰਨਾ ਚਾਹੀਦਾ ਹੈ। ਡਾਕਟਰ ਗਰਗ, ਡਾਕਟਰ ਗਰਗ, ਡਾਕਟਰ ਗਰਗ, ਹੁਣ ਇਸ ਵੇਲੇ ਤੁਸੀਂ ਡਾਕਟਰ ਗਰਗ, ਡਾਕਟਰ ਗਰਗ, ਤੁਸੀਂ ਇਸ ਵੇਲੇ ਅਮਰੀਕਾ ਦੀ ਧਰਤੀ ਤੇ ਬੈਠੇ ਹੋ, ਜੇ ਤੁਸੀਂ ਭਾਰਤ ਦੀ ਧਰਤੀ ਤੇ ਬੈਠੇ ਹੁੰਦੇ ਤਾਂ ਵੀ ਤੁਹਾਡਾ ਪੁਆਇੰਟ ਹੈ, ਪੁਆਇੰਟ ਆਫ ਵਿਊ ਇਹੋ ਜਿਹਾ ਹੀ ਹੋਣਾ ਸੀ ਜੋ ਹੁਣ ਹੈ? ਬਿਲਕੁਲ ਇਹੀ ਸੀ, ਤੁਹਾਡੇ ਖਿਆਲ ਚ ਅਮਰੀਕਾ ਦੀ ਧਰਤੀ ਤੇ ਬੈਠ ਕੇ ਮੈਂ ਵਾਪਸੀ ਹਿੰਦੁਸਤਾਨ ਨਹੀਂ ਆਉਣਾ, ਮੈਂ ਹਿੰਦੁਸਤਾਨ ਦਾ ਸ਼ਹਿਰੀ ਨਹੀਂ ਰਿਹਾ, ਇਹ ਤੁਹਾਨੂੰ ਕਿਹਨੇ ਦੱਸਤਾ ਵੀ ਮੈਂ ਅਮਰੀਕਾ ਦੀ ਧਰਤੀ ਤੇ ਬੈਠ ਕੇ ਆਇਆ ਬੋਲਦਾ ਤੇ ਹਿੰਦੁਸਤਾਨ ਚ ਕਦੇ ਤੁਸੀਂ ਮੈਨੂੰ ਬੋਲਦੇ ਦੇਖਿਆ? ਸੁਣਿਆ ਨੀ ਤੁਸੀਂ? ਮੇਰਾ ਵਿਚਾਰ ਅੱਜ ਵੀ ਇਹੀ ਹੈ ਕਿ ਸਾਨੂੰ ਸ਼ਿੱਦਤ ਦੇ ਨਾਲ ਇਹ ਕੰਮ ਕਰਨਾ ਚਾਹੀਦਾ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਨੇ ਜੋ WHO ਨੇ ਕਹੇ ਨੇ ਇਕੱਲੇ ਇਕੱਲੇ ਸਟੈਪ, ਉਹਦਾ ਤੁਸੀਂ ਵੀਡੀਓ ਸੁਣ ਕੇ ਦੇਖੋ, ਉਹਨੇ ਇਕੱਲੀ ਇਕੱਲੀ ਗੱਲ, ਜੋ ਮੈਂ ਡਾਕਟਰ ਦੇ ਤੌਰ ਤੇ ਜੇ ਮੈਂ ਐਮਰਜੈਂਸੀਆਂ ਦਾ ਪ੍ਰਬੰਧ ਕਰਦਾ ਰਿਹਾ, ਜੇ ਮੈਂ ਮੇਰੇ ਕੋਲ 60-70 ਮਰੀਜ਼ ਇਕੱਠੇ ਆ ਗਏ, ਐਕਸੀਡੈਂਟ ਵਾਲੇ ਆ ਗਏ, ਉਹਨਾਂ ਦਾ ਪ੍ਰਬੰਧ ਕਰਦਾ ਰਿਹਾ, ਉਹ ਅਸੀਂ ਇਸ ਤਰ੍ਹਾਂ ਕਰਦੇ ਹੁੰਦੇ, ਹਾਲਾਂਕਿ ਸਾਨੂੰ ਪਹਿਲਾਂ ਪਤਾ ਨਹੀਂ ਹੁੰਦਾ ਕਿ ਮਰੀਜ਼ਾਂ ਨੇ ਆਉਣਾ, ਤਾਂ ਵੀ ਤੁਰ ਤੋਂ ਸਾਰੀ ਅਸੀਂ ਆਪਦੀ ਟੀਮ ਨੂੰ ਲਾਉਂਦੇ ਹਾਂ। ਇਹ ਭਾਰਤ ਸਰਕਾਰ ਨੇ ਨਹੀਂ ਕਰਿਆ, ਅੱਜ ਤੱਕ ਪੈਸਾ 1,75,000 ਰੁਪਇਆ, 1,75,000 ਕਰੋੜ ਰੁਪਇਆ ਕਿਆ ਚੀਜ਼ ਹੈ, ਜੇ ਇਹ 7.5 ਲੱਖ ਰੁਪਇਆ ਵੱਡੇ ਵੱਡੇ ਵਪਾਰੀਆਂ, ਵੱਡੇ ਵੱਡੇ ਜਿਹੜੇ ਇੰਡਸਟਰੀਸ ਨੇ, ਕਾਰਪੋਰੇਟ ਨੇ, ਉਹਨਾਂ ਨੂੰ ਛੱਡ ਸਕਦੇ ਨੇ, ਤਾਂ ਭਾਰਤ ਸਰਕਾਰ 5-7 ਲੱਖ ਕਰੋੜ ਰੁਪਇਆ ਤੁਰੰਤ ਕਿਉਂ ਨਹੀਂ ਰਿਲੀਜ਼ ਕਰਦੀ? ਜਿਹੜੇ 40 ਕਰੋੜ ਲੋਕਾਂ ਨੂੰ ਬੇਰੁਜ਼ਗਾਰ ਕਰਤਾ, ਜਿਹੜੇ ਉਹ ਭੁੱਖੇ ਮਰ ਰਹੇ ਨੇ, ਉਹਨਾਂ ਵਾਸਤੇ ਕਿਉਂ ਨਹੀਂ ਕਰਦੀ? ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਆਪਣੀ ਫੋਟੋ ਲਾਈ ਜਾਂਦੇ ਨੇ, ਉੱਥੇ ਕਮਲ ਦੀ ਫੋਟੋ ਲਾ ਕੇ ਰਾਸ਼ਨ ਵੰਡਿਆ ਜਾ ਰਿਹਾ ਹੈ। ਇਹ ਇਹਨਾਂ ਦਾ ਰਾਸ਼ਨ ਨਹੀਂ ਹੈ, ਇਹ ਬਾਬਾ ਨਾਨਕ ਨੇ ਦੱਸਿਆ ਸੀ 13-13-13, ਇਹ ਲੋਕਾਂ ਦਾ ਰਾਸ਼ਨ ਹੈ, ਇਹ ਲੋਕਾਂ ਦਾ ਹੀ ਹੈ। ਮਹਾਰਾਜਾ ਰਣਜੀਤ ਸਿੰਘ ਨੇ ਵੀ ਇਹੀ ਕਿਹਾ ਸੀ ਵੀ ਜਦ ਕਾਲ ਪੈ ਗਿਆ ਸੀ, ਲੈ ਜਾਓ ਖੋਟੇ, ਇਹ ਲੋਕਾਂ ਦੇ ਨੇ ਦਾਣੇ, ਲੈ ਜਾਓ ਜਿੰਨੇ ਲਜਾਣੇ ਨੇ, ਜਿੰਨੇ ਚੱਕੇ ਜਾਂਦੇ ਨੇ ਉਹਨੇ ਲੈ ਜਾਓ। ਜੀ ਤੋਂ ਨਹੀਂ ਚੱਕੇ ਗਏ ਸੀ, ਮਹਾਰਾਜਾ ਰਣਜੀਤ ਸਿੰਘ ਆਪਦੇ ਸਿਰ ਤੇ ਬੋਰੀ ਚੁੱਕ ਕੇ ਛੱਡ ਕੇ ਆਇਆ ਸੀ। ਡਾਕਟਰ ਗਰਗ, ਇਸ ਵੇਲੇ ਲੀਡਰਸ਼ਿਪ, ਡਾਕਟਰ ਗਰਗ, ਇਸ ਵੇਲੇ ਪੂਰੀ ਦੁਨੀਆ ਨੂੰ ਵੀ ਜੇਕਰ ਦੇਖੀਏ ਅਸੀਂ, ਪੂਰੀ ਦੁਨੀਆ ਇਸ ਮਹਾਮਾਰੀ ਦੇ ਨਾਲ ਲੜ ਰਹੀ ਹੈ, ਅਸੀਂ ਇਹ ਪੂਰੀ ਦੁਨੀਆ ਜਿਹੜੀ ਹੈਗੀ ਇਸ ਮਹਾਮਾਰੀ ਨਾਲ ਲੜ ਰਹੀ ਹੈ, ਕਿਹੜੇ ਮੁਲਕ ਦੀ ਜਿਹੜਾ ਸਿਸਟਮ ਹੈਗਾ ਤੁਹਾਨੂੰ ਲੱਗਦਾ ਕਿ ਉਹ ਮੁਲਕ, ਫਲਾਂ ਮੁਲਕ ਜਿਹੜਾ ਹੈਗਾ ਉਹ ਬਿਹਤਰ ਜਿਹੜਾ ਹੈਗਾ ਗੱਲ ਕਰ ਰਿਹਾ ਹੈ ਜਾਂ ਬਿਹਤਰ ਤਰੀਕੇ ਨਾਲ ਅੱਗੇ ਵੱਧ ਰਿਹਾ ਹੈ? ਦੇਖੋ ਗੱਲ ਇਹ ਹੈ ਵੀ ਜਿਹੋ ਜਿਹਾ ਤਾਂ ਸਿਸਟਮ ਸਾਡਾ ਉਹ ਜਿਹਾ ਬਾਕੀ ਮੁਲਕਾਂ 'ਚ ਇੰਗਲੈਂਡ ਨੂੰ ਛੱਡ ਕੇ ਕਿਤੇ ਹੈ ਨਹੀਂ, ਸਾਡੇ ਜਨਤਕ ਸਿਹਤ ਸਿਸਟਮ ਵਧੀਆ, ਕਾਫੀ ਤਕੜਾ ਹੈ, ਪਰ ਅਸੀਂ ਉਸਨੂੰ ਵਰਤਿਆ ਨਹੀਂ, ਹਾਲਾਂਕਿ ਉਹ ਬਹੁਤ ਸਾਰਾ ਪਿਛਲੇ 10-20 ਸਾਲਾਂ 'ਚ ਟੁੱਟਿਆ, ਉਸਨੂੰ ਬਹੁਤ ਕਮਜ਼ੋਰ ਕਰ ਦਿੱਤਾ ਗਿਆ, ਪ੍ਰਾਈਵੇਟ ਨੂੰ ਅਸੀਂ ਬੜਾ ਹੁਲਾਰਾ ਦਿੱਤਾ ਹੈ, ਇਹਦੇ ਬਾਵਜੂਦ ਸਾਡੇ ਕੋਲ ਤਕੜਾ ਸਿਸਟਮ ਹੈਗਾ ਜਿਹੜਾ ਕਿ ਅਮਰੀਕਾ ਕੋਲ ਨਹੀਂ ਹੈ। ਅਮਰੀਕਾ ਕੋਲ ਸਾਰਾ ਪ੍ਰਾਈਵੇਟ ਹੈ, ਇੰਸ਼ੋਰੈਂਸ ਦੇ ਰਾਹੀਂ ਚੱਲਦਾ, ਤੇ ਜੇ ਤੁਹਾਡੇ ਕੋਲ ਪੈਸੇ ਨਹੀਂ, ਕਈ ਵਾਰ ਇਲਾਜ ਉਸਦੇ ਨਾਲ ਮੁਸ਼ਕਿਲ ਵੀ ਹੋ ਜਾਂਦਾ, ਭਾਵੇਂ ਕਿ ਇਲਾਜ ਮਨਾ ਨਹੀਂ ਕੀਤਾ ਜਾ ਸਕਦਾ ਐਮਰਜੈਂਸੀ ਦੇ ਵਿੱਚ, ਪਰ ਸਾਡਾ ਸਿਸਟਮ ਉਦੋਂ ਤਕੜਾ ਹੈ। ਦੁਨੀਆ ਦੇ ਵਿੱਚ ਜੇ ਅਸੀਂ ਲੋਕਡਾਊਨ ਦੀ ਗੱਲ ਕਰਦੇ ਹਾਂ, ਮੈਂ ਇੱਥੇ ਬੈਠਾ, ਇੱਥੇ ਬੈਠੇ ਇੱਥੇ ਵੀ ਲੋਕਡਾਊਨ ਹੈ, ਪਰ ਇੱਥੇ ਤੁਹਾਨੂੰ ਸਟੋਰ ਖੁੱਲ੍ਹੇ ਨੇ, ਤੁਸੀਂ ਸਵੇਰੇ 9 ਤੋਂ 5 ਵਜੇ ਤੱਕ ਜਾ ਕੇ ਆਪਦਾ ਸਮਾਨ ਖਰੀਦ ਸਕਦੇ ਹੋ, ਕੋਈ ਪਾਸ ਲੈਣ ਦੀ ਲੋੜ ਨਹੀਂ ਹੈ, ਸਮਾਨ ਦੇ ਉੱਤੇ ਉਹਨਾਂ ਨੇ ਲਿਖ ਕੇ ਲਾਇਆ ਸਟੋਰਾਂ ਨਹੀਂ ਵੀ ਇਦੋਂ ਵੱਧ ਸਮਾਨ ਨਹੀਂ ਦੇਣਾ ਇੱਕ ਬੰਦੇ ਨੂੰ ਐਟ ਏ ਟਾਈਮ, ਤੇ ਇਸੇ ਤਰ੍ਹਾਂ ਹੋਟਲਾਂ ਦੇ ਵਿੱਚੋਂ ਤੁਸੀਂ ਖਾਣਾ ਲੈ ਸਕਦੇ ਹੋ, ਪਰ ਉੱਥੇ ਬੈਠ ਕੇ ਖਾ ਨਹੀਂ ਸਕਦੇ, ਘਰ ਆ ਸਕਦੇ ਹੋ, ਤੁਸੀਂ ਸੈਰ ਕਰ ਸਕਦੇ ਹੋ, ਤੁਸੀਂ ਘੁੰਮ ਫਿਰ ਸਕਦੇ ਹੋ, ਤੁਹਾਡੇ ਉੱਤੇ ਆਪਣੇ ਆਪ ਰਿਸਟ੍ਰੇਂਟ ਕਰਨ ਦੀ ਗੱਲ ਹੈ, ਆਪਣੇ ਆਪ ਰਿਸਟ੍ਰੇਂਟ ਕਰ ਰਹੇ ਨੇ ਲੋਕ, ਤੇ ਪਰ ਸਾਡੇ ਤਾਂ ਹੁਕਮ ਦੇ ਨਾਲ ਕਰਿਆ ਜਾ ਰਿਹਾ ਹੈ। ਜੀ, ਇੱਕ ਪਾਸੇ ਹੁਕਮ ਅਸੀਂ ਕਰ ਰਹੇ ਹਾਂ
ਕਿ ਲੋਕ ਬਾਹਰ ਨਾ ਨਿਕਲਣ, ਲੋਕ ਕਰੋਨਾ ਡਾਟਾ ਕਰ ਮੈਂ ਤੁਹਾਡੇ ਸਵਾਲ ਨਾਲ ਇਤਫਾਕ ਰੱਖਦਾ ਹੋਇਆ ਇੱਕ ਸਵਾਲ ਤੁਹਾਨੂੰ ਜ਼ਰੂਰ ਕਰਨਾ ਚਾਹੁੰਦਾ। ਜਿਹੜੀ ਧਰਤੀ 'ਤੇ ਤੁਸੀਂ ਬੈਠੇ ਹੋ ਉੱਥੋਂ ਦੀ ਆਬਾਦੀ ਅਤੇ ਇੱਥੋਂ ਦੀ ਆਬਾਦੀ ਦੇ ਵਿੱਚ ਬਹੁਤ ਵੱਡਾ ਅੰਤਰ ਹੈ। ਜਿੱਥੇ ਤੁਸੀਂ ਬੈਠੇ ਹੋ ਉੱਥੋਂ ਦਾ ਖੇਤਰਫਲ ਅਤੇ ਇੱਥੋਂ ਦੇ ਖੇਤਰਫਲ ਵਿੱਚ ਬਹੁਤ ਫਰਕ ਹੈ। ਜੇ ਘੰਟਾ ਦੀ ਗੱਲ ਕੀਤੀ ਜਾਵੇ ਆਬਾਦੀ ਦੇ ਖੇਤਰਫਲ ਦੇ ਹਿਸਾਬ ਨਾਲ ਉੱਥੋਂ ਦਾ ਬਹੁਤ ਫਰਕ ਹੈਗਾ। ਕੀ ਭਾਰਤ ਸਰਕਾਰ ਇਹੋ ਜਿਹੀਆਂ ਖੁੱਲ ਦੇ ਸਕਦੀ, ਇਹੋ ਜਿਹੀ ਛੋਟ ਦੇ ਸਕਦੀ ਹੈ ਜਿਹੜੀ ਉੱਥੇ ਦਿੱਤੀ ਗਈ ਅਮਰੀਕਾ ਦੇ ਵਿੱਚ? ਬਿਲਕੁਲ ਦੇ ਸਕਦੀ ਹੈ। ਭਾਰਤ ਸਰਕਾਰ ਨੇ ਜਿਹੜੀ ਛੂਟ ਨਹੀਂ ਦਿੱਤੀ ਸੀ, ਨਾ ਦਿੰਦੀ, 2 ਹਫ਼ਤੇ ਨਹੀਂ ਦਿੱਤੀ, 3 ਹਫ਼ਤੇ ਨਹੀਂ ਦਿੱਤੀ, ਉਹਦੇ ਵਿੱਚ ਕੀ ਕਰਨਾ ਸੀ, ਸ਼ਨਾਖਤ ਕਰਨੀ ਸੀ ਜਿਹੜੀ ਅਮਰੀਕਾ ਦੇ ਨਾਲ। ਅਮਰੀਕਾ ਦੀ 33 ਕਰੋੜ ਦੀ ਆਬਾਦੀ, ਸਾਡੀ 130 ਕਰੋੜ ਦੀ। ਅਮਰੀਕਾ ਦਾ ਖੇਤਰਫਲ ਸਾਡੋਂ ਕਿਤੇ ਜ਼ਿਆਦਾ। ਸੋ ਇਹ ਨਹੀਂ ਮੈਂ ਕਹਿ ਰਿਹਾ, ਮੈਂ ਸਿਰਫ ਇਹ ਕਹਿ ਰਿਹਾ, ਇਸੇ ਕਰਕੇ ਮੈਂ ਅਮਰੀਕਾ ਪਰ ਸਾਡੀ ਜਿਹੜੀ ਇੱਕ ਤਾਕਤ ਹੈ, ਸਾਡਾ ਜਿਹੜਾ ਜਨ ਸਿਹਤਕ ਸਿਸਟਮ ਹੈ, ਸਰਕਾਰੀ ਸਿਸਟਮ, ਉਹ ਕਮਜ਼ੋਰ ਹੋਣ ਦੇ ਬਾਵਜੂਦ ਫਿਰ ਵੀ ਬਹੁਤ ਤਕੜਾ ਹੈ ਇਸ ਮਾਮਲੇ ਨੂੰ ਨਜਿੱਠਣ ਵਾਸਤੇ। ਪਰ ਅਸੀਂ ਉਸਨੂੰ ਮੁਸਤੈਦੀ ਨਾਲ, ਤਿਆਰੀ ਨਾਲ ਉਸਨੂੰ ਅੱਗੇ ਨਹੀਂ ਚਲਾਇਆ, ਉਸਦੇ ਵਾਸਤੇ ਫੰਡ ਨਹੀਂ ਜਾਰੀ ਕਰੇ। ਅਸੀਂ ਰੋਜ਼ ਦੇਖਣਾ ਏਮਸ ਤੱਕ, PGI ਤੱਕ, ਜੇ ਲੋਕਾਂ ਨੂੰ ਮਾਸਕ ਮਿਲਣ ਦੇ ਵਾਸਤੇ ਡਾਕਟਰਾਂ ਨੂੰ ਲਿਖ ਕੇ ਭੇਜਣਾ ਪੈ ਰਿਹਾ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਗੜਬੜ ਹੈ। ਇਹਨੂੰ ਛੋਟੀ ਨਾ ਮੰਨੀਏ, ਇਹਨੂੰ ਇਹ ਕਹਿ ਕੇ ਕਿ ਸਾਡਾ 130 ਕਰੋੜ ਦਾ ਦੇਸ਼ ਹੈ ਜੀ, ਸਾਡਾ ਦੇਸ਼ ਵੱਡਾ ਹੈ ਜੀ, ਸਾਡਾ ਦੇਸ਼ ਗਰੀਬ ਹੈ ਜੀ, ਅਸੀਂ ਕੀ ਕਰੀਏ, ਫਿਰ ਸਰਕਾਰ ਨਾ ਚੱਲੇ। ਸਰਕਾਰ ਦਾ ਕੰਮ ਹੁੰਦਾ ਹੈ, ਸਰਕਾਰਾਂ ਦੇ ਵਿੱਚ ਇਹ ਕਿੱਥੇ ਲਿਖਿਆ ਹੈ? ਅੱਗੇ ਕਿਸੇ ਮਹਾਂਮਾਰੀਆਂ ਨਹੀਂ ਦੇਖੀਆਂ। ਭਾਰਤ ਇੰਨਾ ਕਮਜ਼ੋਰ ਨਹੀਂ ਹੈ ਕਿ ਵੀ ਇਹ ਇੱਦਾਂ ਕਰੋਨਾ ਦੇ ਅੱਗੇ ਸਿਰ ਚੁਕਾ ਦੇਗਾ। ਪਰ ਸਵਾਲ ਇਹ ਹੈ ਵੀ ਜੇ ਅਸੀਂ ਵਿਗਿਆਨ ਦੀ ਬਜਾਏ ਵਿਸ਼ਵਾਸ ਦੇ ਉੱਤੇ ਚੱਲਾਂਗੇ, ਫਿਰ ਸ਼ਾਇਦ ਨਹੀਂ ਠੀਕ ਹੋਏਗਾ। ਸਾਨੂੰ ਵਿਗਿਆਨਿਕ ਤਰੀਕੇ ਨਾਲ, WHO ਸਾਰੀ ਦੁਨੀਆਂ ਦੀ ਸੰਸਥਾ ਹੈ, ਇਸੇ ਕਰਕੇ ਅਮਰੀਕਾ ਵੀ ਉਹਨੂੰ ਕਈ ਵਾਰ ਕੰਡੈਮ ਕਰਦਾ। ਪਿੱਛੇ ਟਰੰਪ ਨੇ ਕਿਹਾ ਕਿ ਵੀ WHO ਦੇ ਖਿਲਾਫ਼ ਬੋਲਿਆ, ਪਹਿਲਾਂ ਖਿਲਾਫ਼ ਬੋਲਿਆ, ਫਿਰ ਹੱਕ 'ਚ ਬੋਲਿਆ, ਫਿਰ ਖਿਲਾਫ਼ ਬੋਲਿਆ। WHO ਇੱਕ ਸਾਂਝੀ ਸੰਸਥਾ ਹੈ, WHO ਦੇ ਵਿੱਚ ਵਿਗਿਆਨਕ ਤਰੀਕੇ ਦੇ ਨਾਲ ਕਰੋਨਾ ਨੂੰ ਕਿਵੇਂ ਰੋਕਣਾ ਹੈ, ਉਹਦੀਆਂ ਰੋਜ਼ ਰੋਜ਼ ਲਗਾਤਾਰ ਉਹਨਾਂ ਦੇ ਵਿਗਿਆਨੀ ਲੱਗੇ ਹੋਏ ਨੇ, ਲਗਾਤਾਰ ਪੈਣੀ ਨਜ਼ਰ ਰੱਖ ਰਹੇ ਨੇ। ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਪਹਿਲਾਂ ਕਰੋਨਾ ਦਾ ਸਟੈਪ ਜਿਹੜਾ ਹੈ ਲੋਕਡਾਊਨ ਲੈ ਲਿਆ। ਲੋਕਡਾਊਨ ਤੋਂ ਬਾਅਦ ਅਸੀਂ ਅੱਗੇ ਨਹੀਂ ਵਧੇ। ਮੇਰਾ ਇਤਰਾਜ਼ ਇਹ ਹੈ, ਮੇਰਾ ਇਹ ਇਤਰਾਜ਼ ਨਹੀਂ ਵੀ ਲੋਕਡਾਊਨ 'ਚ ਲੋਕਾਂ ਨੂੰ ਘਰਾਂ 'ਚ ਹੀ ਰੱਖਣਾ ਪੈਣਾ ਸੀ, ਲੋਕਾਂ ਨੂੰ ਉਸ ਵਕਤ ਤਾਂ ਕਿ ਜਿਹੜੇ ਉਹ ਬਾਹਰ ਨਿਕਲੇ ਕਰੋਨਾ ਨਾ ਫੈਲਾਉਣ, ਕਮਿਊਨਿਟੀ ਦੇ ਵੀ ਪ੍ਰੋਬਲਮ ਨਾ ਬਣ ਜੇ, ਉਹਦੇ ਵਾਸਤੇ ਰੱਖਣਾ ਜ਼ਰੂਰੀ ਸੀ। ਪਰ ਉਹਨੂੰ ਘਰਾਂ 'ਚ ਰੱਖ ਕੇ ਕੇਵਲ ਤੁਸੀਂ ਅਗਲਾ ਸਟੈਪ ਨਹੀਂ ਲਓਗੇ ਤਾਂ ਕਰੋਨਾ ਨੂੰ ਨਹੀਂ ਰੋਕ ਸਕੋਗੇ, ਕਿਉਂਕਿ ਜਿਹੜੇ ਘਰਾਂ 'ਚ ਕਰੋਨਾ ਦੇ ਮਰੀਜ਼ ਬੈਠੇ ਨੇ ਉਹਨਾਂ ਦੇ ਸਾਰੇ ਜੀਆਂ ਨੂੰ ਹੋਜੂ, ਜਾਂ ਅੱਧਿਆਂ ਨੂੰ ਹੋਜੂਗਾ। ਉਹ ਜਦ ਬਾਹਰ ਆਉਣਗੇ 1 ਮਹੀਨੇ ਨੂੰ 2 ਮਹੀਨਿਆਂ ਨੂੰ 2.5 ਮਹੀਨਿਆਂ ਨੂੰ ਫਿਰ ਕਰੋਨਾ ਫੈਲੇਗਾ। ਸੋ ਇਸ ਕਰਕੇ ਅਗਲਾ ਜਿਹੜਾ ਸਟੈਪ ਹੈ, ਪਰ ਇਹ ਸਟੈਪ ਪੰਜਾਬ 'ਚ ਲਿਆ ਜਾ ਸਕਦਾ। ਪੰਜਾਬ ਦੇ ਵਿੱਚ 17,000 ਆਸ਼ਾ ਵਰਕਰ ਹੈ, ਉਹਦੇ ਉੱਤੇ 5-6,000 ਉਹਨਾਂ ਫੈਸੀਲੀਟੇਟਰ ਨੇ, ਉਹਦੇ ਕੋਲੇ ਸਾਡੇ ਕੋਲੇ 4,500 ANM ਨੇ, ਸਾਡੇ ਕੋਲ ਤਕਰੀਬਨ 1,600 ਜਿਹੜਾ ਹੈ ਫੀਲਡ ਵਰਕਰ ਹੈ, ਮਲਟੀਪਰਪਜ਼ ਹੈਲਥ ਵਰਕਰ ਮੇਲ। ਇਹ 25-26,000 ਬੰਦੇ ਨੂੰ ਜੇ ਅਸੀਂ ਲਾ ਦਈਏ, 56,50,000 ਘਰ ਨੇ, ਸਾਡੀ 3 ਕਰੋੜ ਦੀ ਆਬਾਦੀ ਹੈ, ਇਹ ਇੱਕ ਇੱਕ ਨੂੰ 250-250 ਘਰ ਆਉਂਦਾ, 200-250 ਘਰ ਦਾ ਉਹ 10 ਦਿਨਾਂ ਦੇ ਵਿੱਚ, ਵੈਸੇ ਤਾਂ 5 ਦਿਨ 'ਚ ਹੀ ਹੋ ਸਕਦਾ, ਵੱਧ ਤੋਂ ਵੱਧ 10 ਦਿਨਾਂ 'ਚ ਸਰਵੇਖਣ ਕਰ ਸਕਦਾ ਹੈ। ਇਹ ਪਤਾ ਕਰ ਸਕਦੇ ਹਾਂ ਅਸੀਂ ਕਿ ਕੌਣ ਕਰੋਨਾ ਦੇ ਨਾਲ ਸੰਪਰਕ 'ਚ ਆਇਆ, ਕੌਣ ਕਰੋਨਾ ਦਾ ਮਰੀਜ਼ ਹੈ, ਕਿਸ ਨੂੰ ਨਜ਼ਲਾ, ਜ਼ੁਕਾਮ, ਖਾਂਸੀ ਵਗੈਰਾ ਹੈ, ਜਿਹਨੂੰ ਜਿਹਦਾ ਉਹਦਾ ਵੀ ਟੈਸਟ ਕਰਿਆ ਜਾ ਸਕਦਾ, ਤਾਂ ਕਿ ਅਸੀਂ ਉਹਨਾਂ ਨੂੰ ਤਾਂ ਕਹੀਏ ਵੀ ਤੁਸੀਂ ਇੱਥੇ ਰਹੋ, ਉਹਨਾਂ ਦੀ ਕੁਆਰੰਟਾਈਨ ਕਰੀਏ, ਉਹਨਾਂ ਦੀ ਆਈਸੋਲੇਸ਼ਨ ਕਰੀਏ, ਉਹਨਾਂ ਦਾ ਇਲਾਜ ਕਰੀਏ, ਨਾਲ ਉਹਨਾਂ ਨੂੰ ਦੱਸੀਏ ਵੀ 70-80% ਆਪੇ ਠੀਕ ਹੋ ਜਾਂਦੇ ਨੇ, ਚਾਹੇ ਤੁਸੀਂ ਕੋਈ ਦਵਾਈ ਵੀ ਨਾ ਲਓ ਤਾਂ ਵੀ ਠੀਕ ਹੋ ਜਾਂਦੇ ਨੇ। ਇਹ ਗੱਲਾਂ ਜਦ ਅਸੀਂ ਦੱਸਾਂਗੇ ਤਾਂ ਲੋਕਾਂ ਦਾ ਵਿਸ਼ਵਾਸ ਵੀ ਵਧੇਗਾ, ਤੇ ਦੂਜੀ ਗੱਲ ਅਸੀਂ ਮੰਡੀਆਂ ਵੀ ਖੋਲ ਸਕਾਂਗੇ, ਉੱਥੇ ਬੰਦੇ ਆ ਜਾਣ। ਜਿਹੜਾ ਬੰਦੇ ਨੂੰ ਕਰੋਨਾ ਹੈ ਹੀ ਨਹੀਂ, ਜਿਹੜਾ ਸੰਪਰਕ 'ਚ ਵੀ ਨਹੀਂ ਆਇਆ, ਉਹਨੂੰ ਤਾੜ ਕੇ ਰੱਖਣ ਦੀ ਕੀ ਲੋੜ ਹੈ? ਪਰ ਪਹਿਲਾਂ ਸੰਪਰਕ 'ਚ ਆਇਆਂ ਦੀ ਸ਼ਨਾਖਤ ਕਰਨੀ ਜ਼ਰੂਰੀ ਹੈ, ਉਹਨਾਂ ਦੀ ਸ਼ਨਾਖਤ ਹੋਣੀ ਜ਼ਰੂਰੀ। ਠੀਕ ਹੈ ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਬ੍ਰੇਕ ਲੈਣਾ ਪੈ ਰਿਹਾ, ਬ੍ਰੇਕ ਤੋਂ ਬਾਅਦ ਤੁਹਾਡੇ ਕੋਲ ਵਾਪਿਸ ਆ ਰਹੇ ਹਾਂ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ANM ਆਸ਼ਾ ਵਰਕਰ, MPHW ਵਾਲੇ ਵਰਕਰ ਜਿਹੜੇ ਹੈਗੇ ਆ, ਇਹਨਾਂ ਨੂੰ ਲਾਇਆ ਜਾ ਸਕਦਾ ਹੈ, ਪਰ ਸਾਡਾ ਦੁਖਾਂਤ ਇਹ ਹੈਗਾ ਹੈ ਕਿ ਸਰਕਾਰ ਇਹਨਾਂ ਨੂੰ ਸੀਵੀਆਂ ਦੀ ਰਾਖੀ 'ਤੇ ਲਾ ਰਹੀ ਹੈ। ਛੋਟੇ ਜਿਹੇ ਬ੍ਰੇਕ ਤੋਂ ਬਾਅਦ ਆ ਕੇ ਸਵਾਲ ਪੁੱਛਾਂਗੇ। ਕੋਰੋਨਾ ਦੇ ਖਿਲਾਫ਼ ਜਿਹੜੀ ਲੋਕਡਾਊਨ ਵਾਲੇ ਪਰਹੇਜ਼ ਦੇ ਨਾਲ ਹੋਰ ਕਿਹੜੇ ਕਦਮ ਚੁੱਕਣ ਦੀ ਲੋੜ ਹੈਗੀ ਹੈ? ਡਾਕਟਰ ਗਰਗ ਕਹਿ ਰਹੇ ਸੀ ਕਿ ਆਸ਼ਾ ਵਰਕਰ ਜਿਹੜੀਆਂ ਨੇ, ANM ਜਿਹੜੀਆਂ ਨੇ, ਉਹਨਾਂ ਨੂੰ ਜਿਹੜਾ ਹੈਗਾ ਲਾਇਆ ਜਾ ਸਕਦਾ, ਸਰਵੇ ਕਰਨ 'ਤੇ ਪੰਜਾਬ ਵਿੱਚ ਘੱਟੋ ਘੱਟੇ ਕੀਤਾ ਜਾ ਸਕਦਾ ਹੈ, ਗਿਣਤੀ ਵੀ ਉਹਨਾਂ ਨੇ ਗਿਣਾਈ, ਡਾਟਾ ਵੀ ਗਿਣਾਇਆ। ਡਾਕਟਰ ਗਰਗ, ਦਿੱਕਤ ਕੀ ਆ ਰਹੀ ਹੈ ਫਿਰ, ਕਿਉਂ ਨਹੀਂ ਲਾਇਆ ਜਾ ਰਿਹਾ ਇਹਨਾਂ ਨੂੰ? ਇਹਦੇ ਵਿੱਚ ਇਹ ਹੈ ਵੀ ਵੱਡੀ ਲੀਡ ਜਿਹੜੀ ਹੈ, ਵੈਸੇ ਤਾਂ ਸਟੇਟਾਂ ਲੈ ਸਕਦੀਆਂ ਨੇ, ਜਿਵੇਂ ਜਿਹੜਾ ਸਾਡੀ ਸਟੇਟ ਆਪ ਹੀ ਹੈ, ਕਿਉਂਕਿ ਜਿਹੜੀ ਆਸ਼ਾ ਵਰਕਰ ਹੈ ਉਹਨੂੰ ਕੁਛ ਪੈਸੇ ਦੇਣੇ ਹੁੰਦੇ ਨੇ, ਉਹਨੂੰ ਕੋਈ ਤਨਖਾਹ ਨਹੀਂ ਮਿਲਦੀ ਹੈ, ਆਨਰੇਰੀਅਮ ਤੇ ਕੰਮ ਕਰਦੀ ਹੈ, ਕੰਮ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ ਉਹਨੂੰ। ਇਹ ਇਹਨਾਂ ਕੋਲ ਇਹ ਆਪਦਾ ਪੈਸਾ ਖਰਚਣ ਤੋਂ ਡਰਦੇ ਨੇ,
ਦੂਜੀ ਗੱਲ ਮੈਨੂੰ ਐਂ ਲੱਗਦਾ ਹੈ ਵੀ ਹੈਲਥ ਡਿਪਾਰਟਮੈਂਟ ਨੇ ਇਹਦੇ 'ਚ ਕੋਈ ਬਹੁਤ ਵੱਡੀ ਲੀਡ ਨਹੀਂ ਲਈ, ਡਾਇਰੈਕਟਰ ਦਾ ਮੈਂ ਕਦੇ ਕੋਈ ਬਹੁਤਾ ਵੱਡਾ ਬਿਆਨ ਨਹੀਂ ਸੁਣਿਆ, ਸਿਵਲ ਸਰਜਨਾਂ ਦੀ ਨਹੀਂ, ਇਹ ਡੀਸੀ ਜਾਂ SSPਆਂ ਦੇ ਹੱਥ ਦੇ ਰੱਖੇ ਹੈ, ਜਦਕਿ ਸਿਵਲ ਸਰਜਨਾਂ ਨੂੰ ਇਹਦੇ 'ਚ ਹੁਣ ਪਿੱਛੇ ਚਿੱਠੀ ਕੱਢੀ ਹੈ ਇਹਨਾਂ ਨੇ ਕਿ SMO ਇੰਚਾਰਜ ਹੋਣਗੇ ਹਸਪਤਾਲਾਂ ਦੇ, ਪਹਿਲਾਂ ਤਾਂ ਉਹ ਡੀਸੀ ਤੈਅ ਕਰਦਾ ਸੀ ਸਾਰਾ ਕੁਛ, ਉਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਡਾਕਟਰੀ ਦੀ ਲੀਡਰਸ਼ਿਪ ਤਾਂ ਇਹਨਾਂ ਨੇ ਵੈਸੇ ਹੀ ਜੀਰੋ ਕਰ ਰੱਖੀ ਹੈ, ਬਿਊਰੋਕਰੇਟ ਲਾਏ ਹੋਏ ਨੇ, ਪੋਲੀਟੀਕਲ ਲੀਡਰਸ਼ਿਪ ਆਪਣੇ ਸਾਹਮਣੇ ਕੈਪਟਨ ਸਾਹਿਬ ਤੋਂ ਸਵਾਏ ਕੋਈ ਮੈਨੂੰ ਸਾਹਮਣੇ ਆਈ ਨਹੀਂ। ਸਰ ਪੋਲੀਟੀਕਲ ਲੀਡਰਸ਼ਿਪ ਤੁਸੀਂ ਸਵਾਲ ਚੁੱਕਿਆ ਸਰ, ਪੋਲੀਟੀਕਲ ਲੀਡਰਸ਼ਿਪ ਦਾ ਇੱਕ ਸਵਾਲ ਜ਼ਰੂਰ ਤੁਹਾਡੇ ਤੋਂ ਲੈਣਾ ਡਾਕਟਰ ਗਰਗ, ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਮੁਤਾਬਕ ਪੀਜੀਆਈ ਦੀ ਇੱਕ ਸਟੱਡੀ ਦਾ ਹਵਾਲਾ ਦੇ ਕੇ ਉਹਨਾਂ ਨੇ ਕਿਹਾ ਕਿ 87% ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਖਤਰਾ ਹੋ ਸਕਦਾ ਹੈ, ਪ੍ਰਭਾਵਿਤ ਹੋ ਸਕਦੇ ਆ ਉਹ। ਉਹਨਾਂ ਨੇ ਇਹ ਵੀ ਕਿਹਾ ਕਿ ਅਕਤੂਬਰ ਤੱਕ ਇਸ ਨੂੰ ਕਾਬੂ ਪਾਇਆ ਜਾ ਸਕਦਾ। ਪੀਜੀਆਈ ਨੇ ਉਹਨਾਂ ਦੀ ਜਿਹੜੀ ਸਟੱਡੀ ਦਾ ਹਵਾਲਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੇ ਉਸ ਹਵਾਲੇ ਨੂੰ ਨਕਾਰਿਆ, ਪਰ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਸਫਾਈ ਆਉਂਦੀ ਹੈ ਡਾਕਟਰ ਸ਼ੰਕਰ ਪ੍ਰਿੰਜਾ ਦੇ ਹਵਾਲੇ ਦੇ ਨਾਲ ਕਿ ਉੱਥੋਂ ਇੱਕ ਮੈਥੀਮੈਟੀਕਲ ਸਟੈਂਡਰਡ ਦਾ ਡਾਟਾ ਚੱਕਿਆ ਗਿਆ, ਉਸਦੇ ਹਵਾਲੇ ਨਾਲ ਇਹ ਸਟੇਟਮੈਂਟ ਦਿੱਤੀ ਗਈ ਹੈ। ਤੁਸੀਂ ਸਰ ਡਾਕਟਰ ਸ਼ੰਕਰ ਪ੍ਰਿੰਜਾ ਹਰਾਂ ਨੂੰ ਵੀ ਜਾਣਦੇ ਹੋਵੋਗੇ ਮੈਨੂੰ ਉਮੀਦ ਹੈ, ਅਤੇ ਇਸ ਬਿਆਨ ਬਾਰੇ ਥੋੜ੍ਹੀ ਕਲੈਰੀਫਿਕੇਸ਼ਨ ਦੇ ਦਿਓ, ਇਹ ਸਿਆਸੀ ਬਿਆਨ ਹੈ ਜਾਂ ਕੋਈ ਸਟੱਡੀ ਵਾਕਈ ਹੈਗੀ ਹੈ? ਦੇਖੋ ਜਿੱਥੋਂ ਤੱਕ ਮੇਰਾ ਸਵਾਲ ਹੈ ਉਹ ਇਹ ਹੈ ਕਿ ਪਹਿਲੀ ਗੱਲ ਸ਼ੰਕਰ ਪ੍ਰਿੰਜਾ ਦੀ ਆਪਣੀ ਸਟੱਡੀ ਪੀਜੀਆਈ ਦੀ ਸਟੱਡੀ ਨਹੀਂ ਕਿਹਾ ਜਾ ਸਕਦਾ, ਉਹ ਸ਼ੰਕਰ ਪ੍ਰਿੰਜਾ ਦੀ ਸਟੱਡੀ ਹੈ। ਇਹਨੂੰ ਪੀਜੀਆਈ ਦੀ ਕਹਿਣਾ ਮੈਨੂੰ ਲੱਗਦਾ ਉਹਨਾਂ ਨੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਐਡਵਾਈਸ ਕਰਕੇ ਜੇ ਪੀਜੀਆਈ ਦੀ ਸਟੱਡੀ ਹੈ, ਪੀਜੀਆਈ ਦੀ ਸਟੱਡੀ ਥਰੂ ਡਾਇਰੈਕਟਰ ਹੋਣੀ ਚਾਹੀਦੀ ਸੀ, ਅਥਾਰਟੀ ਦੇ ਰਾਹੀਂ ਆਉਂਦੀ ਹੈ, ਕੋਈ ਸਰਕਾਰ ਦਾ ਇੱਕ ਅਧਿਕਾਰੀ ਕੁਛ ਕਹਿ ਦੇ ਉਹਦਾ ਮਤਲਬ ਇਹ ਨਹੀਂ ਹੈ ਵੀ ਮੁੱਖ ਮੰਤਰੀ ਦਾ ਬਿਆਨ ਹੈ ਜਾਂ ਪੰਜਾਬ ਸਰਕਾਰ ਦਾ ਬਿਆਨ ਹੈ, ਸੋ ਜਿੰਨਾ ਚਿਰ ਅਥੋਰਾਈਜ਼ਡ ਨਾ ਹੋਵੇ। ਸ਼ੰਕਰ ਪ੍ਰਿੰਜਾ ਇਸ ਬਿਆਨ ਦੇਣ ਦੇ ਕੋਈ ਅਥੋਰਾਈਜ਼ ਨਹੀਂ ਹੈ, ਇਹ ਮੈਨੂੰ ਪੱਕਾ ਪਤਾ, ਮੈਂ ਜਾਣਦਾ ਸ਼ੰਕਰ ਪ੍ਰਿੰਜਾ ਜੀ ਨੂੰ, ਉਹ ਹੈਲਥ ਇਕਨੋਮਿਕਸ ਦੇ ਪ੍ਰੋਫੈਸਰ ਨੇ ਉੱਥੇ ਸਕੂਲ ਔਰ ਪਬਲਿਕ ਹੈਲਥ ਦੇ ਵਿੱਚ ਪੀਜੀਆਈ ਦੇ ਵਿੱਚ, ਅਤੇ ਇਹ ਸਟੱਡੀ ਜਿਹੜੀ ਹੈ ਪ੍ਰੋਜੈਕਸ਼ਨਾਂ ਦੇ ਨਾਲ ਕਰੀ ਹੋਈ ਹੈ, ਪ੍ਰੋਜੈਕਸ਼ਨਾਂ ਨਾਲ ਕੁਛ ਵੀ ਹੋ ਸਕਦਾ ਵੀ 87% ਤੱਕ ਹੋ ਸਕਦੇ ਨੇ, ਅੱਜ ਤੱਕ 87% ਨੂੰ ਤਾਂ ਜ਼ੁਕਾਮ ਵੀ ਨਹੀਂ ਹੋਇਆ ਸਾਰਾ ਇਕੱਠਿਆਂ ਨੂੰ, ਇਹ ਕਰੋਨਾ ਦਾ ਇਹ ਕਹਿਣਾ ਵੀ 87% ਨੂੰ ਹੋ ਜੂ, ਇਹਨਾਂ ਨੇ ਕਦੇ ਅੰਦਾਜ਼ਾ ਹੀ ਨਹੀਂ ਲਾਇਆ ਵੀ ਦੁਨੀਆ ਦੀ ਆਬਾਦੀ 700 ਕਰੋੜ ਦੀ ਆਬਾਦੀ ਦੇ ਵਿੱਚੋਂ ਇਹਨਾਂ ਦੇ ਹਿਸਾਬ ਨਾਲ ਤਾਂ ਵੀ 600 ਕਰੋੜ ਨੂੰ ਕਰੋਨਾ ਹੋ ਜਾਣਾ ਹੈ, ਅਜੇ ਤੱਕ ਤਾਂ 16.5 ਲੱਖ ਨੂੰ ਹੋਇਆ, 700 ਕਰੋੜ ਦੇ ਵਿੱਚੋਂ ਪੂਰੀ ਦੁਨੀਆ 'ਚ ਵੀ ਜਿੱਥੇ ਹਾਹਾਕਾਰ ਮੱਚੀ ਪਈ ਹੈ, ਜੇ 87% ਨੂੰ ਹੋਊ, ਇਹ ਮੈਨੂੰ ਤਾਂ ਇਹ ਵੀ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਅੰਕੜੇ ਕਿਵੇਂ ਕੈਲਕੂਲੇਟ ਕਰੇ। ਸਰ ਮੈਨੂੰ ਇੱਕ ਚੀਜ਼ ਸਮਝਾ ਦਿਓ ਨਾ ਸਰ, ਸਰ ਅਸੀਂ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਹੈ, ਵਿਸਾਖੀ ਬਾਰੇ ਅਸੀਂ ਗੱਲ ਕਰਦੇ ਪਏ, ਸਿੱਧਾ ਦੀਵਾਲੀ ਤੱਕ ਜਾ ਕੇ ਗੱਲ ਕਰਨ ਲੱਗ ਪਏ ਅਸੀਂ, ਇੰਨੇ ਤੇਜ਼ ਸਾਡੇ ਡਾਟੇ ਹੋ ਗਏ ਸਰ। ਦੇਖੋ ਜੇ ਇਹੋ ਜਿਹੇ ਡਾਟੇ ਹੋਣਗੇ ਤਾਂ ਫਿਰ ਲੋਕਡਾਊਨ ਹੀ ਚੱਲੇਗਾ, ਜੇ ਅਸੀਂ ਡਾਟੇ ਜਿਹਨਾਂ ਡਾਟਿਆਂ ਦਾ ਕੋਈ ਮੂੰਹ ਸਿਰ ਕਿਤੇ ਜਦ ਵੀ ਕੋਈ ਸਟੱਡੀ ਹੁੰਦੀ ਹੈ ਉਦੋਂ ਪੁਰਾਣਾ ਦੇਖਿਆ ਜਾਂਦਾ, ਐਪੀਡੈਮੋਲੋਜੀ ਕਹਿੰਦੇ ਅਸੀਂ ਇਹਨੂੰ, ਇਹ ਹੈਲਥ ਇਕਨੋਮਿਕਸ ਦੇ ਨੇ ਐਪੀਡੈਮੋਲੋਜੀ ਸਟੱਡੀ ਦਾ ਧਿਆਨ ਨਹੀਂ ਰੱਖਦੇ ਮੇਰਾ ਖਿਆਲ ਹੈ, ਐਪੀਡੈਮੋਲੋਜੀਕਲੀ ਕੋਈ ਡਿਜ਼ੀਜ਼ ਆਉਂਦੀ ਹੈ ਉਹਦੀ ਪੀਕ ਆਉਂਦੀ ਹੈ ਫਿਰ ਥੱਲੇ ਜਾਂਦੀ ਹੈ। 1918 ਦੇ ਵਿੱਚ ਤਕਰੀਬਨ 5 ਕਰੋੜ ਬੰਦਾ ਮਰਿਆ ਸੀਗਾ, 180 ਕਰੋੜ ਦੀ ਆਬਾਦੀ ਸੀ ਉਦੋਂ ਇਹਦੇ ਵਾਇਰਸ ਦੇ ਨਾਲ ਹੀ, ਅਤੇ ਉਦੋਂ ਪੰਜਾਬ ਦੇ ਵਿੱਚ ਉਦੋਂ ਪਲੇਗ ਪਈ ਸੀ, ਪਲੇਗ ਨਾਲ ਬਹੁਤ ਜ਼ਿਆਦਾ ਲੋਕ ਮਰੇ ਸੀ ਉਸ ਵਕਤ, ਜਿਹੜੇ ਪੁਰਾਣੇ ਨੇ ਉਹਨਾਂ ਨੂੰ ਪਤਾ ਹੈ, ਜਾਣਦੇ ਨੇ ਵੀ ਕਰਤੀ ਸਾੜ ਕੇ ਆਉਂਦੇ ਸੀ, ਦੂਜੀ ਘਰੇ ਪਈ ਹੁੰਦੀ ਸੀ, ਪਰ ਇਹ ਜਿਹੜਾ 87% ਕਹਿਣਾ ਇਹ ਫਿਕਰ ਬਿਲਕੁਲ ਮੈਨੂੰ ਤਾਂ ਗਲਤ ਲੱਗਦੀ ਹੈ। ਜਿਵੇਂ ਪਹਿਲਾਂ ਕਿਹਾ ਸੀ ਨਸ਼ੇ ਇੰਨੇ ਨੇ, ਅਜੇ ਕਿਉਂਕਿ ਮੈਂ ਪੂਰੀ ਰਿਪੋਰਟ ਨਹੀਂ ਪੜ੍ਹੀ ਸ਼ੰਕਰ ਪ੍ਰਿੰਜਾ ਨੇ ਲਿਖਿਆ ਕੀ ਹੈ, ਜੇ ਪੂਰੀ ਰਿਪੋਰਟ ਹੁੰਦੀ ਤਾਂ ਮੈਂ ਉਹਦੀ ਐਨਾਲਿਸਿਸ ਕਰਕੇ ਦੱਸ ਦਿੰਦਾ, ਪਰ ਇਹ ਜੇ ਜਿਹੀ ਜਿਹੀ ਵੀ ਰਿਪੋਰਟ ਹੈ, ਜਿਹੋ ਜਿਹੀ ਵੀ ਉਹਦੀ ਅਸੈਸਮੈਂਟ ਹੈ, ਇਹ 87% ਦਾ ਵੈਸੇ ਨਹੀਂ ਹੋਣਾ, ਕਿਉਂਕਿ ਜਦ ਕਮਿਊਨਿਟੀ ਦੇ ਵਿੱਚ ਫੈਲ ਜਾਂਦਾ ਨਾ, ਬਹੁਤ ਸਾਰੀ ਕਮਿਊਨਿਟੀ ਰਜਿਸਟੈਂਸ ਵੀ ਹੋ ਜਾਂਦੀ ਹੈ, ਫਿਰ ਅੱਧਿਆਂ ਨੂੰ ਵੈਸੇ ਨਹੀਂ ਹੁੰਦਾ। ਅਜੇ ਤੁਸੀਂ ਪੰਜਾਬ ਦੇ ਵਿੱਚ ਸੈਂਕੜੇ ਦੇ ਮਰੀਜ਼ਾਂ ਤੋਂ ਤੁਸੀਂ ਕਹੋ ਵੀ ਇੱਥੇ 2.5 ਕਰੋੜ ਮਰੀਜ਼ ਕਰੋਨਾ ਦਾ ਹੋ ਜਾਣਾ ਹੈ, ਇਹ ਤਾਂ ਮੈਨੂੰ ਲੱਗਦਾ ਬਹੁਤ ਵੱਡੀ ਹੱਦ ਤੱਕ ਸੀ। ਡਾਕਟਰ ਸਾਹਿਬ ਇਹ ਲੋਕ ਕੈਪਟਨ ਸਾਹਿਬ ਨੂੰ ਸੋਚ ਕੇ ਬਿਆਨ ਦੇਣਾ ਚਾਹੀਦਾ ਸੀ, ਕੈਪਟਨ ਸਾਹਿਬ ਨੂੰ ਆਪਣੇ ਮਾਹਰਾਂ ਨਾਲ ਗੱਲ ਕਰਨੀ ਚਾਹੀਦੀ ਸੀ, ਕੈਪਟਨ ਸਾਹਿਬ ਨੂੰ ਚਾਹੀਦਾ ਸੀ ਕਿ ਪੀਜੀਆਈ ਨਾਲ ਗੱਲ ਕਰਦੇ ਕਿ ਦੱਸੋ ਜੀ ਤੁਹਾਡਾ ਇਹ ਡਾਕਟਰ ਇਹ ਕਹਿ ਰਿਹਾ ਹੈ, ਇਹਦੇ ਕੀ ਆਧਾਰ ਨੇ, ਤੁਸੀਂ ਮੰਨਦੇ ਹੋ ਇਸ ਨੂੰ? ਇਸ ਕਰਕੇ ਜੇ ਇਸ ਤਰ੍ਹਾਂ ਬਿਨਾਂ ਅਸੀਂ ਸੁਣੇ ਬਿਨਾਂ ਸਮਝੇ ਅਸੀਂ ਇਹੋ ਜਿਹੇ ਬਿਆਨ ਦੇਵਾਂਗੇ ਤਾਂ ਮੈਨੂੰ ਲੱਗਦਾ ਵੀ ਲੀਡਰਸ਼ਿਪ ਦੀ ਫਿਰ ਇਹੀ ਹੈ ਵੀ ਸਾਨੂੰ ਜੋ ਕਿਸੇ ਨੇ ਕਹਿਤਾ ਅਸੀਂ ਮੰਨ ਲਿਆ। ਡਾਕਟਰ ਸਾਹਿਬ ਲੋਕਡਾਊਨ ਵਧਾਉਣ ਦਾ ਕੋਈ ਫਾਇਦਾ ਨਜ਼ਰ ਆਉਂਦਾ? ਸਰਕਾਰ ਲੋਕਡਾਊਨ ਵਧਾਏਗੀ ਤਾਂ ਸਰਕਾਰ ਨੂੰ ਕੀ ਫਾਇਦਾ ਹੋਏਗਾ ਲੋਕਡਾਊਨ ਵਧਾਉਣ ਦਾ? ਨਹੀਂ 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 ਸਰਕਾਰ, ਕਿਉਂਕਿ ਲੋਕਡਾਊਨ ਜਿਹੜੀ ਕਰੀ ਜਾ ਰਹੀ ਹੈ ਲੋਕਡਾਊਨ ਉੱਤੋਂ ਦਿੱਲੀ ਤੋਂ ਹੋ ਰਹੀ ਹੈ, ਇਹਨਾਂ ਦੇ ਬਸ ਦੀ ਰੋਗ ਨਹੀਂ ਆ, ਆਪਾਂ ਨੂੰ ਪਤਾ ਹੀ ਹੈ ਵੀ ਇਹਨਾਂ ਦਾ ਸਟੈਂਡ ਦਿੱਲੀ ਦੇ ਵਿਸੇ ਵਿਸ ਕਿਹੋ ਜਿਹਾ ਰਹਿੰਦਾ ਰਿਹਾ, ਅਤੇ ਲੋਕਡਾਊਨ ਸਾਰੇ ਦੇਸ਼ 'ਚ ਹੈ, ਇਕੱਲਾ ਪੰਜਾਬ ਵੱਖਰਾ ਨਹੀਂ ਹੋ ਸਕਦਾ, ਪਰ ਪੰਜਾਬ ਆਪਦੇ ਸਟੈਪ ਵੱਖਰੇ ਲੈ ਸਕਦਾ। ਭੀਲਵਾੜਾ ਦੇ ਵਿੱਚ, ਰਾਜਸਥਾਨ ਦੇ ਵਿੱਚ ਭੀਲਵਾੜਾ ਦੇ ਡੀਸੀ ਨੇ ਇਕੱਲੇ ਨੇ ਉੱਥੋਂ ਦੇ ਹੈਲਥ ਡਿਪਾਰਟਮੈਂਟ ਰਲ ਕੇ 3 ਵਾਰੀ ਸਰਵੇਖਣ ਕਰ ਲਿਆ, ਇਹ ਗੱਲ ਵੱਖਰੀ ਹੈ ਕਿ ਉਸ ਤੋਂ ਅਗਲੇ ਕਦਮ 'ਤੇ ਉਹ ਸ਼ਾਇਦ ਨਹੀਂ ਵਧਿਆ, ਉਹਦੀ ਕੋਈ ਰਿਪੋਰਟ ਨਹੀਂ ਬਹੁਤੀ ਮੇਰੇ ਕੋਲੇ, ਪਰ ਦਿੱਲੀ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ
ਜੋ ਕਿਹਾ ਤੁਸੀਂ ਉਹਨੂੰ ਪੜ੍ਹ ਕੇ ਦੇਖੋ, ਉਹਨਾਂ ਦਾ ਬਿਆਨ ਸੁਣ ਲਓ, ਉਹ ਪੂਰਾ ਵਿਗਿਆਨਕ ਹੈ, ਉਹ ਪੂਰਾ ਪ੍ਰਬੰਧਕੀ ਹੈ ਕਿ ਅਸੀਂ ਜੇ ਇੰਨੇ ਮਰੀਜ਼ ਆ ਤਾਂ ਆਹ ਕਰਾਂਗੇ, ਇੰਨੇ ਆਏ ਤਾਂ ਆਹ ਕਰਾਂਗੇ, ਇੰਨੇ ਆਏ ਤਾਂ ਆਹ ਕਰਾਂਗੇ। ਅਸੀਂ ਘਰ ਘਰ ਸ਼ਨਾਖਤ ਕਰਾਂਗੇ ਪਹਿਲਾ ਸਟੈਪ, ਸ਼ਨਾਖਤ ਕਰਨ ਤੋਂ ਬਾਅਦ ਕੁਆਰੰਟਾਈਨ ਕਰਾਂਗੇ, ਕੁਆਰੰਟਾਈਨ ਤੋਂ ਬਾਅਦ ਜਿਹੜੇ ਕੋਰੋਨਾ ਦੇ ਮਰੀਜ਼ ਹੋਣਗੇ ਜਾਂ ਜ਼ੁਕਾਮ ਖੰਘ ਵਾਲੇ, ਉਹਨਾਂ ਦੀ ਆਈਸੋਲੇਸ਼ਨ ਟੈਸਟ ਕਰਾਂਗੇ ਸਾਰਿਆਂ ਦਾ, ਟੈਸਟ ਕਰਕੇ ਜਿਹਨਾਂ 'ਚ ਪੋਜ਼ਿਟਿਵ ਪਾਇਆ ਜਾਏਗਾ ਉਹਨਾਂ ਦਾ ਘਰਾਂ 'ਚ ਇਲਾਜ ਕਰਾਂਗੇ, ਜੇ ਹਸਪਤਾਲ 'ਚ ਲੋੜ ਪਈ ਹਸਪਤਾਲ 'ਚ ਕਰਾਂਗੇ, ICU 'ਚ ਲੈ ਕੇ ਜਾਣਾ ਪਿਆ ICU 'ਚ ਲੈ ਕੇ ਜਾਵਾਂਗੇ, ਇੰਨੇ ਇੰਨੇ ਅਸੀਂ ਬੈੱਡ ਰੱਖੇ ਹੋਏ ਨੇ, ਇੰਨੇ ਇੰਨੇ ਬੈੱਡ ਅਸੀਂ ਸਮੇਂ ਸਮੇਂ 'ਚ ਲਈ ਜਾਵਾਂਗੇ, ਇੰਨੇ ਅਸੀਂ ਹੋਟਲ ਲੈਣਾਂਗੇ, ਇੰਨੇ ਅਸੀਂ ਸਰਾਵਾਂ ਲੈਣਾਂਗੇ। ਡਾਕਟਰ ਸਾਹਿਬ ਇੱਕ ਸਵਾਲ ਹੋਰ ਹੈ, ਡਾਕਟਰ ਸਾਹਿਬ ਇੱਕ ਸਵਾਲ ਹੋਰ ਹੈ, ਕੁਝ ਕੇਸਿਸ ਅਜਿਹੇ ਵੀ ਸਾਹਮਣੇ ਆਏ ਨੇ ਡਾਕਟਰ ਸਾਹਿਬ, ਕੁਝ ਕੇਸਿਸ ਅਜਿਹੇ ਵੀ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਜਿਹੜੇ ਬੇਸਿਕ ਸਿੰਪਟਮ ਦੱਸੇ ਜਾ ਰਹੇ ਸੀ ਉਹ ਸਿੰਪਟਮ ਮਿਲੇ ਹੀ ਨਹੀਂ ਹੈਗੇ, COVID-19 ਪੋਜ਼ਿਟਿਵ ਹੈਗਾ ਪਰ ਸਿੰਪਟਮ ਨਹੀਂ ਹੈਗੇ, ਫਿਰ ਇਦਾਂ ਦੇ ਕੇਸਿਸ ਵਿੱਚ ਅਸੀਂ ਕੀ ਕਰਾਂਗੇ? ਇਹ ਤਾਂ ਜਿੱਥੋਂ ਤੱਕ ਸਿੰਪਟਮ ਨਾ ਹੁੰਦੀ ਤਾਂ ਹੀ ਤਾਂ ਅਸੀਂ ਟੈਸਟ ਕਰਨੇ ਨੇ, ਜਿੰਨੇ ਜਿਹੜੇ ਸ਼ੱਕੀ ਨੇ ਉਹਨਾਂ ਨੂੰ ਕੁਆਰੰਟਾਈਨ ਕਿਉਂ ਕਰਦੇ ਆ, ਕਿਉਂਕਿ 2 ਤੋਂ 14 ਦਿਨ ਲੱਗਦੇ ਨੇ ਸਿੰਪਟਮ ਅਪੀਅਰ ਹੋਣ 'ਚ, ਠੀਕ, ਅਰ 27 ਦਿਨ ਵੀ ਲੱਗੇ ਨੇ, ਚੀਨ ਦੀ ਰਿਪੋਰਟ ਹੈ ਕਿ 27 ਦਿਨਾਂ ਬਾਅਦ ਵੀ ਅਪੀਅਰ ਹੋਏ ਨੇ। ਚੀਨ ਦੀ ਸਭ ਤੋਂ ਵੱਡੀ ਸਟੱਡੀ 59,000 ਬੰਦਿਆਂ ਦੇ ਉੱਤੇ, ਉਹ ਤੋਂ ਵੱਡੀ ਦੂਜੀ ਸਟੱਡੀ ਹੈ 3,711 ਜਿਹੜੇ ਇੱਥੇ ਸਮੁੰਦਰੀ ਜਹਾਜ਼ 'ਚ ਫਸੇ ਹੋਏ ਸੀ ਸਾਨ ਫਰਾਂਸਿਸਕੋ ਦੇ ਵਿੱਚ, ਉਹਨਾਂ ਦੀ ਸਟੱਡੀ ਹੈ, ਇੱਕ ਹੁਣ ਤੀਜੀ ਸਟੱਡੀ ਚੱਲ ਰਹੀ ਹੈ। ਸੋ ਇਹ ਐਂ ਨਹੀਂ ਹੈ, ਉਹ ਵਿਗਿਆਨਕ ਅਧਿਐਨ ਨੇ, ਵਿਗਿਆਨਕ ਅਧਿਐਨ ਦੇ ਅਨੁਸਾਰ ਜਦ ਅਸੀਂ ਇਸ ਨੂੰ ਦੇਖਦੇ ਹਾਂ ਇਹਨੂੰ ਰੋਕਣ ਦੀ ਗੱਲ ਕਰਦੇ ਹਾਂ ਤਾਂ ਇੰਨੇ ਦਿਨ ਜਦ ਉਹਦੇ ਅੰਦਰ ਕੋਰੋਨਾ ਦਾ ਵਾਇਰਸ ਤਾਂ ਹੈਗਾ, ਪੋਜ਼ਿਟਿਵ ਉਹ ਹੈਗਾ, ਪਰ ਉਹਨੂੰ ਸਿੰਪਟਮ ਹੈ ਨਹੀਂ, ਸਿੰਪਟਮ ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਸਿੰਪਟਮ ਤਾਂ ਬਹੁਤ ਦੇਰ ਬਾਅਦ ਆਉਂਦੇ ਨੇ। ਦੂਜੀ ਗੱਲ, ਇੱਕ ਸਿੰਪਟਮ ਵੈਸੇ ਜਿਨ੍ਹਾਂ ਨੂੰ ਸਿੰਪਟਮ ਆਉਂਦੇ ਨੇ ਉਹਨਾਂ 'ਚ 98.6% ਨੂੰ ਬੁਖਾਰ ਹੁੰਦਾ ਤੇਜ਼, ਖਾਂਸੀ ਹੁੰਦੀ ਹੈ ਸੁੱਕੀ, ਸਰੀਰ ਦਰਦ ਕਰਦਾ ਹੈ, ਮਸਲ ਦਰਦ ਕਰਦੇ ਨੇ ਤੇ ਸਾਹ ਔਖਾ ਆਉਂਦਾ ਹੈ, ਇਹ ਨਿਸ਼ਾਨੀਆਂ ਆਮ ਤੌਰ 'ਤੇ ਹੁੰਦੀਆਂ ਨੇ, ਖੰਘ ਤੇ ਜ਼ੁਕਾਮ ਤੇ ਥੁੱਕ ਤੇ ਨਿੱਛ ਦੇ ਰਾਹੀਂ ਇਹ ਫੈਲਦਾ, ਹਵਾ ਦੇ ਜਦ ਥੁੱਕਿਆ ਜਾਂਦਾ ਹੈ ਉਹ ਦੂਰ ਜਾਂਦਾ ਹੈ। ਇਸ ਕਰਕੇ ਅਸੀਂ ਕਹਿਣਾ 6 ਫੁੱਟ ਦੀ ਦੂਰੀ ਰੱਖੋ, ਸੋਸ਼ਲ ਡਿਸਟੈਂਸ ਰੱਖੋ, ਫਿਜ਼ੀਕਲ ਡਿਸਟੈਂਸ ਰੱਖੋ, ਮਾਸਕ ਪਹਿਨੋ। ਹੁਣ ਜਦ ਅਸੀਂ ਇਹਦਾ ਸਾਰਾ ਜਿਹੜਾ ਦੂਜਾ ਸਟੈਪ ਉਹ ਨਹੀਂ ਲਵਾਂਗੇ, ਤੁਸੀਂ ਆਪੇ ਸੋਚੋ ਵੀ ਤੁਸੀਂ ਇੱਥੇ ਟੇਬਲ ਲਾ ਕੇ ਬਹਿ ਜਾਓ ਤੇ ਤੁਹਾਡਾ ਜਿਹੜਾ ਬੋਲਣ ਵਾਲਾ ਹੋਵੇ ਉਹ ਆਵੇ ਹੀ ਨਾ, ਉਹ ਹੋਵੇ ਹੀ ਨਾ, ਤੁਹਾਡੇ ਕੋਲ ਉਹਦਾ ਪ੍ਰਬੰਧ ਹੀ ਨਾ ਕਰਿਆ ਹੋਵੇ, ਫਿਰ ਤੁਹਾਡਾ ਪ੍ਰੋਗਰਾਮ ਕਿਵੇਂ ਚੱਲੂਗਾ? ਪਹਿਲਾ ਸਟੈਪ ਜ਼ਰੂਰ ਹੈ ਵੀ ਟੇਬਲ ਲਾਉਣਾ ਭਾਈ, ਸਾਰਾ ਪ੍ਰਬੰਧ ਕਰਨਾ, ਪਰ ਅਗਲਾ ਸਟੈਪ ਵੀ ਲੈਣਾ ਜ਼ਰੂਰੀ ਹੁੰਦਾ। ਇਹ ਅਗਲਾ ਸਟੈਪ ਸਾਡੀਆਂ ਸਰਕਾਰਾਂ ਲੈ ਨਹੀਂ ਰਹੀਆਂ, ਦਿੱਲੀ ਸਰਕਾਰ ਨੇ ਲਿਆ ਔਰ ਇੱਕ ਢੀਲ ਵਾਲਾ ਚ ਲਿਆ। ਠੀਕ ਹੈ, ਡਾਕਟਰ ਕਰ ਤੁਸੀਂ ਰਾਜਸਥਾਨ ਸਰਕਾਰ ਦੀ ਗੱਲ ਕੀਤੀ ਹੈ, ਕੇਜਰੀਵਾਲ ਦੇ 5T ਪਲਾਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੇਰਾ ਸਵਾਲ ਇਹ ਹੈ ਕਿ ਜਿਹੜੀ ਸਾਡੇ ਵੈਕਸੀਨੇਸ਼ਨ ਹੁੰਦੀ ਹੈ ਇਸ ਤੋਂ ਪਹਿਲਾਂ BCG ਦਾ ਜ਼ਿਕਰ ਹੋ ਰਿਹਾ, ਉਸ ਤੋਂ ਬਾਅਦ ਜਿਹੜੀ ਹਾਈਡਰੋਕਸੀ ਕਲੋਰੋਕੁਈਨ ਹੈ ਉਹਦਾ ਜ਼ਿਕਰ ਹੋ ਰਿਹਾ, ਸਵਾਲ ਬਹੁਤ ਸਾਰੇ ਹੈ ਕੀ ਆ ਕਿ ਸਾਡੇ ਇਮਿਊਨਿਟੀ ਸਿਸਟਮ ਹੈ ਜਿਹੜਾ ਉਹ ਮਜ਼ਬੂਤ ਹੈਗਾ ਜਾਂ BCG ਕਰਕੇ ਸਾਡੇ ਕੋਲ ਕੇਸਿਸ ਘੱਟ ਹੈਗੇ ਆ, ਕਿ ਇਹ ਤਰਕ ਦੇ ਕੇ ਟੈਸਟਿੰਗ ਵਾਲੇ ਮਾਮਲੇ ਤੋਂ ਸਰਕਾਰ ਨੂੰ ਬਚਾਇਆ ਜਾ ਸਕਦਾ ਜਾਂ ਨਹੀਂ? ਨਹੀਂ, ਬਿਲਕੁਲ ਨਹੀਂ ਬਚਾਇਆ ਜਾ ਸਕਦਾ। ਉਹ ਤਾਂ ਕਾਰਨ ਹੈ, ਪਹਿਲੀ ਗੱਲ ਸਾਡੀ ਇਮਿਊਨਿਟੀ ਸਿਸਟਮ ਆਏ ਨਹੀਂ, ਇਹ ਕੋਈ ਇੰਡੀਆ ਨਾਲ ਜ਼ਿਆਦੇ ਹੈ, ਪਾਕਿਸਤਾਨ 'ਚ ਇਦੋਂ ਘੱਟ ਮਰੀਜ਼ ਨੇ, ਸਾਊਥ ਅਫਰੀਕਾ 'ਚ ਇਦੋਂ ਵੀ ਘੱਟ ਨੇ। ਅਸਲ ਦੇ ਵਿੱਚ ਕੀ ਹੈ, ਜਿਹਨਾਂ ਜਿਹਨਾਂ ਮੁਲਕਾਂ ਦੇ ਵਿੱਚ ਮਲੇਰੀਆ ਫੈਲਦਾ ਹੈ ਉਹਨਾਂ ਮੁਲਕਾਂ ਦੇ ਵਿੱਚ ਕਰੋਨਾ ਘੱਟ ਹੈ, ਜਿਹਨਾਂ ਮੁਲਕਾਂ 'ਚ ਮਲੇਰੀਆ ਨਹੀਂ ਫੈਲਦਾ ਉਹਨਾਂ ਮੁਲਕਾਂ 'ਚ ਕਰੋਨਾ ਜ਼ਿਆਦੇ ਹੈ, ਪਹਿਲੀ ਗੱਲ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਕਰੋਨਾ ਦੇ ਹੁਣ ਜੇ ਸਾਡੀ ਇੱਡੀ ਇਮਿਊਨਿਟੀ ਹੁੰਦੀ ਤੇ ਫਿਰ 6700 ਮਰੀਜ਼ 6721 ਹੋ ਕਿਵੇਂ ਗਏ? ਹਰ ਰੋਜ਼ 5-700 ਆ ਕਿਉਂ ਜਾਂਦਾ? ਸੋ ਸਾਨੂੰ ਕਦੀ ਇਮਿਊਨਿਟੀ ਦੇ ਉੱਤੇ, ਇਮਿਊਨਿਟੀ ਸਾਡੀ ਤਕੜੀ ਹੈ, ਇਹ 'ਚ ਕੋਈ ਚੱਕ ਨਹੀਂ ਹੈ। ਪਰ ਜੇ ਅਸੀਂ ਆਖੇ ਹੁਣ ਅਸੀਂ ਇਮਿਊਨਿਟੀ ਧੁੱਪੇ ਬਹਿ ਕੇ ਵਧਾ ਲਾਂਗੇ ਜੀ, ਵਿਟਾਮਿਨ ਸੀ ਨਾਲ ਵਧਾ ਲਾਂਗੇ ਜੀ, ਅਸੀਂ ਦੀਵੇ ਜਲਾ ਕੇ ਵਧਾ ਲਾਂਗੇ ਜੀ, ਅਸੀਂ ਕਰੋਨਾ ਭਾਜਾ ਭਾਜਾ ਕਹਿ ਕੇ ਭਜਾ ਦਾਂਗੇ ਜੀ, ਅਸੀਂ ਕਰੋਨਾ ਦੀਆਂ ਘੰਟੀਆਂ ਖੜਕਾ ਕੇ ਉਹਦੀ ਸਾਊਂਡ ਜਿਹੜੀ ਹੈ ਵੇਵਸ ਉਹਦੇ ਨਾਲ ਕਰੋਨਾ ਮਾਰ ਦਾਂਗੇ। ਇਹ ਸਾਰਾ ਵਹਿਮ ਹੈ, ਇਹ ਅਸੀਂ ਦੇਸ਼ ਨੂੰ ਪਿੱਛੇ ਲਿਜਾ ਰਹਾਂਗੇ। ਸਾਨੂੰ ਇਸ ਵਾਸਤੇ ਸਾਰੀ ਸ਼ਨਾਖਤ ਕਰਕੇ, ਕਿਉਂਕਿ ਸਾਡੀ ਵਾਧੀ ਬਹੁਤ ਜ਼ਿਆਦਾ ਹੈ, ਪਰ ਉਨੀ ਸਾਡੀ ਤਾਕਤ ਵੀ ਹੈਗੀ ਹੈ ਕਿ ਸਾਡੇ ਕੋਲ ਸਾਰੇ ਮੁਲਕ 'ਚ, ਇਕੱਲੇ ਪੰਜਾਬ 'ਚ ਨਹੀਂ ਹੈਗੀ ਆਹ ਸਿਸਟਮ, ਇਹ ਸਾਰੇ ਮੁਲਕ 'ਚ ਹੈਗਾ। ਇਹ ਸਾਡੀ ਤਾਕਤ ਹੈਗੀ ਹੈ, ਇਹਦੇ ਰਾਹੀਂ ਅਸੀਂ ਸ਼ਨਾਖਤ ਕਰੀਏ, ਸ਼ਨਾਖਤ ਕਰਕੇ ਕੁਆਰੰਟਾਈਨ ਕਰੀਏ, ਜਿਨ੍ਹਾਂ ਨੂੰ ਸਿੰਪਟਮ ਹੋਣ ਸ਼ੱਕ ਹੋਵੇ ਉਹਨਾਂ ਦਾ ਟੈਸਟ ਕਰੀਏ, ਟੈਸਟ ਕਰਕੇ ਜੇ ਉਹ ਪੋਜ਼ਿਟਿਵ ਆਉਂਦੇ ਨੇ ਤਾਂ ਉਹਨਾਂ ਦੀ ਆਈਸੋਲੇਸ਼ਨ ਕਰੀਏ, ਜੇ ਆਈਸੋਲੇਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਸਿੰਪਟਮ ਜ਼ਿਆਦਾ ਤੇਜ਼ ਹੁੰਦੇ ਨੇ ਤਾਂ ਉਹਨਾਂ ਦਾ ਜਿਹੜਾ ਹਸਪਤਾਲ 'ਚ ਇਲਾਜ ਦੀ ਲੋੜ ਪੈਂਦੀ ਹੈ ਤਾਂ ਹਸਪਤਾਲ ਦੇ ਵਿੱਚ ਇਲਾਜ ਕਰੀਏ। ਇਹ ਹੈ ਕਰੋਨਾ ਨੂੰ ਰੋਕਣ ਦਾ ਤਰੀਕਾ, ਨਾ ਕਿ ਅਸੀਂ ਕਹੀਏ ਵੀ ਤੁਸੀਂ ਹਲਦੀ ਲੈ ਲਓ ਜੀ, ਤੁਸੀਂ ਗਰਮ ਪਾਣੀ ਲੈ, ਇਹ ਸਾਰੀਆਂ ਚੀਜ਼ਾਂ ਇਹ ਤਾਂ ਨਹੀਂ ਵੀ ਉਹ ਰੋਕ ਦੇਣਗੀਆਂ। ਠੀਕ ਹੈ, ਲੋਕਾਂ ਦਾ ਇੱਕ ਵਿਸ਼ਵਾਸ ਹੋ ਸਕਦਾ ਸਰ, ਤੁਸੀਂ ਹਲਦੀ ਗਰਮ ਪਾਣੀ ਵੱਲ ਚਲੇ ਗਏ ਆਪੇ, ਮੈਂ ਇਸੇ ਸਵਾਲ 'ਤੇ ਆ ਰਿਹਾ ਸੀਗਾ, ਜਿਹੜੇ ਚਾਈਨਾ ਦੇ ਵਿੱਚ ਲੋਕ ਠੀਕ ਹੋਏ ਆ ਜਾਂ ਅਮਰੀਕਾ ਦੇ ਵਿੱਚ ਠੀਕ ਹੋਏ, ਇਟਲੀ ਦੇ ਵਿੱਚ ਠੀਕ ਹੋਏ ਆ, ਸਪੇਨ ਦੇ ਵਿੱਚ ਹੋਇਆ, ਜਰਮਨੀ ਵਿੱਚ ਹੋਇਆ ਜਾਂ ਭਾਰਤ ਵਿੱਚ ਹੋਇਆ,
ਉਹਨਾਂ ਦੀ ਕੇਸ ਸਟੱਡੀ ਕੀ ਕਹਿੰਦੀ ਹੈ, ਉਹ ਕਿਵੇਂ ਠੀਕ ਹੋਇਆ, ਇਮਿਊਨ ਸਿਸਟਮ ਕਰਕੇ ਠੀਕ ਹੋਇਆ, ਆਪਦੇ ਆਪ ਠੀਕ ਹੋ ਗਏ, ਇਮਿਊਨ ਸਿਸਟਮ ਉਹਨਾਂ ਦਾ ਚੰਗਾ ਸੀਗਾ, ਜਾਂ ਉਹ ਗਰਮ ਪਾਣੀ ਜਾਂ ਉਹਨਾਂ ਨੂੰ ਚਾਹ ਦੁੱਧ ਦੁੱਧ ਫਿੱਕਾ ਦਿੱਤਾ ਗਿਆ। ਕੁਝ ਕੇਸ ਸਟੱਡੀਆਂ ਇਹੋ ਜਿਹੀ ਕੇਸ ਸਟੱਡੀਜ਼ ਇਹੋ ਜਿਹੀ ਵੀ ਹੈ, ਉਹ ਕਹਿੰਦੀਆਂ ਕਿ ਜਿਹੜੀ ਉਹ ਗੈਸ ਨਾ ਬਣੇ, ਇਹੋ ਜਿਹੀਆਂ ਦਵਾਈਆਂ ਉਹਨੂੰ ਦਿੱਤੀਆਂ ਗਈਆਂ, ਇਹੋ ਜਿਹੀ ਡਾਇਟ ਦਿੱਤੀ ਗਈ, ਉਹਨਾਂ ਦੀ ਕੈਲਰੀਜ਼ ਵਧਾਈਆਂ ਗਈਆਂ, ਇਹਨਾਂ ਬਾਰੇ ਥੋੜ੍ਹਾ ਜਿਹਾ ਕੁਝ ਚਾਨਣਾ ਪਾਓ ਸਰ, ਕੇਸ ਸਟੱਡੀ ਕੀ ਹੈ? ਦੇਖੋ, ਜਿੱਥੋਂ ਤੱਕ ਸਵਾਲ ਹੈ, ਇਹ ਜਿਹੜੀਆਂ ਵਾਇਰਲ ਬਿਮਾਰੀਆਂ ਨੇ, ਅਸੀਂ ਜ਼ੁਕਾਮ ਬਾਰੇ, ਜ਼ੁਕਾਮ ਵੀ ਵਾਇਰਲ ਬਿਮਾਰੀ ਹੈ, ਅਸੀਂ ਹੱਸ ਕੇ ਕਹਿੰਦੇ ਸੀ ਮਰੀਜ਼ ਨੂੰ ਵੀ ਜੇ ਦਵਾਈ ਲੈ ਲਏਗਾ ਤਾਂ ਹਫ਼ਤੇ 'ਚ ਠੀਕ ਹੋਏਗਾ, ਜੇ ਨਹੀਂ ਲਏਗਾ ਤਾਂ 7 ਦਿਨ 'ਚ ਠੀਕ ਹੋ ਜਾਏਗਾ। ਇਹ ਸੈਲਫ ਲਿਮਿਟਿੰਗ ਬਿਮਾਰੀਆਂ ਨੇ, ਇਹ ਕਰੋਨਾ ਆਪਣੇ ਆਪ ਹੀ ਠੀਕ ਹੋ ਜਾਂਦਾ, ਤਾਂ ਭਾਵੇਂ ਕੋਈ ਦਵਾਈ ਲਓ ਭਾਵੇਂ ਨਾ ਲਓ, ਜੇ ਤੁਸੀਂ 70% 75% ਨੇ ਠੀਕ ਹੋਣਾ ਹੀ ਹੋਣਾ ਹੈ। 3.25 ਲੱਖ ਮਰੀਜ਼ ਠੀਕ ਹੋ ਗਿਆ, ਤੇ ਉਹ ਜਿਹੜੇ 70% ਠੀਕ ਹੋਣ ਵਾਲੇ, ਉਹ ਭਾਵੇਂ ਸਵਾਦੀ ਚੁਟਕੀ ਡਰੀ, ਕਿਸੇ ਨੇ ਧਾਗਾ ਤਵੀਤ ਕਰਾ ਲਿਆ, ਉਹ ਕੋਈ ਜਿਵੇਂ ਉਹਦੇ ਕਰਕੇ ਠੀਕ ਹੋ ਗਿਆ, ਉਹਨੇ ਆਪੇ ਠੀਕ ਹੋਣਾ। ਜੇ ਵਾਇਰਲ ਬਿਮਾਰੀਆਂ ਨੂੰ ਧਾਗੇ ਤਵੀਤਾਂ ਨਾਲ ਜਾਂ ਘੰਟੀਆਂ ਨਾਲ ਠੀਕ ਕਰਨਾ ਹੁੰਦਾ ਤਾਂ, ਜਾਂ ਗੌਮੂਤਰ ਨਾਲ, ਜਿਹੜੀ ਚੇਚਕ ਸੀਗੀ, ਚੇਚਕ ਹੁੰਦੀ ਹੋਈ ਗਊਆਂ ਨੂੰ ਸੀ ਪਹਿਲਾਂ, ਤੇ ਚੇਚਕ ਦੇ ਨਾਲ ਲੱਖਾਂ ਹੀ ਮੌਤਾਂ ਹੁੰਦੀਆਂ ਰਹੀਆਂ ਨੇ। 1975 'ਚ ਆ ਕੇ ਭਾਰਤ ਨੇ ਖਤਮ ਕੀਤੀ ਹੈ ਚੇਚਕ, ਕਿਉਂਕਿ ਭਾਰਤ ਦੇ ਵਿੱਚ ਆਜ਼ਾਦੀ ਤੋਂ ਬਾਅਦ ਲਗਾਤਾਰ ਚੇਚਕ ਦਾ ਟੀਕਾ ਲੱਗਿਆ ਹੈ। ਸ਼ਾਇਦ ਤੁਹਾਡੇ ਵੀ ਮੋਢੇ ਤੇ ਲੱਗਿਆ ਹੋਵੇ, ਮੋਟਾ ਜਿਹਾ ਦਾਗ ਲਿਆ ਹੋਵੇ, ਮੇਰੇ ਤਾਂ ਹੈਗਾ। ਸੋ ਉਹ ਟੀਕਾਕਰਨ ਜਿਹੜਾ ਵਾਇਰਲ ਬਿਮਾਰੀਆਂ ਸੀ, ਹੁਣ ਪੋਲੀਓ ਦਾ ਇੰਨਾ ਵੱਡਾ ਅਭਿਆਨ ਚਲਾਇਆ ਸੀ, ਪੋਲੀਓ ਵੀ ਵਾਇਰਲ ਬਿਮਾਰੀ ਹੈ। ਇਸੇ ਤਰ੍ਹਾਂ ਅਸੀਂ ਹੈਪੇਟਾਈਟਿਸ B ਦਾ ਟੀਕਾ ਲਾਉਂਦੇ ਹਾਂ, ਉਹ ਵੀ ਵਾਇਰਲ ਬਿਮਾਰੀ ਹੈ। ਪਿੱਛੇ ਜੇ MR ਵੈਕਸੀਨੇਸ਼ਨ ਤੇ ਤੁਸੀਂ ਵੀ ਕਰਿਆ ਸੀ ਪ੍ਰੋਗਰਾਮ, ਤੁਹਾਨੂੰ ਪਤਾ ਕਿੰਨਾ ਰੌਲਾ ਪਿਆ ਸੀ, ਉਹ ਵੀ ਵਾਇਰਲ ਬਿਮਾਰੀਆਂ ਨੇ। ਸੋ ਟੀਕਿਆਂ ਦੇ ਨਾਲ ਹੀ ਅਜੇ ਵਾਇਰਲ ਬਿਮਾਰੀਆਂ ਨੂੰ ਰੋਕਣ ਦਾ ਤਰੀਕਾ ਹੈਗਾ। ਪਰ ਜਿਹੜੀ ਇਹ ਕਰੋਨਾ ਹੈ, ਇਹਦੇ ਵਿੱਚ ਹਾਈਡ੍ਰੋਕਸੀ ਕਲੋਰੋਕਿਨ ਦਾ ਜਿਹੜੀ ਭੂਮਿਕਾ ਹੈ, ਇਹ ਇੱਥੇ ਨਿਊਯਾਰਕ ਦੇ ਨਾਲ ਇੱਕ ਕਾਉਂਟੀ ਹੈ, ਉਹਦੇ ਡਾਕਟਰ ਨੇ 400 ਮਰੀਜ਼ਾਂ ਨੂੰ ਇਹ ਹਾਈਡ੍ਰੋਕਸੀ ਕਲੋਰੋਕਿਨ, ਜ਼ਿੰਕ ਫਾਸਫੇਟ ਤੇ ਅਜਿਥਰੋਮਾਈਸਿਨ ਦੇ ਕੇ ਠੀਕ ਕਰਿਆ। ਇੱਕ ਨੂੰ ਵੀ ਉਹਨੂੰ ਦਾਖਲ ਨਹੀਂ ਕਰਨਾ ਪਿਆ, ਉਸਨੇ ਮੌਤ ਨਹੀਂ ਹੋਈ, ਉਹਨੂੰ ਕੋਈ ਬਹੁਤ ਜ਼ਿਆਦਾ ਵੈਂਟੀਲੇਟਰ ਦੀ ਲੋੜ ਨਹੀਂ ਪਈ, ਕਿਉਂਕਿ ਉਸਨੇ ਰੋਕਣਾ ਇਹਦੀ ਬਿਮਾਰੀ ਦੀ ਪੈਥੋਫਿਜ਼ੋਲੋਜੀ, ਕਹਿੰਦੇ ਅਸੀਂ ਇਹਨੂੰ ਵੀ ਬਿਮਾਰੀ ਫੇਫੜੇ ਦੇ ਵਿੱਚ ਜਾ ਕੇ, ਸਾਹ ਦੀ ਨਾਲੀ ਦੇ ਵਿੱਚ ਜਾ ਕੇ ਉਹਦੇ ਸੈੱਲਾਂ ਨੂੰ, ਉਹਦੀ ਕੋਸ਼ਿਕਾਂ ਨੂੰ ਨੁਕਸਾਨ ਕਿਵੇਂ ਕਰਦੀ ਹੈ। ਉਹਦੇ ਵਾਸਤੇ 2 ਸਟੱਡੀ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਇੱਕ ਹਾਈਡ੍ਰੋਕਸੀ ਕਲੋਰੋਕਿਨ, ਹਜੇ ਉਹਨੂੰ ਵਿਗਿਆਨਕ ਤੌਰ ਤੇ ਕਹਿਣਾ ਬਹੁਤ ਔਖਾ ਹੈ ਉਹਦਾ ਭੂਮਿਕਾ। ਦੂਜੀ ਇਹਦੇ ਵਿੱਚ ਹੈਗੀ ਹੈ ਇੱਕ ਕੋਰਟੀਕੋਇਡ ਡਰੱਗ ਦਾ, ਅਸੀਂ ਕਹਿੰਦੇ ਹਾਂ ਉਹ ਕੋਰਟੀਕੋਇਡ ਦੀ ਭੂਮਿਕਾ ਹੀ ਹੈ ਵੀ ਜੇ ਅਰਲੀ ਸਟੇਜ ਤੇ ਉਹ ਦਿੱਤਾ ਜਾਵੇ। ਮੇਰੇ ਆਪਣਾ ਵੀ ਤਜਰਬਾ ਡਾਂਗੂ 'ਚ ਦੇ ਕੇ ਮੈਂ ਦੇਖਿਆ ਹੈ ਕਿ ਉਹਦੇ ਨਾਲ ਵੀ ਇਹ ਜਲਦੀ ਠੀਕ ਹੁੰਦੇ ਨੇ। ਡਾਕਟਰ ਸਾਹਿਬ ਇੱਕ ਛੋਟਾ ਬ੍ਰੇਕ ਲੈ ਰਹੇ ਹਾਂ, ਡਾਕਟਰ ਸਾਹਿਬ ਇੱਕ ਛੋਟਾ ਜਿਹਾ ਬ੍ਰੇਕ ਲੈ ਰਹੇ ਹਾਂ, ਬ੍ਰੇਕ ਤੋਂ ਬਾਅਦ ਵਾਪਿਸ ਆਵਾਂਗੇ। ਸਵਾਲ ਇੱਕ ਹੈਗਾ ਕਿ ਜੇਕਰ ਇਹ ਬਿਮਾਰੀ ਆਪੇ ਠੀਕ ਹੋਣੀ ਹੈ, ਕਈ ਕੇਸਿਸ ਅਜਿਹੇ ਵੀ ਸਾਹਮਣੇ ਆਏ ਨੇ ਜਿਨ੍ਹਾਂ 'ਚ ਠੀਕ ਹੋਣ ਤੋਂ ਬਾਅਦ ਕਰੋਨਾ ਦੀ ਰਿਪੋਰਟ ਨੈਗੇਟਿਵ ਆਉਣ ਤੋਂ ਬਾਅਦ, ਸਾਊਥ ਕੋਰੀਆ ਵਿੱਚ ਹੋਇਆ ਕਿ 50 ਤੋਂ ਵਧੇਰੇ ਲੋਕਾਂ ਦੇ ਵਿੱਚ ਫਿਰ ਪੋਜ਼ਿਟਿਵ ਰਿਪੋਰਟ ਆਈ ਹੈ, ਚਾਈਨਾ ਵਿੱਚ ਵੀ ਇਹੋ ਜਿਹੇ ਕੇਸ ਹੋਏ, ਚਾਈਨਾ ਵਿੱਚ ਵੀ ਇਹੋ ਜਿਹੇ ਕੇਸ ਸਾਹਮਣੇ ਆਏ, ਪਰ ਜ਼ਿਆਦਾ ਕੇਸਿਸ ਨਹੀਂ ਹੈਗੇ। ਹਾਂ, ਪਰ ਵਾਪਸ ਆਉਣਾ ਆਪਣੇ ਆਪ ਵਿੱਚ ਉਹ ਕਿਸ ਚੀਜ਼ ਦਾ ਸਿੰਬਲ ਹੈਗਾ, ਇਸ ਨੂੰ ਸਮਝਾਂਗੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਸਵਾਲ ਇੱਕੋ ਪੁੱਛ ਰਹੇ ਹਾਂ ਕਿ ਕਰੋਨਾ ਦੇ ਖਿਲਾਫ ਲੋਕਡਾਊਨ ਵਾਲੇ ਪਰਹੇਜ਼ ਦੇ ਨਾਲ ਹੋਰ ਕਿਹੜੇ ਕਦਮ ਚੁੱਕਣ ਦੀ ਲੋੜ ਹੈਗੀ ਹੈ? ਡਾਕਟਰ ਗਰਗ ਸਾਡੇ ਨਾਲ ਮੌਜੂਦ ਨੇ। ਡਾਕਟਰ ਗਰਗ, ਜਦੋਂ ਅਸੀਂ ਬ੍ਰੇਕ 'ਤੇ ਗਏ ਸੀ ਤਾਂ ਸਵਾਲ ਇਹ ਸੀਗਾ ਕਿ ਕੁਝ ਲੋਕਾਂ ਦੇ ਵਿੱਚ ਇਹ COVID-19 ਪੋਜ਼ਿਟਿਵ ਟੈਸਟ ਜਿਹੜਾ ਹੈਗਾ ਉਹ ਰਿਪੀਟ ਹੋਇਆ, ਨੈਗੇਟਿਵ ਹੋਣ ਤੋਂ ਬਾਅਦ ਰਿਪੀਟ ਹੋਇਆ, ਉਸ ਸਿਚੁਏਸ਼ਨ ਨੂੰ ਕਿਵੇਂ ਸਮਝੀਏ ਸੀ? ਸਾਊਥ ਕੋਰੀਆ ਤੋਂ ਵੀ ਅਜਿਹੇ ਕੇਸਿਸ ਆਏ ਨੇ, ਚਾਈਨਾ ਤੋਂ ਵੀ ਆਏ ਨੇ। ਹਾਂ ਗਗਨ ਜੀ, ਇਹ ਇਸ ਤਰ੍ਹਾਂ ਹੈ ਬਈ, ਜਿਹੜਾ COVID-19 ਹੈ ਇਹ ਵਾਇਰਸ ਦੀਆਂ 2-3 ਸਟ੍ਰੇਨਸ ਨੇ, ਇਹ ਬੜੀ ਛੇਤੀ ਆਪਣੇ ਆਪ ਨੂੰ ਬਦਲਦਾ। ਇਹ ਕੋਵਿਡ ਕੋਈ ਨਵਾਂ ਨਹੀਂ ਸੀ, ਇਸ ਕਰਕੇ ਉਹਨੂੰ ਨਿਊ ਕਰੋਨਾ ਤਾਂ ਕਹਿੰਦੇ। 2003 'ਚ ਪਹਿਲਾਂ ਆਇਆ ਸੀ, 1995 'ਚ ਵੀ ਆਇਆ ਸੀ, 2003 'ਚ ਵੀ, ਫਿਰ ਸਾਰਸ ਮਰਸ ਦੇ ਰੂਪ 'ਚ ਵੀ ਇਹ ਆਇਆ। ਤੇ ਕੋਵਿਡ ਇਹ ਨਵਾਂ ਕਰੋਨਾ ਜਿਹੜਾ ਇਹ ਨਵਾਂ ਰੂਪ ਹੈ ਵਾਇਰਸ ਦਾ, ਇਹਦੀਆਂ ਵੀ 2-3 ਸਟ੍ਰੇਨਸ ਨੇ ਤੇ ਹੋਰ ਵੀ ਸਟ੍ਰੇਨਸ ਹੋ ਸਕਦੀਆਂ ਨੇ। ਤੇ ਜਿਹੜੀ ਇਹਦੇ ਇਸੇ ਕਰਕੇ ਇਹਦੇ ਟੀਕੇ ਦੀ ਵੀ ਡਿਫੀਕਲਟੀ ਇਹ ਆਉਂਦੀ ਹੈ ਕਿ ਉਹਦੇ ਨਾਲ ਕਿੰਨੀ ਕੁ ਇਮਿਊਨਿਟੀ ਹੋਏਗੀ, ਜਿਵੇਂ ਜਿਹੜਾ ਜ਼ੁਕਾਮ ਦਾ ਟੀਕਾ ਤਕਰੀਬਨ ਹਰ ਸਾਲ ਲਵਾਉਣਾ ਪੈਂਦਾ, ਤੇ ਉਹਦੇ ਵਿੱਚ ਇਹ ਦਿੱਕਤਾਂ ਹੈਗੀਆਂ ਨੇ। ਨੈਗੇਟਿਵ ਹੋਣ ਤੋਂ ਬਾਅਦ ਪੋਜ਼ਿਟਿਵ ਦੁਬਾਰਾ ਇਨਫੈਕਸ਼ਨ ਹੋ ਸਕਦੀ ਹੈ, ਪਰ ਉਹ ਬੜੀ ਰੇਅਰ ਹੈ, ਕੋਈ ਐਂ ਨਹੀਂ ਹੈ ਵੀ ਬਹੁਤ ਜ਼ਿਆਦਾ ਹੋਏਗੀ। ਜਦ ਤੁਸੀਂ ਸਮਾਜ ਦੇ ਵਿੱਚ ਜਿਹੜਾ ਦੱਖਣੀ ਕੋਰੀਆ ਦਾ ਕੰਟਰੋਲ ਹੈ ਉਹਦਾ ਜੇ ਤੁਸੀਂ ਮਾਡਲ ਦੇਖੋ ਤਾਂ ਦੱਖਣੀ ਕੋਰੀਆ ਦੇ ਵਿੱਚ 2 ਨੰਬਰ 'ਤੇ ਸੀ ਉਹ ਦੇਸ਼, ਤੇ ਅੱਜ ਉਹ 17ਵੇਂ ਨੰਬਰ 'ਤੇ ਹੈ ਦੁਨੀਆਂ ਦੇ ਵਿੱਚ। ਤੇ ਉੱਥੇ 5,000 ਕੇਸ ਸੀ ਫਰਵਰੀ ਦੇ ਵਿੱਚ, ਅੱਜ ਸਿਰਫ ਉੱਥੇ 10-11,000 ਕੇਸ ਹੈ। ਸੋ ਇਸ ਕਰਕੇ ਉਹਨਾਂ ਨੇ ਕਾਫੀ ਤਰੀਕੇ ਨਾਲ, ਮੌਤਾਂ ਵੀ ਘੱਟ ਨੇ, ਕੇਸ ਵੀ ਘੱਟ ਨੇ, ਤੇ ਉਹਨਾਂ ਨੇ ਰੋਕਿਆ ਵੀ ਹੈ। ਜੇ ਦੁਬਾਰਾ ਹੋ ਸਕਦਾ ਕੋਈ ਖਾਸ ਗੱਲ ਨਹੀਂ ਹੈ, ਇਹਦੇ ਤੋਂ ਘਬਰਾਉਣ ਦੀ ਗੱਲ ਨਹੀਂ ਹੈ, ਉਹ ਤਾਂ ਦੁਬਾਰਾ ਜੇ ਉਹਨੂੰ। ਡਾਕਟਰ ਸਾਹਿਬ, 8-10 ਦਿਨ ਪਹਿਲਾਂ ਇੱਕ ਸਟੱਡੀ ਆਈ ਸੀ, ਹਾਲਾਂਕਿ ਬਹੁਤ ਸਟੱਡੀ ਸੀ ਤੇ ਹੋਣੀ ਹੈ, ਉਹਦੇ ਵਿੱਚ 14% ਦੱਸਿਆ ਗਿਆ ਸੀਗਾ ਕਿ ਵਾਪਸੀ ਹੋ ਸਕਦੀ ਹੈ, ਉਸ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਦੇਖੋ ਜਿੱਥੋਂ ਤੱਕ ਸਵਾਲ ਹੈ ਅਜੇ ਕਰੋਨਾ ਦੇ ਬਾਰੇ ਨਾ, ਬਿਲਕੁਲ ਇਹ ਜਿਹੜਾ ਨਵਾਂ ਕਰੋਨਾ ਇਹ ਬਿਲਕੁਲ ਨਵਾਂ ਹੈ ਸਾਰੀ ਮੈਡੀਕਲ ਵਰਲਡ ਵਾਸਤੇ ਵੀ, ਵਿਗਿਆਨਕ ਦੁਨੀਆ ਵਾਸਤੇ ਵੀ। ਉਹਦੇ ਵਿੱਚ ਜਿੰਨੇ ਵੀ ਦਾਅਵੇ ਨੇ ਅਜੇ ਮੈਡੀਕਲ ਤੌਰ 'ਤੇ ਵਿਗਿਆਨਕ ਤੌਰ 'ਤੇ ਉਨੇ ਪੁਖਤਾ ਨਹੀਂ ਹੈਗੇ। ਜਿਹੜਾ ਮੈਂ ਹਾਈਡਰੋਕਸੀ ਕਲੋਰੋਕਿਨ ਕਹਿਣਾ ਇਹਦਾ ਵੀ ਕੋਈ ਪੁਖਤਾ ਨਹੀਂ ਹੈ, ਪਰ ਇੱਕ ਤਰੀਕੇ ਨਾਲ ਜਦ ਅਸੀਂ ਨਕਸ਼ੇ ਨੂੰ ਦੇਖਦੇ ਹਾਂ ਕਿ ਵੀ ਦੁਨੀਆਂ ਦੇ ਵਿੱਚ ਜਿੱਥੇ ਮਲੇਰੀਆ ਜ਼ਿਆਦਾ ਉੱਥੇ ਕਰੋਨਾ ਘੱਟ ਹੈ, ਅਤੇ ਜਿੱਥੇ ਕਰੋਨਾ ਜ਼ਿਆਦਾ ਹੈ ਉੱਥੇ ਮਲੇਰੀਆ ਨਹੀਂ ਸੀ, ਇਹਦਾ ਮਤਲਬ ਕੋਈ ਕ੍ਰੋਸ ਇਮਿਊਨਿਟੀ ਹੈਗੀ ਹੈ। ਅਤੇ ਉਹ ਅਫਰੀਕਾ ਦੇ ਵਿੱਚ, ਲੈਟਿਨ ਅਮਰੀਕਾ, ਦੱਖਣੀ ਅਮਰੀਕਾ ਦੇ ਵਿੱਚ ਅਤੇ ਏਸ਼ੀਆ ਦੇ ਵਿੱਚ ਜਿਵੇਂ ਭਾਰਤ ਹੈ, ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਇਹਨਾਂ ਮੁਲਕਾਂ ਦੇ ਵਿੱਚ ਇਹਦੀ ਜੇ ਇਮਿਊਨਿਟੀ ਹੈਗੀ ਹੈ, ਇਹਨੂੰ ਰੋਗ ਰੋਧਕਤਾ ਹੈਗੀ ਹੈ, ਤਾਂ ਫਿਰ ਜਿਹੜੀ ਹਾਈਡਰੋਕਸੀ ਕਲੋਰੋਕਿਨ ਹੈ ਉਹ ਵੀ ਕੰਮ ਆ ਸਕਦੀ ਹੈ, ਕਿਉਂਕਿ ਮਲੇਰੀਆ ਦੇ ਕ੍ਰੋਸ ਕਿਤੇ ਨਾ ਕਿਤੇ ਇਹਦਾ ਹੈਗਾ। ਪਰ ਇਹਨੂੰ ਵਿਗਿਆਨਕ ਅਜੇ ਤੱਕ ਕਿਸੇ ਨੇ ਨਹੀਂ ਮੰਨਿਆ, ਹਾਲਾਂਕਿ ਦਵਾਈ ਇਹ ਵਰਤ ਰਹੇ ਨੇ ਲੋਕ, ਪ੍ਰਿਵੈਂਟਿਵ ਤੌਰ 'ਤੇ ਵੀ ਵਰਤ ਰਹੇ ਨੇ। ਸਿਰਫ ਇੱਕੋ ਸਟੱਡੀ ਹੋਈ ਹੈ ਇਹਦੇ 'ਤੇ, ਦੋ ਹੋਈਆਂ ਨੇ, ਬਲਕਿ ਇੱਕ ਰਾਜਸਥਾਨ 'ਚ ਕਿਸੇ ਨੇ ਕਰੀ ਸੀ, ਉਹਨੇ ਵੀ ਹਾਈਡਰੋਕਸੀ ਕਲੋਰੋਕਿਨ ਉਹਨੇ ਇਕੱਲੀ ਦੀ ਕਰੀ ਸੀ। ਪਰ ਜਿਹੜਾ ਇੱਥੇ ਨਿਊਯਾਰਕ ਦੇ ਲਾਗੇ ਕਾਉਂਟੀ ਹੈ ਉਹਦੇ ਵਿੱਚ 400 ਮਰੀਜ਼ਾਂ ਦਾ ਉਹਨੇ ਇਲਾਜ ਕਰਿਆ ਹਾਈਡਰੋਕਸੀ ਕਲੋਰੋਕਿਨ, ਅਜ਼ਿਥਰੋਮਾਈਸੀਨ ਅਤੇ ਜ਼ਿੰਕ ਸਲਫੇਟ ਨਾਲ। ਹਾਲਾਂਕਿ ਜਿਹੜੀ ਹਾਈਡਰੋਕਸੀ ਕਲੋਰੋਕਿਨ ਅਤੇ ਅਜ਼ਿਥਰੋਮਾਈਸੀਨ ਹੈ ਇਹ ਦਿਲ ਦੇ ਉੱਤੇ ਦੋਨਾਂ ਦਾ ਮਾੜਾ ਅਸਰ ਪੈਂਦਾ ਹੈ, ਅਤੇ ਜੇ ਦੋਨੇ ਇਕੱਠੀਆਂ ਹੋ ਜਾਣ ਤਾਂ ਹੋਰ ਜ਼ਿਆਦਾ ਮਾੜਾ ਹੋ ਜਾਂਦਾ ਹੈ। ਉਹਦੇ ਉੱਤੇ ਵੀ ਲੋਕਾਂ ਦੇ ਹੈਗੇ ਨੇ ਕਮੈਂਟ, ਪਰ ਮੈਂ ਇੱਕ ਮਾਹਰ ਨਾਲ ਗੱਲ ਕਰ ਰਿਹਾ ਸੀ, ਉਹਨੂੰ ਮੈਂ ਆਖਿਆ ਵੀ ਇਹਦਾ ਤਾਂ ਦਿਲ 'ਤੇ ਅਸਰ ਪੈ ਸਕਦਾ। ਉਹ ਕਹਿੰਦਾ ਜੀ ਜਿਹੜਾ ਮਰੀਜ਼ ਵੈਂਟੀਲੇਟਰ 'ਤੇ ਪਿਆ ਮਰਨ ਵਾਲਾ ਹੈ, ਉਹਦੇ 'ਚ ਤਾਂ ਰਿਸਕ ਲੈਣਾ ਹੀ ਪਊਗਾ, ਅਤੇ ਅਸੀਂ ਰਿਸਕ ਲੈਂਦੇ ਹਾਂ ਵੀ ਚਲੋ ਬਚਾਉਣ ਵਾਸਤੇ ਕੋਸ਼ਿਸ਼ ਤਾਂ ਕਰਨੀ ਹੋਈ ਹੈ। ਸੋ ਇਸ ਕਰਕੇ ਜਿਹੜਾ ਦੁਬਾਰਾ ਹੋਣ ਦੀ ਗੱਲ ਹੈ, ਜਿਹੜੇ ਕਹਿੰਦੇ 14% ਨੂੰ ਦੁਬਾਰਾ ਹੋ ਜੂ, 15% ਨੂੰ ਦੁਬਾਰਾ ਹੋ ਜੂ, ਮੈਨੂੰ ਲੱਗਦਾ ਵੀ ਇਹ ਅਜੇ ਬੜੀਆਂ ਸਮੇਂ ਤੋਂ ਪਹਿਲਾਂ ਦੀਆਂ ਗੱਲਾਂ ਨੇ। ਚਲੋ ਠੀਕ ਹੈ ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਆਈ ਸੀ ਐਮ ਆਰ ਦੀ ਇੱਕ ਸਟੱਡੀ ਹੈਗੀ ਹੈ ਸਰ, ਡਾਕਟਰ ਸਾਹਿਬ ICMR ਦੀ ਸਰ ਸਟੱਡੀ ਇਹ ਕਹਿੰਦੀ ਹੈ, ਇੱਕ ਰਿਸਰਚ ਕਹਿੰਦੀ ਹੈ ਕਿ 40 ਮਰੀਜ਼ ਆ ਜਿਹਨਾਂ ਦੇ ਵਿੱਚ ਇਹੋ ਜਿਹੇ ਲੱਛਣ ਪਾਏ ਗਏ ਹੈ, ਪਰ ਉਹਨਾਂ ਦੀ ਕੋਈ ਟਰੈਵਲ ਹਿਸਟਰੀ ਜਾਂ ਕਿਸੇ ਨਾਲ ਸੰਪਰਕ ਵਾਲਾ ਇਤਿਹਾਸ ਹਿਸਟਰੀ ਉਹਨਾਂ ਕੋਲ ਨਹੀਂ ਹੈਗੀ, ਇਹਦਾ ਮਤਲਬ ਕੀ ਹੈ ਸਰ? ਦੇਖੋ ਇਹਦਾ ਮਤਲਬ ਸਿੱਧਾ ਹੀ ਇਹ ਹੈ ਵੀ ICMR ਨੇ ਦੀ ਸਟੱਡੀ ਨੂੰ ਆਪਾਂ ਨਾ ਤਾਂ ਕਰ ਨਹੀਂ ਸਕਦੇ, ਪਰ ਮਰੀਜ਼ ਨੇ ਕਿੰਨਾ ਕੁ ਦੱਸਿਆ ਵੀ ਉਹਦਾ ਕਰੋਨਾ, ਜਿਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਉਹਦਾ ਸੰਪਰਕ ਗਾਹਾਂ ਕਿੱਥੇ ਆਇਆ, ਉਹਨੂੰ ਪਤਾ ਹੀ ਨਾ ਹੋਵੇ। ਫਰਜ਼ ਕਰੋ ਮੈਂ ਤੁਰਿਆ ਜਾ ਰਿਹਾ, ਮੇਰੇ ਲਾਗੋਂ ਦੀ ਕਰੋਨਾ ਦਾ ਇਨਫੈਕਟਡ ਜਾ ਰਿਹਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹਨਾਂ ਨੂੰ ਕਰੋਨਾ ਸੀਗਾ, ਸੋ ਮੈਂ ਕਹਾਂਗਾ ਜੀ ਮੈਂ ਤਾਂ ਕਿਸੇ ਦੇ ਸੰਪਰਕ 'ਚ ਨਹੀਂ ਆਇਆ। ਇਸ ਤਰ੍ਹਾਂ ਦੇ ਪੇਸ਼ੈਂਟ ਕਰਕੇ ਇਸ ਸਟੱਡੀ ਦੇ ਉੱਤੇ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਕਿ ਬਿਨਾਂ ਕਿਸੇ ਦੇ ਸੰਪਰਕ 'ਚ ਆਏ ਅਜੇ ਤੱਕ ਇਹ ਕਰੋਨਾ ਦਾ ਫੈਲਣ ਦੇ ਸਰ ਫਿਰ ਤਾਂ ਔਖਾ ਹੋ ਜਾਊਗਾ ਨਾ, ਫਿਰ ਤਾਂ ਔਖਾ ਹੋ ਜੂ ਸਰਕਾਰਾਂ ਲਈ, ਪ੍ਰਸ਼ਾਸਨ ਲਈ ਵੀ ਔਖਾ ਹੋ ਜੂਗਾ, ਜਦੋਂ ਅਸੀਂ ਸੱਚ ਨਹੀਂ ਦੱਸਾਂਗੇ ਫਿਰ ਤਾਂ ਉਹਨਾਂ ਲਈ ਵੀ ਔਖਾ ਹੋ ਜੂਗਾ ਸਰ। ਬਿਲਕੁਲ ਔਖਾ ਹੋਏਗਾ, ਮੈਂ ਇਹ ਮੰਨਦਾ, ਤਾਂ ਹੀ ਤਾਂ ਅਸੀਂ ਉੱਥੇ ਜਿਹੜਾ ਅਸੀਂ ਕਹਿੰਦੇ ਹਾਂ ਜਿਹੜੀ ਕੁਆਰੰਟਾਈਨ ਕਰਨ ਵਾਸਤੇ ਘਰ ਘਰ ਉਹ ਕਰਨਾ ਹੈ, ਉਹਦਾ ਪਤਾ ਲੱਗ ਜਾਏਗਾ, ਕਿਉਂਕਿ ਇੱਕ ਬੰਦਾ ਨਹੀਂ ਕਰਦਾ, ਦੱਸੇਗਾ ਦੂਜਾ ਦੱਸੇਗਾ, ਜਿੰਨਾ ਅਸੀਂ ਪਹਿਲਾਂ ਇਹ ਤਾਂ ਪਤਾ ਕਰੀਏ ਨਾ। ਇਸੇ ਕਰਕੇ ਹੈ ਵੀ ਜੇ ਕਰੋਨਾ ਦੇ ਮਰੀਜ਼ ਤੁਰੇ ਫਿਰਦੇ ਨੇ, 2 ਤੋਂ 14 ਦਿਨ 'ਚ ਸਿਮਟਮ ਅਪੀਅਰ ਹੋਣੇ ਨੇ, ਉਹਨੂੰ ਮਰੀਜ਼ ਨੂੰ ਵੀ ਨਹੀਂ ਪਤਾ ਵੀ ਮੈਂ ਮਰੀਜ਼ ਹਾਂ, ਦੂਜੇ ਨੂੰ ਕੀ ਪਤਾ ਹੋਣਾ। ਸੋ ਇਸ ਕਰਕੇ ਆਪਾਂ ਨੂੰ ਹੁਣ ਹੋਇਆ ਨਹੀਂ ਹੈ। ਡਾਕਟਰ ਸਾਹਿਬ ਇਹ ਕੇਸ ਜਿਹੜਾ ਹੈਗਾ, ਡਾਕਟਰ ਸਾਹਿਬ ਇਹ ਜਿਹੜਾ ਕੇਸ ਹੈ ਨਾ, ਇੱਕ ਕੇਸ ਪੰਜਾਬ ਤੋਂ ਵੀ ਸਾਹਮਣੇ ਆਇਆ ਇਸ ਤਰ੍ਹਾਂ ਦਾ, ਲੁਧਿਆਣਾ ਤੋਂ ਇੱਕ ਲੇਡੀ ਦਾ ਕੇਸ ਸਾਹਮਣੇ ਆਇਆ ਸੀ ਜਿਸਦੀ ਕੋਈ ਹਿਸਟਰੀ ਨਹੀਂ ਸੀਗੀ, ਔਰ ਉਹ ਪਬਲਿਕ ਪਲੇਸ ਤੇ ਗਈ ਸੀਗੀ, ਉਹਦੇ ਅੰਦਰ ਇਹ ਸਿੰਪਟਮ ਸੀ। ਹਿਸਟਰੀ ਜਿਹੜੀ ਹੈ 100% ਕਰੈਕਟ ਨਹੀਂ ਹੁੰਦੀ, ਮਰੀਜ਼ ਨੂੰ ਪਤਾ ਨਹੀਂ ਹੁੰਦਾ। ਤੁਸੀਂ ਦੇਖੋ ਜਿਹੜੀ ਉਹ ਆਈ ਸੀ ਲੜਕੀ ਉੱਥੋਂ ਗੀਤ ਗਾਉਣ ਵਾਲੀ, ਕੀ ਨਾਂ ਉਸਦਾ, ਕਨਿਕਾ ਕਪੂਰ, ਕਨਿਕਾ ਜੋ ਵੀ ਹੈ, ਮੈਨੂੰ ਨਾਮ ਨਹੀਂ ਯਾਦ ਰਹਿੰਦੇ, ਤੇ ਉਸ ਨੂੰ ਵੀ ਪਤਾ ਨਹੀਂ ਸੀ ਵੀ ਉਹਨੂੰ ਕਰੋਨਾ ਹੈਗਾ, ਉਹ ਜਾਂਦੀ ਰਹੀ ਮਜ਼ਾਕ, ਉਹਦਾ 5 ਵਾਰੀ ਟੈਸਟ ਹੋਏ ਤੋਂ ਬਾਅਦ ਫਿਰ ਪਤਾ ਲੱਗਿਆ ਨੈਗੇਟਿਵ ਹੋਈ ਹੈ। ਸੋ ਐ ਨਹੀਂ ਹੁੰਦਾ, ਬੰਦੇ ਨੂੰ ਨਹੀਂ ਪਤਾ ਹੁੰਦਾ, 2 ਤੋਂ 14 ਦਿਨ ਤੱਕ ਦੇ ਸਿਮਟਮ ਨਹੀਂ ਹੈਗੇ, ਫਿਰ ਤਾਂ ਬਿਲਕੁਲ ਹੀ ਨਹੀਂ ਪਤਾ। ਪਰ ਜੇ ਸਿਮਟਮ ਹੋ ਵੀ ਗਏ, ਕਿਸੇ ਬੰਦੇ ਨੂੰ ਖਾਂਸੀ ਹੋਈ, ਬੁਖਾਰ ਹੋਇਆ, ਉਹ ਕਹਿੰਦਾ ਸ਼ਾਇਦ ਮਾਮੂਲੀ ਬੁਖਾਰ ਉੱਦਾਂ ਹੀ ਹੋਵੇ। ਸੋ ਇਸ ਕਰਕੇ ਇਹ ਕਹਿਣਾ ਕਿ ਇਹ ਬਿਨਾਂ ਸੰਪਰਕ ਦੇ ਹੋਇਆ ਹੈ, ਇਹ ਬੜਾ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਇਹ ਅਜੇ ਹੋਰ ਲੰਬੀਆਂ ਸਟੱਡੀਜ਼ ਤੋਂ ਬਾਅਦ ਪਤਾ ਲੱਗੇਗਾ। ਇਹੋ ਜਿਹੀਆਂ ਸਟੱਡੀਜ਼ ਮੈਨੂੰ ਲੱਗਦਾ ਵੀ ICMR ਵੀ ਜਿਹੜੀਆਂ ਕਰਕੇ ਇਹਦੇ ਜ਼ਿਆਦਾ ਇੱਦਾਂ ਦੀ ਮਹਾਂਮਾਰੀ ਫੈਲੀ ਹੋਵੇ, ਉਦੋਂ ਸਟੱਡੀ ਉਹ ਦੇਣੀ ਚਾਹੀਦੀ ਹੈ ਜਿਹੜੀ ਬਹੁਤ ਜ਼ਿਆਦਾ ਪੁਖਤਾ ਹੋਵੇ, ਜਿਹਦੇ ਡਾਕੂਮੈਂਟਡ ਪਰੂਫ ਹੋਣੇ ਵੀ ਬਿਲਕੁਲ ਕਿਤੇ ਨਹੀਂ ਗਿਆ, ਉਹਨਾਂ ਨੇ ਕਿਤੇ ਇਹੋ ਜਿਹੇ ਰੱਖੇ ਨੇ ਮਰੀਜ਼, ਉਹ ਬੰਦੇ ਜਿਹੜੇ ਬੰਦੇ ਜਮਾਂ ਹੀ ਨਾ ਕਿਸੇ ਦੇ ਨਾਲ ਬਾਹਰੋਂ ਹੀ ਨਾ ਨਿਕਲੇ ਹੋਣ ਕਿਤੋਂ, ਵੀ ਜੇ ਅਸੀਂ ਤਾਂ ਇੱਥੇ 10 ਦਿਨ ਬੈਠੇ ਰਹੇ ਹਾਂ, 15 ਦਿਨ 20 ਦਿਨ ਮਹੀਨੇ ਤੋਂ ਜਿੱਦਣ ਦਾ ਕਰੋਨਾ ਫੈਲਿਆ, ਅਸੀਂ ਕਿਤੇ ਨਹੀਂ ਗਏ, ਇੱਥੇ ਕੋਈ ਮਰੀਜ਼ ਆਇਆ ਨਹੀਂ, ਫਿਰ ਉਹਨੂੰ ਕਰੋਨਾ ਹੋਵੇ ਫਿਰ ਤਾਂ ਆਪਾਂ ਮੰਨ ਲਈਏ। ਜੇ ਉਹ ਬਾਹਰ ਤੁਰਦੇ ਫਿਰਦੇ ਰਹੇ ਨੇ, ਉਹਨਾਂ ਨੂੰ ਕਹਿਣਾ ਵੀ ਉਹ ਸੰਪਰਕ ਨਹੀਂ ਹੈਗੇ, ਤਾਂ ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ। ਇਸੇ ਕਰਕੇ ਤਾਂ ਮੈਂ ਕਹਿ ਰਿਹਾ ਵੀ ਸੰਪਰਕ ਜਿਹੜੇ ਜਦ ਸਮਾਜ 'ਚ ਫੈਲ ਜਾਣਗੇ, ਜੇ ਜਿੱਦੇ ਸਮਾਜ 'ਚ ਫੈਲ ਗਏ ਲੋਕਾਂ ਨੂੰ ਪਤਾ ਹੀ ਨਹੀਂ ਲੱਗੇਗਾ
ਫਿਰ ਕਰੋਨਾ ਤੇਜ਼ੀ ਨਾਲ ਫੈਲੇਗਾ। ਇਸ ਕਰਕੇ ਉਹਨਾਂ ਨੂੰ ਜਿੰਨਾ ਚਿਰ ਲੋਕਡਾਊਨ ਹੈ ਉਨਾ ਚਿਰ ਘਰਾਂ ਦੇ ਵਿੱਚ ਹੀ ਉਹਨਾਂ ਨੂੰ ਆਈਡੈਂਟੀਫਾਈ ਕਰਿਆ ਜਾਵੇ, ਸ਼ਨਾਖਤ ਕਰਕੇ ਉਹਨਾਂ ਸਾਰਿਆਂ ਨੂੰ ਕੁਆਰੰਟਾਈਨ ਕਰਨਾ, ਜਿਨ੍ਹਾਂ ਦੇ ਸਿਮਟਮ ਨੇ ਉਹਨਾਂ ਦੇ ਟੈਸਟ ਕਰਨੇ, ਜਿਨ੍ਹਾਂ ਦੀ ਸੰਭਾਵਨਾ ਉਹਨਾਂ ਦੇ ਟੈਸਟ ਕਰਨੇ, ਟੈਸਟ ਮੈਸਿਵ ਲੈਵਲ 'ਤੇ ਕਰਨੇ ਚਾਹੀਦੇ ਨੇ, ਕੁਆਰੰਟਾਈਨ ਵੀ ਕਰਨਾ ਚਾਹੀਦਾ ਅਤੇ ਉਸ ਤੋਂ ਬਾਅਦ ਆਈਸੋਲੇਸ਼ਨ ਅਤੇ ਟ੍ਰੀਟਮੈਂਟ ਦੀ ਲੋੜ ਹੈ। ਅਤੇ ਮੈਨੂੰ ਲੱਗਦਾ ਵੀ ਸਾਡਾ ਹੈਲਥ ਸਿਸਟਮ ਜਿਹੜਾ ਹੈ, ਸਾਡੇ ਦੇਸ਼ ਦਾ ਖਾਸ ਕਰਕੇ ਜਿਹੜਾ ਜਨਤਕ ਸਿਹਤ ਸਿਸਟਮ ਹੈ, ਇਹ ਅਜੇ ਵੀ ਤਕੜਾ, ਪਰ ਇਹਨਾਂ ਨੂੰ ਜੇ ਤੁਸੀਂ ਮਾਸਕ, ਗਾਊਨ ਜਾਂ ਜਿਹੜਾ ਅਸੀਂ ਸੁਪਰੀਮ ਕੋਰਟ 'ਚ ਕਿਹਾ ਵੀ ਆ PPE ਕਿੱਟ ਦਿਆਂਗੇ, ਜੋ ਕਿੱਟਾਂ ਹੀ ਨਹੀਂ ਅਸੀਂ ਲੈ ਕੇ ਦੇਵਾਂਗੇ, ਫਿਰ ਸ਼ਾਇਦ ਫੌਜ ਹੈ ਜਿਹੜੀ ਉਹ ਜ਼ਿਆਦਾ ਦੇਰ ਲੜ ਨਹੀਂ ਪਾਏਗੀ। ਸਾਨੂੰ ਲੋਕਾਂ 'ਚੋਂ ਭੈਅ ਕੱਢ ਦੇਣਾ ਚਾਹੀਦਾ, ਸਹਿਮ ਕੱਢ ਦੇਣਾ ਚਾਹੀਦਾ। ਸਹਿਮ ਕੱਢਣ ਦਾ ਵੀ ਇਹੀ ਤਰੀਕਾ ਕਿ ਜਦ ਲੋਕ ਕੰਮ 'ਤੇ ਆ ਜਾਣਗੇ, ਜਿਹੜੇ ਬੰਦੇ ਸੰਪਰਕ ਨੇ, ਜਿਹੜੇ ਬੰਦਿਆਂ ਤੋਂ ਸ਼ੱਕ ਹੈ ਕਰੋਨਾ ਹੋਣ ਦਾ, ਉਹਨਾਂ ਸਾਰਿਆਂ ਨੂੰ ਅਸੀਂ ਕੁਆਰੰਟਾਈਨ ਕਰ ਦਿਆਂਗੇ, ਤਾਂ ਫਿਰ ਬਾਕੀਆਂ ਦੇ ਬਾਕੀ ਕੰਮ 'ਤੇ ਆ ਸਕਦੇ ਨੇ ਅਤੇ ਕੰਮ ਕਰਦੇ ਰਹਿਣਗੇ। ਅਤੇ ਬਾਕੀ ਇਹ ਹੈ ਵੀ ਸਮਾਜ 'ਚ ਹੌਲੀ ਹੌਲੀ ਇਹਦੀ ਇਮਿਊਨਿਟੀ ਵੀ ਵੱਧਦੀ ਜਾਣੀ, ਇਹ ਅਸੀਂ ਹਰਡ ਇਮਿਊਨਿਟੀ ਕਹਿੰਦੇ ਹਾਂ। ਡਾਕਟਰ ਸਾਹਿਬ ਨੇ ਬੜੀ ਪੋਜ਼ਿਟਿਵ ਗੱਲ ਕਹੀ ਹੈ ਕਿ ਸਾਡੇ ਕੋਲੇ ਪੋਟੈਂਸ਼ੀਅਲ ਹੈਗਾ। ਤੇ ਪੋਜ਼ਿਟਿਵ ਇਹ ਵੀ ਹੈਗਾ ਕਿ ਅਸੀਂ ਜਿਹੜਾ ਹੈਗਾ ਕਈ ਕੇਸਿਸ ਅਜਿਹੇ ਵੀ ਹੋਣਗੇ, ਕਿਉਂਕਿ ਇੰਡੀਆ ਵਿੱਚ ਇਹ ਕਿਹਾ ਜਾਂਦਾ ਹੈ ਇੱਕ ਜਿਹੜਾ ਇੱਕ ਸੋਚ ਸੀਗੀ ਕਿ ਇੰਡੀਅਨ ਜਿਹੜੇ ਲੋਕ ਨੇ ਉਹਨਾਂ ਦੀ ਇਮਿਊਨਿਟੀ ਵੈਸੇ ਹੀ ਮੌਸਮ ਦੀ ਵਜ੍ਹਾ ਕਰਕੇ, ਉਹਨਾਂ ਦੇ ਆਪਣੇ ਹਾਲਾਤਾਂ ਕਰਕੇ ਵੈਸੇ ਵੀ ਬਾਕੀ ਦੁਨੀਆ ਦੇ ਮੁਕਾਬਲੇ ਅਸੀਂ ਇਹ ਮਿਲ ਲੈਂਦੇ ਸੀ ਬਹੁਤ ਜ਼ਿਆਦਾ ਸਟਰੋਂਗ ਹੈਗੀ ਹੈ। ਸੋ ਉਹ ਵੀ ਸ਼ਾਇਦ ਡਿਵੈਲਪ ਹੋ ਸਕਦੀ ਹੈ ਕਿਤੇ ਨਾ ਕਿਤੇ ਆਣ ਕੇ। ਬਿਲਕੁਲ, ਡਾਕਟਰ ਗਰਗ ਬਿਹਤਰ ਦੱਸ ਸਕਦੇ ਮੈਨੂੰ ਲੱਗਦਾ। ਨਹੀਂ, ਮੈਨੂੰ ਇਹ ਲੱਗਦਾ ਨਹੀਂ ਹੈ ਵੀ ਜੇ ਇਕੱਲੇ ਇੰਡੀਆ ਦੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਿੱਥੇ ਜਿੱਥੇ ਮਲੇਰੀਆ ਨਹੀਂ ਫੈਲਦਾ, ਜੇ ਇੰਡੀਆ ਦੀ ਇੰਨੀ ਤਕੜੀ ਹੈ ਫਿਰ ਸਾਊਥ ਅਫਰੀਕਾ 'ਚ ਦਾ ਕੇਸ ਜ਼ਿਆਦਾ ਹੋਣੇ ਚਾਹੀਦੇ, ਸਾਊਥ ਅਫਰੀਕਾ 'ਚ ਕਿਉਂ ਘੱਟ ਨੇ? ਨਹੀਂ ਡਾਕਟਰ ਸਾਹਿਬ, ਇਹ ਸੋਚ ਫੈਲਾਈ ਜਾ ਰਹੀ ਸੀਗੀ, ਇਹ ਸੋਚ ਵੀ ਆਈ ਸੀਗੀ ਪੂਰੀ ਦੁਨੀਆ 'ਚ। ਨਹੀਂ ਨਹੀਂ, ਸਾਡੇ ਤਾਂ 6700 ਕੇਸ ਆ, ਲੈਟਿਨ ਅਮਰੀਕਾ 'ਚ ਤਾਂ ਕਿਤੇ 2 ਨੇ ਕਿਤੇ 4 ਨੇ। ਐ ਨਹੀਂ ਹੈ ਇਮਿਊਨਿਟੀ ਜਿਹੜੀ ਹੈ ਮਲੇਰੀਆ ਨੂੰ ਕ੍ਰੋਸ ਇਮਿਊਨਿਟੀ ਹੈ, ਇਹ ਕੋਈ ਇੰਡੀਆ ਦਾ ਕੋਈ ਜੀਨ ਨਹੀਂ ਹੈ। ਇਹ ਗੱਲ ਕਹਿਣੀ ਕਿ ਸ਼ਾਇਦ ਇੰਡੀਅਨਾਂ ਦੀ ਠੀਕ ਹੈ, ਸ਼ਾਇਦ ਹਿੰਦੂਆਂ ਦੀ ਇਮਿਊਨਿਟੀ ਜ਼ਿਆਦਾ ਹੈ, ਮੁਸਲਮਾਨਾਂ ਦੀ ਘੱਟ ਹੈ, ਇਹ ਮੈਨੂੰ ਲੱਗਦਾ ਅਸੀਂ ਜਿਹੜਾ ਵਿਗਿਆਨ ਹੈ ਨਾ ਉਹਨੂੰ ਵਿਸ਼ਵਾਸ ਜਾਂ ਫਿਰਕਾ ਪ੍ਰਸਤੀ ਦੇ ਰੰਗ ਦਿੰਦੇ ਹਾਂ। ਇਮਿਊਨਿਟੀ ਸਾਰੇ ਇਹਨਾਂ ਮੁਲਕਾਂ ਦੀ ਜ਼ਿਆਦਾ ਹੈ। ਚਲੋ ਡਾਕਟਰ ਸਾਹਿਬ, ਇੱਕ ਬ੍ਰੇਕ ਲੈ ਲਈਏ, ਇੱਕ ਬ੍ਰੇਕ ਲੈ ਲਈਏ। ਤੁਸੀਂ ਬਹੁਤ ਜਿਹੜੇ ਅੰਧ ਵਿਸ਼ਵਾਸ ਉਹ ਦੂਰ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹੋ, ਅਸੀਂ ਤੁਹਾਨੂੰ ਸਲਾਮ ਕਰਦੇ ਹਾਂ। ਜਿਹੜੀ ਗੱਲ ਤੁਸੀਂ ਵਾਰ ਵਾਰ ਪੋਜ਼ਿਟਿਵ ਵੀ ਕਹਿ ਰਹੇ ਹੋ ਅਤੇ ਜਿਹੜੀਆਂ ਜਿਨ੍ਹਾਂ 'ਤੇ ਸਾਨੂੰ ਕੰਮ ਕਰਨਾ ਚਾਹੀਦਾ ਉਹਨਾਂ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦੇ ਰਹੇ ਹੋ, ਬਹੁਤ ਚੰਗੇ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ। ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਹੋਵੇਗਾ ਜ਼ਰੂਰ ਸਾਡੇ ਕੋਲ। ਜਿਹੜੀ ਟੈਸਟਿੰਗ ਕਿੱਟ ਦੀ ਗੱਲ ਤਾਂ ਅਸੀਂ ਪਹਿਲਾਂ ਕਰ ਚੁੱਕੇ ਹਾਂ, ਜਿਹੜੇ ਸਾਡੀਆਂ ਉਹ ਲੈਬਸ ਹੈਗੀਆਂ ਉਹ ਲੈਬਸ ਦੀ ਗਿਣਤੀ, ਉਹਨਾਂ ਦੀ ਸਮਰੱਥਾ, ਜਾਂ ਸਾਡੇ ਕੋਲ ਜਿਹੜਾ ਸਿਹਤ ਅਮਲਾ ਹੈਗਾ ਉਹਨਾਂ ਦੀ ਸਮਰੱਥਾ, ਉਸ ਸਮਰੱਥਾ ਉਸ ਮੁਤਾਬਕ ਹੈ ਜਿੰਨੀ ਸਾਡੀ ਆਬਾਦੀ ਹੈ। ਬ੍ਰੇਕ ਤੋਂ ਵਾਪਸ ਆ ਕੇ ਡਾਕਟਰ ਗਰਗ ਕੋਲ ਇਹ ਸਵਾਲ ਹੋਵੇਗਾ ਜ਼ਰੂਰ। ਕੋਰੋਨਾ ਵਾਇਰਸ ਦੇ ਖਿਲਾਫ ਲੋਕਡਾਊਨ ਵਾਲੇ ਪਰਹੇਜ਼ ਦੇ ਨਾਲ ਹੋਰ ਕਿਹੜੇ ਕਦਮ ਚੁੱਕਣ ਦੀ ਲੋੜ ਹੈਗੀ? ਡਾਕਟਰ ਗਰਗ, ਇੱਕ ਸਵਾਲ ਮੈਂ ਛੱਡ ਕੇ ਗਿਆ ਸੀਗਾ ਕਿ ਸਾਡੀਆਂ ਜਿਹੜੀਆਂ ਲੈਬਸ ਹੈਗੀਆਂ ਉਹ ਉਹਨਾਂ ਦੀ ਸਮਰੱਥਾ 146 ਸਾਡੇ ਕੋਲ ਸਰਕਾਰੀ ਲੈਬੋਰਟਰੀਜ਼ ਨੇ ਅਤੇ 67 ਨਿੱਜੀ ਲੈਬੋਰਟਰੀਜ਼ ਹੈ। ਇਹ ਮੇਰਾ ਪਹਿਲਾ ਸਵਾਲ ਹੈ। ਦੂਜਾ ਸਵਾਲ ਮੇਰਾ ਇਹ ਹੈਗਾ, ਜਿਹੜੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਕੰਮ ਕੀਤਾ ਇੰਨੇ ਸਾਲ, ਉੱਥੇ ਵੀ ਟੈਸਟ ਹੋਣੇ ਸ਼ੁਰੂ ਹੋ ਗਏ ਆ, 3 ਥਾਵਾਂ 'ਤੇ ਪੰਜਾਬ ਵਿੱਚ ਟੈਸਟ ਹੋ ਰਹੇ ਆ, ਕਿ ਪੰਜਾਬ ਦੀਆਂ ਅੰਮ੍ਰਿਤਸਰ, ਫਰੀਦਕੋਟ ਅਤੇ ਪਟਿਆਲਾ ਲੈਬਸ ਉਹਨਾਂ ਦੀ ਸਮਰੱਥਾ ਇੰਨੀ ਹੈ ਕਿ ਅਸੀਂ ਪੰਜਾਬ ਦੀ ਰੈਪਿਡ ਟੈਸਟਿੰਗ ਦੀ ਗੱਲ ਆ ਰਹੀ ਹੈ ਉਸ ਨੂੰ ਪੂਰਾ ਕਰਨ ਵਿੱਚ ਕਾਮਯਾਬ ਹੋ ਸਕਦੇ ਹਾਂ? ਹਾਲਾਂਕਿ ਨਾਲ PGI ਚੰਡੀਗੜ੍ਹ ਦਾ ਸਹਾਰਾ ਵੀ ਲਿਆ ਜਾ ਰਿਹਾ, 650 ਟੈਸਟ ਕੱਲ੍ਹ ਤੱਕ ਹੋ ਚੁੱਕੇ ਸੀਗੇ PGI ਚੰਡੀਗੜ੍ਹ ਦੇ ਵਿੱਚ ਪੰਜਾਬ ਦੇ। ਡਾਕਟਰ ਗਰਗ, ਦੋ ਸਵਾਲ ਹੈ। ਜਿੱਥੋਂ ਤੱਕ ਸਵਾਲ ਹੈ ਪੰਜਾਬ ਦਾ, ਪੰਜਾਬ ਦੇ ਵਿੱਚ 6 ਜਗ੍ਹਾ 'ਤੇ ਟੈਸਟ ਹੋਏ ਨੇ, PGI 7ਵੇਂ, 3 ਤਾਂ ਹੈਗੇ ਨੇ ਸਰਕਾਰੀ ਮੈਡੀਕਲ ਕਾਲਜ ਜਿਹੜੇ ਤੁਸੀਂ ਨਾਮ ਲਏ ਤੇ ਨੇ, 3 ਜਿਹੜੇ ਫੋਰਟਿਸ ਦੇ ਹਸਪਤਾਲ ਨੇ ਅੰਮ੍ਰਿਤਸਰ ਦੇ ਵਿੱਚ, ਲੁਧਿਆਣੇ 'ਚ ਅਤੇ ਮੋਹਾਲੀ 'ਚ, ਉਹਦੇ ਵਿੱਚ ਉਹ ਵੀ ਟੈਸਟ ਲਿਆ ਵਾ ਇਹਨਾਂ ਦੀ ਜੀ, ਅਤੇ ਉਹ ਸ਼ਾਇਦ ਲੋਕਾਂ ਨੂੰ ਨਹੀਂ ਪਤਾ ਹੋਏਗਾ, ਉਹ ਵੀ ਟੈਸਟ ਦੇ ਵਾਸਤੇ ਆ, ਕਿਉਂਕਿ ਸੈਂਪਲ ਇਹਨਾਂ ਨੇ ਸਰਕਾਰ ਨਹੀਂ ਭੇਜਣੇ ਹੁੰਦੇ ਨੇ, ਇਸ ਕਰਕੇ ਕੋਈ ਬਹੁਤਾ ਫਰਕ ਨਹੀਂ ਪੈਂਦਾ ਜੇ ਲੋਕਾਂ ਨੂੰ ਨਹੀਂ। ਉਹਨਾਂ ਨੂੰ ਲੇਟ ਪਰਮਿਸ਼ਨ ਮਿਲੀ ਹੈ ਫੋਰਟਿਸ ਨੂੰ ਟੈਸਟ ਲੈਣ ਦੀ, ਉਹ ਠੀਕ ਹੈ ਤੁਹਾਡੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਲੋਕਾਂ ਤੱਕ ਜਾਣਕਾਰੀ ਨਹੀਂ ਪਹੁੰਚੀ ਹੋਈ। ਉਹ ਇਹ ਹੈ ਕਿ ਜਦ ਅਸੀਂ ਟੈਸਟਾਂ ਦੀ ਗੱਲ ਕਰਦੇ ਹਾਂ, ਰੈਪਿਡ ਟੈਸਟ ਦੇ ਵਿੱਚ ਬਹੁਤ ਘੱਟ ਟਾਈਮ ਲੱਗਦਾ, ਲੈਬ ਹੋ ਜਾਂਦੀ ਹੈ ਤਿਆਰ, ਉਹਦਾ ਕੋਈ ਦਿੱਕਤ ਨਹੀਂ ਹੈ, ਨਾਲੇ ਜਦ ਸਾਨੂੰ ਲੋੜ ਹੋਵੇ ਉਦੋਂ ਅਸੀਂ ਫਟਾਫਟ ਤਿਆਰ ਕਰ ਲੈਂਦੇ ਹਾਂ ਸਾਰਾ ਕੁਝ, ਇਹ ਕੋਈ ਔਖਾ ਕੰਮ ਨਹੀਂ ਹੈ। ਸਵਾਲ ਕੰਮ ਇਹ, ਸਾਡੇ ਕੋਲ ਇੰਨੇ ਪ੍ਰਾਈਵੇਟ ਮੈਡੀਕਲ ਕਾਲਜ ਨੇ, 450 ਮੈਡੀਕਲ ਕਾਲਜ ਆ ਹਿੰਦੁਸਤਾਨ ਦੇ ਵਿੱਚ, ਕਿੰਨੇ ਡੈਂਟਲ ਕਾਲਜ ਨੇ, ਇੱਦਾਂ ਹੀ 250-300, ਸੋ ਇਹਨਾਂ ਦੀਆਂ ਲੈਬੋਰਟਰੀਆਂ ਸਾਰਿਆਂ ਕੋਲ ਹੀ ਹੁੰਦੀਆਂ ਨੇ, ਇਹਨਾਂ ਨੂੰ ਟੈਸਟਾਂ ਕਰਨ ਵਾਸਤੇ ਕੋਈ ਔਖਾ ਕੰਮ ਨਹੀਂ ਹੁੰਦਾ। ਸਵਾਲ ਇਹ ਹੈ ਵੀ ਸਾਨੂੰ ਤਿਆਰੀ ਕਰਨੀ ਪਏਗੀ, ਨੀਟ ਅਤੇ ਨੀਤੀ ਦੀ ਲੋੜ ਹੈ, ਸਾਡੇ ਕੋਲ ਜਿਹੜਾ ਅਮਲਾ ਵੀ ਹੈ ਉਹ ਵੀ ਇੰਨਾ ਜ਼ਿਆਦਾ ਹੈਗਾ ਹੈ, ਜਿਹੜਾ ਕਿ ਇਹ ਇਕੱਲੀਆਂ ANM ਜਾਂ ਮਲਟੀਪਰਪਜ਼ ਮੇਲ ਵਰਕਰ ਜਾਂ ਆਸ਼ਾ ਜਾਂ ਆਸ਼ਾ ਫੈਸੀਲੀਟੇਟਰ ਇਕੱਲੇ ਪੰਜਾਬ 'ਚ ਨਹੀਂ ਹੈਗੇ, ਇਹ ਪੂਰੀ ਭਾਰਤ ਦੀ ਸਕੀਮ ਹੈ, ਨੈਸ਼ਨਲ ਰੂਰਲ ਹੈਲਥ ਮਿਸ਼ਨ, ਹੁਣ ਨੈਸ਼ਨਲ ਹੈਲਥ ਮਿਸ਼ਨ ਜਿਹਨੂੰ ਕਹਿੰਦੇ ਆ, ਉਹਦੇ ਤਹਿਤ ਇਹ ਸਕੀਮ ਚੱਲ ਰਹੀ ਹੈ, ਇਹ ਸਾਰੇ ਹਿੰਦੁਸਤਾਨ 'ਚ ਹੈਗੇ ਨੇ,
ਨਹੀਂ, ਇਹ ਜਿਹੜੀਆਂ ਹੈਗੀਆਂ ਨੇ ਇਹ ਤਾਂ ਹੁਣ ਨੇ ਨਾ, ਜਿੰਨਾ ਜ਼ਿਆਦਾ ਅਸੀਂ ਟੈਸਟ ਇੰਨੇ ਕਰ ਰਹੇ ਹਾਂ ਇਹਨਾਂ ਦੀ ਕਪੈਸਿਟੀ ਵੀ ਬਥੇਰੀ ਹੈ, ਪਰ ਇਸ ਤੋਂ ਅੱਗੇ ਅਸੀਂ ਬੈਠ ਵਧਾ ਸਕਦੇ ਹਾਂਗੇ, ਇਹ ਕੋਈ ਔਖਾ ਕੰਮ ਨਹੀਂ ਹੈ, ਇਹਦੇ ਵਾਸਤੇ ਨਹੀਂ ਜਾਣ ਦੀ ਲੋੜ, ਸਾਨੂੰ ਫੈਸਲਾ ਇਹ ਕਰਨਾ ਪਊਗਾ ਕਿ ਅਸੀਂ ਇਹਨਾਂ ਦੇ ਟੈਸਟ ਕਰਨੇ ਨੇ। ਅਜੇ ਤਾਂ ਅਸੀਂ ਉਹੀ ਨਹੀਂ ਸ਼ਨਾਖਤ ਨਹੀਂ ਕਰ ਰਹੇ, ਅਸੀਂ ਤਾਂ ਜਿਹੜਾ ਕੋਰੋਨਾ ਦਾ ਮਰੀਜ਼ ਹੈ ਜਾਂ ਉਹਦੇ ਆਲੇ ਦੁਆਲੇ 4 ਬੰਦੇ ਨੇ ਅਸੀਂ ਉਹਨਾਂ ਦੇ ਟੈਸਟ ਕਰ ਰਹੇ ਹਾਂ, ਅਸੀਂ ਜਿਹੜੇ ਸਾਰਿਆਂ ਦੇ ਟੈਸਟ ਕਰ ਹੀ ਨਹੀਂ ਰਹੇ। ਜਦ ਅਸੀਂ ਸਾਰੇ ਸੰਪਰਕਾਂ ਦੇ ਟੈਸਟ ਕਰਾਂਗੇ, ਕੁਆਰੰਟਾਈਨ ਵਾਲਿਆਂ ਦਾ ਕਰਾਂਗੇ, ਤਾਂ ਫਿਰ ਸਾਨੂੰ ਟੈਸਟ ਹੋ ਜਾਣਗੇ, ਕੋਈ ਔਖਾ ਕੰਮ ਨਹੀਂ ਹੈ। ਡਾਕਟਰ ਗਰਗ ਠੀਕ ਕੁਆਰੰਟਾਈਨ ਕਰਿਆ ਹੋਇਆ ਜਿਹਨੂੰ ਮਨ ਠੀਕ ਹੈਗਾ ਉਹਦਾ ਟੈਸਟ ਕਰ ਲਵਾਂਗੇ। ਡਾਕਟਰ ਸਾਹਿਬ ਇੱਕ ਸਵਾਲ ਇੱਥੇ, ਟੈਸਟ ਦੀ ਸਾਡੀ ਦਿੱਕਤ ਨਹੀਂ ਹੈ ਉੱਡੀ ਜਿੱਡੀ ਕਿ ਸਾਡੀ ਫੈਸਲੇ ਦੀ ਦਿੱਕਤ ਹੈ, ਪ੍ਰਸ਼ਾਸਨਿਕ ਪੱਧਰ ਤੇ ਠੀਕ ਹੈ ਪੋਲੀਟੀਕਲ ਪੱਧਰ ਤੇ ਜਿਹੜੇ ਵੱਡੇ ਫੈਸਲੇ ਹੁੰਦੇ ਨੇ ਇਹ ਟੈਕਨੀਕਲ ਮਾਮਲੇ, ਜਿਹੜਾ ਮੈਨ ਪਾਵਰ ਹੈ ਉਹਨੇ ਤਾਂ ਕੈਰੀ ਆਊਟ ਕਰਨੇ ਹੁੰਦੇ ਨੇ, ਬੇਸਿਕਲੀ ਇਹ ਪੋਲੀਟੀਕਲ ਤੇ ਐਡਮਿਨਿਸਟ੍ਰੇਟਿਵ ਫੈਸਲੇ ਲੈਣੇ ਹੁੰਦੇ ਨੇ। ਮੈਨੂੰ ਲੱਗਦਾ ਵੀ ਪੋਲੀਟੀਕਲੀ ਕੇਜਰੀਵਾਲ ਸਾਹਿਬ ਨੇ ਫੈਸਲਾ ਲਿਆ ਹੈ, ਐਡਮਿਨਿਸਟ੍ਰੇਟਿਵਲੀ ਜਿਹੜਾ ਭੀਲ ਵਾਲਾ ਡਿਸਟ੍ਰਿਕਟ ਹੈ ਉਹਦੇ ਡੀਸੀ ਤੇ ਉੱਥੋਂ ਦੇ ਸਿਵਲ ਸਰਜਨ ਨੇ ਫੈਸਲਾ ਲਿਆ ਹੈ, ਹੋਰ ਅਜੇ ਤੱਕ ਉਦਾਂ ਦਾ ਕੋਈ ਕਿਸੇ ਨੇ ਫੈਸਲਾ ਲਿਆ ਨਹੀਂ। ਪੰਜਾਬ ਦੀ ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਬਹੁਤ ਕਿਹਾ ਜਾ ਰਿਹਾ ਪੰਜਾਬ ਬਾਰੇ, ਪੰਜਾਬ ਦੇ ਵਿੱਚ NRI ਵੀ ਭਾਵੇਂ ਜ਼ਿਆਦਾ ਆਏ ਸੀ, ਪੰਜਾਬ ਦੇ ਵਿੱਚ ਕੇਸ ਪਾਪੂਲੇਸ਼ਨ ਦੇ ਹਿਸਾਬ ਨਾਲ ਜੇ ਅਸੀਂ ਹਿੰਦੁਸਤਾਨ 'ਚ ਦੇਖੀਏ ਸਭ ਤੋਂ ਘੱਟ ਨੇ, ਇੰਨੀ ਗੱਲ ਨਹੀਂ ਹੈ। ਇਹ ਮੁਸਤੈਦੀ ਕਾਰਨ ਨੇ, ਇਹਨਾਂ ਨੇ ਮੋਹਾਲੀ ਦੇ ਜਿਹੜਾ ਏਅਰਪੋਰਟ ਸੀ ਉੱਥੇ ਮੁਸਤੈਦੀ ਬਹੁਤ ਜ਼ਿਆਦਾ ਰੱਖੀ ਹੋਈ ਸੀ ਪਹਿਲਾਂ, ਸੋ ਇਸ ਕਰਕੇ ਇੰਨੀ ਗੱਲ ਨਹੀਂ ਹੈ ਜੇ ਸਾਨੂੰ ਇਸ ਦੇ ਬਾਰੇ ਕਾਫ਼ੀ, ਮੈਨੂੰ ਤਾਂ ਪੂਰਾ ਯਕੀਨ ਹੈ ਕਿ ਬਈ ਅਸੀਂ ਜੇ ਹਿੰਮਤ ਨਾਲ ਪੂਰਾ ਮੁਲਕ ਚੱਲ ਪਏ, ਅਸੀਂ ਇੱਕਜੁੱਟ ਹੋ ਕੇ ਇਸ ਵਕਤ ਇਸਦਾ ਮੁਕਾਬਲਾ ਕਰੀਏ, ਤੇ ਜਿਹੜਾ ਖਜ਼ਾਨਾ ਹੈ ਉਹ ਇਸ ਪਾਸੇ ਨੂੰ ਲਾਈਏ, ਇਹਦੀ ਬਜਾਏ ਕਿ ਅਸੀਂ ਹੋਰ ਚੀਜ਼ਾਂ ਤੇ ਲਾਈ ਜਾਈਏ, ਜਿਹੜਾ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਆ ਉਹ 'ਚ ਪੈਸੇ ਲਾਈਏ ਕੇਅਰ ਫੰਡ 'ਚ ਲੈਣ ਦੀ ਬਜਾਏ, ਕਿਉਂਕਿ ਕੇਅਰ ਫੰਡ ਦੇ ਪੈਸਿਆਂ ਦਾ ਕੋਈ ਬਹੁਤ ਵੱਡਾ ਹਿਸਾਬ ਕਿਤਾਬ ਨਹੀਂ ਹੈ, ਭਾਵੇਂ ਮਾੜਾ ਮੋਟਾ ਤਾਂ ਰੱਖਿਆ ਜਾਏਗਾ, ਉਹਦੇ 'ਚ ਹਾਰਾਕੀਰੀ ਹੋ ਸਕਦੀ ਹੈ। ਸਾਨੂੰ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਗਾਉਣਾ ਪਏਗਾ ਕਿ ਸਰਕਾਰ ਅੱਜ ਲੋਕਾਂ ਦੇ ਨਾਲ ਖੜੀ ਹੈ, ਸਰਕਾਰ ਬੇਰੁਜ਼ਗਾਰਾਂ ਦੇ ਨਾਲ ਖੜੀ ਹੈ, ਉਹਨਾਂ ਦਾ ਪ੍ਰਬੰਧ ਕਰੇਗੀ, ਤੇ ਛੇਤੀ ਸਾਨੂੰ ਆਪਣੀ ਇਕਾਨਮੀ ਨੂੰ ਲੀਹਾਂ ਤੇ ਲਿਆਉਣ ਵਾਸਤੇ ਜ਼ਰੂਰੀ ਹੈ ਕਿ ਅਗਲੇ ਸਟੈਪ ਨੰਬਰ 1 ਸ਼ਨਾਖਤ ਕਰਨੀ ਘਰ ਘਰ ਜਾ ਕੇ, ਨੰਬਰ 2 ਡਾਕਟਰ ਸਾਹਿਬ ਇਹਦੇ ਵਿੱਚ ਦਿੱਕਤ ਇੱਕ ਹੋਰ ਆ ਰਹੀ ਹੈ ਨਾ ਡਾਕਟਰ ਸਾਹਿਬ, ਸਵਾਲ ਇੱਥੇ ਇੱਕ ਹੋਰ ਹੈਗਾ, ਬਹੁਤੇ ਲੋਕ ਇਹ ਸਮਝਣ ਲੱਗੇ ਕਿ ਕੁਆਰੰਟਾਈਨ ਜੇਕਰ ਕਿਸੇ ਨੂੰ ਕਰ ਦਿੱਤਾ ਤਾਂ ਪਤਾ ਨਹੀਂ ਕੀ ਹੋ ਗਿਆ, ਬਹੁਤੇ ਇਲਾਕਿਆਂ 'ਚੋਂ ਪੜ੍ਹੇ ਲਿਖੇ ਲੋਕਾਂ ਦਾ ਵੀ ਇਹ ਜਿਹੜਾ ਹੈਗਾ ਡਾਊਟ ਹੈਗਾ ਬਈ ਜੇ ਉਹਨਾਂ ਦੇ ਘਰ ਦੇ ਨੇੜੇ ਵੀ ਕੋਈ ਕੁਆਰੰਟਾਈਨ ਹੈਗਾ ਤਾਂ ਉਹਨਾਂ ਨੂੰ ਪਤਾ ਨਹੀਂ ਕਿਹੜਾ ਖਤਰਾ ਪੈਦਾ ਹੋ ਗਿਆ ਕੁਆਰੰਟਾਈਨ ਦਾ, ਇੱਕ ਡਾਕਟਰ ਹੋਣ ਦੇ ਨਾਤੇ, ਇੱਕ ਮੈਡੀਕਲ ਪ੍ਰੈਕਟੀਸ਼ਨਰ ਹੋਣ ਦੇ ਨਾਤੇ, ਤੁਸੀਂ ਕਿਵੇਂ ਇਹਨੂੰ ਲੋਕਾਂ ਨੂੰ ਸਮਝਾਓਗੇ? ਦੇਖੋ ਕੁਆਰੰਟਾਈਨ ਕੀ ਹੁੰਦਾ ਹੈ, ਕੁਆਰੰਟਾਈਨ ਇਹ ਹੁੰਦਾ ਵੀ ਸਾਨੂੰ ਸ਼ੱਕ ਹੈ ਵੀ ਆਹ ਜਿਹੜੇ ਬੰਦੇ ਨੇ ਇਹਨਾਂ ਚੋਂ ਕਿਸੇ ਨੂੰ ਆਹ ਫਲਾਣੀ ਬਿਮਾਰੀ ਹੋਵੇ ਨਾ, ਠੀਕ, ਇਹ ਨਹੀਂ ਵੀ ਉਹਨੂੰ ਬਿਮਾਰੀ ਹੈਗੀ, ਉਹ ਇਸ ਕਰਕੇ ਅਸੀਂ ਜਿੰਨਾ ਚਿਰ ਉਹ ਬਿਮਾਰੀ ਦੇ ਲੱਛਣ ਹੁਣ ਸੰਸਾਰ ਸਿਹਤ ਸੰਸਥਾ ਨੇ ਮੰਨਿਆ ਵੀ 14 ਦਿਨ ਤੱਕ ਇਹਦੇ ਲੱਛਣ ਹੋ ਸਕਦੇ ਨੇ, ਸੋ ਅਸੀਂ 14 ਦਿਨ ਉਸ ਨੂੰ ਦੂਜੇ ਬੰਦਿਆਂ ਦੇ ਨਾਲ 6 ਫੁੱਟ ਦੀ ਦੂਰੀ ਤੇ ਰਹੇਗਾ, ਰੋਟੀ ਪਾਣੀ ਖਾਏਗਾ, ਕੋਈ ਉਹਦੀ ਦੂਜਿਆਂ ਨਾਲ ਬਹੁਤਾ ਮਿਲਣਾ ਨਹੀਂ, ਖਾਂਸੀ ਉਹਦੀ ਉਹਦੇ ਕੋਲ ਨਾ ਜਾਵੇ, ਕਿਉਂਕਿ ਵਿੱਚੋਂ ਹੋ ਸਕਦਾ ਉਹਨੂੰ ਕਦੇ ਨਿਕਲ ਆਵੇ ਕਿਸੇ ਨੂੰ, ਜੇ 14 ਦਿਨ 'ਚ ਉਹਨੂੰ ਕੋਈ ਤਕਲੀਫ਼ ਨਹੀਂ ਹੁੰਦੀ ਉਹਨਾਂ ਨੂੰ ਰਿਲੀਜ਼ ਕਰ ਦਿੰਦੇ ਆ, ਜਿਹੜੇ ਹਵਾਈ ਅੱਡੇ 'ਤੇ 22 ਤਰੀਕ ਨੂੰ ਆਏ ਸੀ 23 ਤਰੀਕ ਨੂੰ ਆਏ ਸੀ ਉਹ ਸਾਰਿਆਂ ਨੂੰ ਰਿਲੀਜ਼ ਕਰ ਦਿੱਤਾ ਗਿਆ ਕੁਆਰੰਟਾਈਨ ਤੋਂ ਬਾਅਦ, ਕੁਆਰੰਟਾਈਨ 'ਚ ਇਹੋ ਜਿਹੀ ਕੋਈ ਦਿੱਕਤ ਨਹੀਂ ਹੈ, ਪੂਰਾ ਧਿਆਨ ਰੱਖਿਆ ਜਾਂਦਾ, ਕੋਈ ਦਿੱਕਤ ਨਹੀਂ ਹੈ, ਕੋਈ ਤੁਹਾਡੀ ਆਈਸੋਲੇਸ਼ਨ ਨਹੀਂ ਹੁੰਦੀ, ਕੋਈ ਉਹ ਨਹੀਂ ਹੁੰਦਾ, ਇਹਦੇ ਵਿੱਚ ਸਿਰਫ ਇਹੀ ਹੈ ਵੀ ਅਸੀਂ ਦੂਜਿਆਂ ਨਾਲ ਉਹਨਾਂ ਨੂੰ ਮਿਲਣ ਨਹੀਂ ਦਿੰਦੇ ਬਹੁਤਾ, ਤਾਂ ਕਿ ਦੂਜੇ ਨੂੰ ਜੇ ਹੋਵੇ, ਇਹ ਨਹੀਂ ਵੀ ਉਹਨਾਂ ਨੂੰ ਹੁੰਦਾ, ਪਰ ਬਹੁਤਿਆਂ ਨੂੰ ਨਹੀਂ ਹੁੰਦਾ, ਪਰ ਫਿਰ ਵੀ ਅਹਤਿਆਤ ਦੇ ਤੌਰ 'ਤੇ ਰੱਖਿਆ ਜਾਂਦਾ, ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈ, ਇਹ ਪੂਰੀ ਦੁਨੀਆਂ ਦੇ ਵਿੱਚ ਪਿਛਲੇ ਜਦ ਅਸੀਂ ਸਟੂਡੈਂਟ ਸੀ ਉਦੋਂ ਵੀ ਅਸੀਂ ਕੁਆਰੰਟਾਈਨ ਹਵਾਈ ਅੱਡਿਆਂ 'ਤੇ ਹੁੰਦੀ ਸੀ, ਉਹ ਕਿਵੇਂ ਹੁੰਦੀ ਸੀ ਜਿਵੇਂ ਅਮਰੀਕਾ ਵਾਲੇ ਕਈ TV ਵਾਲਿਆਂ ਕਰਕੇ ਕੁਆਰੰਟਾਈਨ ਕਰਦੇ ਸੀ ਪਹਿਲਾਂ ਵੀ ਇਹਦਾ ਟੈਸਟ ਟੁਸਟ ਕਰਕੇ ਜਾਣ ਦੇਵਾਂਗੇ, ਸੋ ਇਹ ਕੋਈ ਖਾਸ ਗੱਲ ਨਹੀਂ, ਟੈਸਟ ਹੋਏਗਾ, ਨੈਗੇਟਿਵ ਟੈਸਟ ਹੋ ਜਾਏਗਾ ਤੇ ਉਹ ਠੀਕ ਹੈ ਸਭ ਕੁਝ, ਕੋਈ ਕੁਆਰੰਟਾਈਨ ਤੋਂ ਡਰਨ ਦੀ ਲੋੜ ਨਹੀਂ, ਕੋਈ ਇਹਦੇ ਵਿੱਚ ਕੋਈ ਦਵਾਈ ਨਹੀਂ ਦੇਣੀ ਹੁੰਦੀ, ਕੋਈ ਕੁਛ ਨਹੀਂ ਕਰਨਾ ਹੁੰਦਾ, ਬਸ ਇੰਨਾ ਹੀ ਹੈ ਵੀ ਆਪਾਂ ਆਪਣੇ ਕਮਰੇ 'ਚ ਰਹਿਣਾ ਜਾਂ ਆਪਣੇ ਬਿਸਤਰੇ 'ਤੇ ਦੇ ਨੇੜੇ ਤੇੜੇ ਰਹਿਣਾ, ਤੇ ਉਹਦੀ ਆਬਜ਼ਰਵੇਸ਼ਨ ਹੈ। ਠੀਕ ਹੈ ਡਾਕਟਰ ਸਾਹਿਬ, ਇੱਕ ਤੁਸੀਂ ਪਹਿਲਾਂ ਵੀ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਸੀਗਾ ਕਿ ਪੋਲੀਟੀਕਲ ਲੈਵਲ 'ਤੇ ਅਤੇ ਪ੍ਰਸ਼ਾਸਨਿਕ ਪੱਧਰ 'ਤੇ ਅਸੀਂ ਜਿਹੜੇ ਫੈਸਲੇ ਕਰ ਰਹੇ ਹਾਂ, ਉਹਨਾਂ ਸਵਾਲਾਂ ਦੇ ਵਿਚਾਲੇ ਮੇਰਾ ਇੱਕ ਸਵਾਲ ਹੈਗਾ ਜਿਹੜਾ ਸ਼ਾਇਦ ਤੁਸੀਂ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਸੀਗਾ, ਉਹਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰ ਦਿਉ ਕਿ ਅਸੀਂ ਸਿਹਤ ਅਮਲੇ ਨੂੰ ਪਾਸੇ ਰੱਖ ਕੇ ਜਾਂ ਸਿਹਤ ਅਮਲੇ ਦੇ ਸਹਿਯੋਗ ਤੋਂ ਬਿਨਾਂ ਅਸੀਂ ਸਾਰੇ ਫੈਸਲੇ ਕਰ ਰਹੇ ਹਾਂ, ਇੱਕ ਤੁਹਾਡੇ ਥੋੜ੍ਹੇ ਜਿਹੇ ਇਸ਼ਾਰੇ ਦਾ ਕਿਤੇ ਇਹ ਮਤਲਬ ਤਾਂ ਨਹੀਂ ਸੀਗਾ? ਨਹੀਂ, ਮੇਰਾ ਮਤਲਬ ਵੀ ਇਹ ਹੈ ਕਿ ਅਸੀਂ ਸਿਹਤ ਅਮਲੇ ਨੂੰ ਤਾਂ ਸਿਰਫ ਪਰਫਾਰਮਿੰਗ ਅਮਲਾ ਕਹਿ ਰਹੇ ਹਾਂ, ਜੇ ਅਸੀਂ ਸਿਹਤ ਅਮਲੇ ਨੂੰ ਕੌਨਫੀਡੈਂਸ 'ਚ ਬਹਿ ਕੇ ਕਰੀਏ ਤਾਂ ਸਿਹਤ ਦੇ ਜਿਹੜੇ ਕਿਸੇ ਵਿਚਾਰਧਾਰਾ ਨਾਲ ਨਾ ਜੁੜੇ ਹੋਣ, ਜਿਹੜਾ ਵਿਚਾਰਧਾਰਾ ਨਾਲ ਜੁੜੇ ਹੁੰਦੇ ਨੇ ਉਹ ਵਿਗਿਆਨੀ ਵੀ ਕਈ ਵਾਰੀ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਜਿਹੜੇ ਵਿਗਿਆਨ ਦੇ ਤੌਰ 'ਤੇ ਸਿਹਤ ਅਮਲਾ ਹੈਗਾ, WHO ਦੇ ਗਾਈਡਲਾਈਨਸ ਨੇ, ਉਹਨਾਂ ਗਾਈਡਲਾਈਨ ਨੂੰ ਲੈ ਕੇ ਅਸੀਂ ਸਿਹਤ
ਉਹਦੇ ਵਿੱਚ ਕਰ ਰਹੇ ਸਿਹਤ ਅਮਲੇ ਨੂੰ। ਪਿੱਛੇ ਪੰਜਾਬ ਨੇ ਜ਼ਰੂਰ ਚਿੱਠੀ ਕੱਢੀ ਹੈ ਕੋਈ 15-20 ਦਿਨ ਪਹਿਲਾਂ ਕਿ ਜੀ 26 ਮਾਰਚ ਨੂੰ ਕੱਢੀ ਹੈ ਮੁਸਤਫਾ ਦੀ, ਅਤੇ ਵੀ ਹੁਣ ਜਿਹੜੇ ਨੇ SMO ਇੰਚਾਰਜ ਹੋਣਗੇ ਹਸਪਤਾਲ ਦੇ, ਉਹਨੂੰ ਕਿਵੇਂ ਬੈੱਡ ਨੂੰ ਵਰਤਣਾ, ਕਿਵੇਂ ਮਰੀਜ਼ ਨੂੰ ਰੱਖਣਾ, ਇਸੇ ਤਰ੍ਹਾਂ ਹੀ ਸਿਵਲ ਸਰਜਨ ਹੋਣਗੇ। ਪਹਿਲਾਂ ਤਾਂ ਸਿਵਲ ਸਰਜਨ ਇੰਚਾਰਜ ਹੀ ਨਹੀਂ ਸੀਗੇ। ਦੂਜੀ ਗੱਲ, ਜਿਹੜੇ ਮਾਸਕ ਵਗੈਰਾ, ਉਹਨਾਂ ਦੀਆਂ ਵੀ ਖਬਰਾਂ ਆਈਆਂ ਵੀ ਸਿਵਲ ਪ੍ਰਸਿਡੈਂਟ ਤੋਂ ਸਿਆਸਤਦਾਨ ਲੈ ਗਏ, ਪ੍ਰਸ਼ਾਸਨਿਕ ਅਧਿਕਾਰੀ ਲੈ ਗਏ, ਕਿਉਂਕਿ ਸਾਡੇ ਸਿਸਟਮ ਦੇ ਵਿੱਚ ਇੱਕ ਵੱਡਾ ਨੁਕਸ ਪੈ ਗਿਆ ਵੀ ਜਿਹੜਾ ਰਾਜ ਕਰਦਾ, ਜਿਹੜਾ ਤਾਕਤ ਦੇ ਵਿੱਚ ਹੈ, ਉਹ ਡਰਦਾ ਬੜਾ ਹੈ ਵੀ ਮੈਂ ਬਿਮਾਰ ਨਾ ਹੋ ਜਾ, ਦੁਨੀਆਂ ਦਾ ਜੋ ਮਰਜ਼ੀ ਹੋ ਜਾਵੇ, ਜਦਕਿ ਉਹਨੇ ਲੀਡਰਸ਼ਿਪ ਭੇਜ ਤਾਂ ਦਿੰਦਾ, ਉਹ ਕਹਿੰਦਾ ਮੈਂ ਆ ਗਿਆ ਅੱਗੇ। ਜੇ ਸਾਡੇ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਰਾਗੀ ਜੀ ਸੰਸਕਾਰ 'ਤੇ ਜਾਣ ਤੋਂ ਜਿਵੇਂ ਵੀ ਕਾਰਨ ਹੋਵੇ ਨਹੀਂ ਗਏ, ਤਾਂ ਉਹ ਤੋਂ ਛਾਤੀ ਠੋਕ ਕੇ ਜਾਣਾ ਹੁੰਦਾ। ਤੁਸੀਂ ਇੱਥੇ ਇਸ਼ਾਰਾ ਜਿਹਾ ਮਾੜਾ ਜਿਹਾ ਕਰ ਰਹੇ ਸੀ ਵੀ ਪੈਰਲਾਲ ਗਰਗ ਨੂੰ ਮੈਨੂੰ ਫੜ ਕੇ ਕਰ ਦੇਣ ਅੰਦਰ। ਮੈਂ ਅੱਜ ਵੀ ਕਹਿਣਾ ਵੀ ਮੈਂ ਇਸ ਦੇਸ਼ ਦੀ ਮਿੱਟੀ 'ਚ ਪਲਿਆ, ਇੱਥੇ ਸਕਾਲਰਸ਼ਿਪ ਨਾਲ ਮੈਨੂੰ ਮਿਲਦਾ ਰਿਹਾ। ਉਸ ਵਕਤ ਜਦ ਮਾਸਟਰ ਦੀ ਤਨਖਾਹ 100 ਰੁਪਏ ਹੁੰਦੀ ਸੀ, ਮੈਨੂੰ ਮੈਡੀਕਲ ਕਾਲਜ 100 ਰੁਪਏ ਸਕਾਲਰਸ਼ਿਪ ਮਿਲਦਾ ਸੀ, ਅਤੇ ਮੈਂ ਇਸ ਮਿੱਟੀ ਦੇ ਵਾਸਤੇ ਮੈਨੂੰ ਜੇਲ੍ਹ 'ਚ ਪਾ ਦੇਣ, ਮੈਨੂੰ ਕਹਿ ਦੇਣ ਤੁਸੀਂ ਕਰੋਨਾ ਦਾ ਸੀ ਡਿਜ਼ਾਸਟਰ ਮੈਨੇਜਮੈਂਟ। ਚਲੋ ਜੇ ਡਾਕਟਰ ਗਰਗ, ਥੋੜ੍ਹਾ ਤੁਸੀਂ ਉੱਧਰ ਚਲੇ ਗਏ ਹੋ ਡਾਕਟਰ ਗਰਗ, ਮੈਂ ਸਵਾਲ ਸਿੱਧਾ ਕਰ ਦੇਣਾ ਜੇ ਤੁਸੀਂ ਉੱਧਰ ਚਲੇ ਗਏ ਹੋ। ਕੁਛ ਡਾਕਟਰਾਂ ਅਤੇ ਕੁਛ ਇਹੋ ਜਿਹੇ ਪ੍ਰੋਫੈਸ਼ਨ ਨਾਲ ਜੁੜੇ ਹੋਏ ਲੋਕਾਂ 'ਤੇ ਕੇਸ ਵੀ ਦਰਜ ਹੋਏ ਆ, ਪਿਛਲੇ ਕਈ ਮਾਮਲੇ ਤੁਹਾਨੂੰ ਯਾਦ ਵੀ ਹੋਣਗੇ, ਤੁਹਾਡੇ ਕਈ ਸਾਥੀ ਵੀ ਹੈਗੇ ਜਿਨ੍ਹਾਂ 'ਤੇ ਕੇਸ ਦਰਜ ਹੋ ਗਏ ਇਹਨਾਂ ਮਾਮਲੇ ਦੇ ਵਿੱਚ, ਉਦੋਂ ਡਾਕਟਰ, ਮੈਂ ਸਰ ਮੇਰਾ ਸਵਾਲ ਪੂਰਾ ਹੋ ਲੈਣ ਦਿਓ, ਉਹਦੇ ਵਿੱਚ ਡਾਕਟਰੀ ਅਮਲਾ ਜਿਹੜਾ ਉਹ ਵੀ ਗਰੇਜ ਕਰਨ ਲੱਗ ਪਿਆ ਕਿ ਅਸੀਂ ਕਿਹੜੀ ਗੱਲ ਕਰਨੀ ਕਿਹੜੀ ਨਹੀਂ ਕਰਨੀ। ਤੁਹਾਡੇ ਵਰਗੇ ਨਿਰਧੜਕ ਬੰਦੇ ਆ ਜਿਹੜੇ ਟੀਵੀ 'ਤੇ ਆ ਕੇ ਬੋਲ ਰਹੇ ਆ, ਪਰ ਉਸ ਤੋਂ ਇਲਾਵਾ ਕੁਛ ਡਾਕਟਰ ਸਾਹਿਬਾਨ ਇਹ ਹੈ ਕਹਿੰਦੇ ਅਸੀਂ ਗਾਈਡਲਾਈਨਸ ਤੋਂ ਇਲਾਵਾ ਕੁਛ ਨਹੀਂ ਬੋਲਣਾ। ਜੇ ਮਾਸਕ ਬਾਰੇ ਸਵਾਲ ਕਰਦਾ ਮੈਂ ਤਾਂ ਉਹਦੇ ਮੂੰਹ 'ਤੇ ਮਾਸਕ ਪਾ ਲੈਂਦੇ, ਸਰ ਇਹਦਾ ਮਤਲਬ ਕੀ ਹੈ? ਮੈਂ ਦੇਖੋ ਗੱਲ ਇਹ ਹੈ ਵੀ ਅਸੀਂ ਜਿਹੜੇ ਬਹਾਦਰ ਪੈਦਾ ਕਰਨ ਦੀ ਬਜਾਏ ਅਸੀਂ ਡਰਪੋਕ ਪੈਦਾ ਕਰੇ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਇੰਜੀਨੀਅਰ ਨੇ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਪੋਲੀਟੀਸ਼ੀਅਨ ਨੇ। ਅਸੀਂ ਬਹੁਤੇ ਬੰਦੇ ਖੁਦਗਰਜ਼ ਪੈਦਾ ਕਰਤੇ, ਡਾਕਟਰੀ ਟੀਮਾਂ ਅਜੇ ਵੀ ਜ਼ਿਆਦਾ ਕੰਮ ਕਰ ਰਹੀਆਂ ਨੇ। ਜਿੱਥੋਂ ਤੱਕ ਸਵਾਲ ਹੈ ਕੇਸ ਬਣਾਉਣ ਦਾ, ਮੇਰਾ ਵੀ ਮਤ ਭੇਜ ਸੀ ਉਹ ਜਿਹੜੇ ਸਾਡੇ ਦੋਸਤ ਦੇ ਉੱਤੇ ਕੇਸ ਬਣਾਇਆ ਸੀ, ਉਹਦੇ ਵਿਚਾਰ ਨਾਲ ਮੇਰਾ ਮਤ ਭੇਜ ਸੀ, ਪਰ ਕੇਸ ਬਣਾਉਣਾ ਗਲਤ ਸੀ। ਹੁਣ ਵੀ ਉਹਦਾ ਵਿਚਾਰ ਇਹ ਹੈ ਵੀ ਕੋਰੋਨਾ ਨਾਲ ਕੁਛ ਨਹੀਂ ਹੁੰਦਾ, ਕੋਈ ਮੌਤਾਂ ਨਹੀਂ ਹੁੰਦੀਆਂ, ਮੈਂ ਉਹਨੂੰ ਕਾਊਂਟਰ ਵੀ ਕਰਦਾ ਵੀ ਇਹ ਗਲਤ ਕਹਿ ਰਿਹਾ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਉਹਦੇ ਉੱਤੇ ਕੇਸ ਬਣਾਓ ਜਾਂ ਮੇਰੇ 'ਤੇ ਬਣਾਓ, ਪਰ ਜੇ ਬਣਾਉਣਗੇ ਫਿਰ ਅਸੀਂ ਭੁਗਤਾਂਗੇ। ਮੈਂ ਤਾਂ ਜਮਾਨਤ ਵੀ ਨਹੀਂ ਕਰਾਉਣੀ ਵੀ ਕੋਈ ਗੱਲ ਨਹੀਂ, ਤੁਸੀਂ ਜੇਲ੍ਹ 'ਚ ਪਾਉਣਾ ਪਾ ਦਿਓ। ਜੇ ਦੇਸ਼ ਵਾਸਤੇ ਬੋਲਣ ਵਾਸਤੇ, ਜੇ ਕਰਤਾਰ ਸਿੰਘ ਸਰਾਭਾ 18 ਸਾਲ ਦੀ ਉਮਰ ਦੇ ਵਿੱਚ ਫਾਂਸੀ 'ਤੇ ਚੜ੍ਹ ਸਕਦਾ ਹੈ, ਜੇ ਭਗਤ ਸਿੰਘ ਹੋਣੀ ਫਾਂਸੀ ਚੜ੍ਹ ਸਕਦੇ ਨੇ, ਜੇ ਲੱਖਾਂ ਹੀ ਲੋਕ ਜੇਲ੍ਹਾਂ ਦੇ ਵਿੱਚ ਰਹਿ ਸਕਦੇ ਨੇ, ਕਾਲੇ ਪਾਣੀ 'ਚ ਰਹਿ ਸਕਦੇ ਨੇ, ਜਾਇਦਾਦ ਦਾ ਕੁਰਤ ਕਰਾ ਸਕਦੇ ਨੇ, ਮੈਂ ਤਾਂ 72 ਸਾਲ ਦੀ ਉਮਰ ਹੋ ਗਈ ਹੈ, ਇੰਨੀ ਮੈਂ ਤਨਖਾਹ ਲੈਂਦਾ ਰਿਹਾ, ਇੰਨੀ ਅਹੁਦਿਆਂ 'ਤੇ ਰਿਹਾ, ਅਤੇ ਮੈਨੂੰ ਮੈਨੂੰ ਕਿਉਂ ਡਰਨਾ ਚਾਹੀਦਾ, ਮੈਂ ਕਿਉਂ ਡਰਾਂ? ਜੇ ਭਾਈ ਤਾਰੂ ਸਿੰਘ ਖੋਪਲੀ ਨਹਾ ਸਕਦਾ, ਜੇ ਭਾਈ ਜ਼ਿਆਦਾ ਦੇਗਾਂ ਦੇ ਵਿੱਚ ਉੱਭਰ ਸਕਦਾ, ਅਤੇ ਮੈਨੂੰ ਡਰਨ ਦੀ ਕੀ ਲੋੜ ਹੈ? ਸਾਡਾ ਇਤਿਹਾਸ ਹੈ ਕਿ ਡਰਨਾ ਨਹੀਂ ਹੈ, ਸੱਚੀ ਗੱਲ ਕਹਿਣੀ ਹੈ। ਜੇ ਸ਼ਾਸਕ ਗਲਤੀ ਕਰਦਾ ਹੈ, ਉਹਦੀ ਅੱਖ 'ਚ ਅੱਖ ਪਾ ਕੇ ਕਹਿਣਾ ਕਿ ਤੁਸੀਂ ਗਲਤੀ ਕਰਦੇ ਹੋ, ਤੁਹਾਨੂੰ ਆਉਣ ਵਾਲੀ ਜਿਹੜਾ ਇਤਿਹਾਸ ਹੈ ਉਹ ਬਖਸ਼ੇਗਾ ਨਹੀਂ ਇਸ ਗਲਤੀ 'ਚੋਂ, ਅੱਜ ਤੁਸੀਂ ਤਾਕਤ ਨਾਲ ਜੋ ਮਰਜ਼ੀ ਕਰ ਲਓ। ਸੋ ਇਸ ਕਰਕੇ ਅੱਜ ਦੇਸ਼ ਨੂੰ ਬਚਾਉਣ ਦੀ ਗੱਲ ਹੈ, ਅੱਜ ਦੇਸ਼ ਦੇ ਵਿੱਚ ਸਾਰਿਆਂ ਨੂੰ ਏਕੇ ਨਾਲ ਇਕੱਠੇ ਹੋਣ ਦੀ ਗੱਲ ਹੈ, ਅੱਜ ਦੇਸ਼ ਦੇ ਜਿਹੜਾ ਸਾਡੀ ਸਮਰੱਥਾ ਹੈਗੀ ਹੈ ਉਹਨੂੰ ਠੀਕ ਤਰੀਕੇ ਨਾਲ ਵਰਤ ਕੇ ਇਸ ਕੋਰੋਨਾ ਦਾ ਮੁਕਾਬਲਾ ਕਰਨ ਦੀ ਲੋੜ ਹੈ। ਅਸੀਂ ਇਹਦੇ ਸਮਰੱਥ ਹੈਗੇ ਹਾਂ, ਪਰ ਜੇ ਅਸੀਂ ਨੇਕ ਨੀਤੀ ਨਾਲ ਅਤੇ ਨੀਅਤ ਨਾਲ ਚੱਲ। ਡਾਕਟਰ ਸਾਹਿਬ ਇੱਕ ਸੁਨੇਹਾ ਵੀ ਦੇ ਦਿਓ, ਕੋਰੋਨਾ ਤੋਂ ਵੀ ਡਰਨਾ ਨਹੀਂ ਗਾ ਆਪਾਂ। ਬਿਲਕੁਲ ਨਹੀਂ ਡਰਨਾ, ਕੋਰੋਨਾ ਤੋਂ ਡਰਨ ਦੀ ਲੋੜ ਹੀ ਨਹੀਂ ਹੈ, 70% ਆਪ ਹੀ ਠੀਕ ਹੋ ਜਾਂਦੇ ਨੇ, ਮੈਂ ਤੁਹਾਨੂੰ ਕਿਹਾ। ਬਿਲਕੁਲ ਨਹੀਂ ਡਰਨ ਦੀ ਲੋੜ, ਕੋਈ ਭੈ 'ਚ ਰਹਿਣ ਦੀ ਲੋੜ ਨਹੀਂ, ਬਲਕਿ ਜੇ ਅਸੀਂ ਭੈ 'ਚ ਰਹਿੰਦੇ ਹਾਂ, ਸਾਡਾ ਮਾਨਸਿਕ ਕਮਜ਼ੋਰੀ ਹੈ ਜਿਹੜੀ, ਉਹ ਮਾਨਸਿਕ ਕਮਜ਼ੋਰੀ ਹੈ ਜਿਹੜੀ ਸਾਡੀ ਇਮਿਊਨਿਟੀ ਨੂੰ ਘਟਾਉਂਦੀ ਹੈ, ਅਸੀਂ ਤਕੜੇ ਹੋ ਕੇ ਰਹੀਏ ਵੀ ਜੋ ਹੋਣਾ ਉਹ ਦੇਖੀ ਜਾਊਗੀ, ਆਪਾਂ ਨੇ ਕੋਈ ਪਾਪ ਕਰਿਆ? ਸੋ ਇਸ ਕਰਕੇ ਸਾਨੂੰ ਹਿੰਮਤ ਨਾਲ ਰਹਿਣਾ ਚਾਹੀਦਾ, ਜਿੰਨੇ ਜੋਸ਼ ਨਾਲ ਅਸੀਂ ਜਿੰਨੇ ਹਿੰਮਤ ਨਾਲ ਰਹਾਂਗੇ, ਕਹਿੰਦੇ ਹਿੰਮਤ ਜਿਸ ਕੰਮ ਨੂੰ ਡੱਕ ਬੰਨ ਖੜੋਵੇ, ਸੁੱਕਾ ਕੰਡਾ ਫੁੱਡ ਕੇ ਗੁਲਦਸਤਾ ਹੋਵੇ। ਸੋ ਇਸ ਕਰਕੇ ਅਸੀਂ ਹਿੰਮਤ ਦੇ ਨਾਲ ਰਹਿਣਾ, ਅਸੀਂ ਢਿੱਗੀ ਨਹੀਂ ਟਾਉਣੀ, ਅਸੀਂ ਡਰਨਾ ਨਹੀਂ ਹੈ। ਮੈਂ ਇਸ ਗੱਲ 'ਤੇ ਖੁਸ਼ ਹਾਂ ਕਿ ਮੈਂ ਇੱਕ ਡਾਕਟਰ ਨਾਲ ਗੱਲ ਕਰੀ ਜਿਹੜੀ ਕੋਰੋਨਾ ਦਾ ਇਲਾਜ ਕਰ ਰਹੇ ਸੀ, ਮੈਨੂੰ ਕਹਿੰਦੇ ਵੀ ਸਾਨੂੰ ਫਿਰ ਇਹ ਤਾਂ ਕਰਨਾ ਹੀ ਪੈਣਾ ਨਾ, ਆਪਾਂ ਅਸੀਂ ਹਾਂ ਤਾਂ ਡਾਕਟਰ ਹੀ ਨਾ, ਅਸੀਂ ਭੱਜ ਥੋੜ੍ਹ ਸਕਦੇ ਹਾਂ, ਸਾਨੂੰ ਇਲਾਜ ਤਾਂ ਕਰਨਾ ਹੀ ਹੈ ਨਾ, ਅਤੇ ਮਰੀਜ਼ਾਂ ਤੋਂ ਜੇ ਅਸੀਂ ਇਸ ਵਕਤ ਭੱਜ ਗਏ ਫਿਰ ਡਾਕਟਰੀ ਕਾਹਦੀ? ਅਤੇ ਮੈਨੂੰ ਬੜਾ ਚੰਗਾ ਲੱਗਿਆ, ਯੰਗ ਡਾਕਟਰ ਇਹੋ ਜਿਹੀਆਂ ਗੱਲਾਂ ਕਰਦੇ ਨੇ ਵੀ ਕੋਈ ਗੱਲ ਨਹੀਂ, ਰਿਸਕ ਲਵਾਂਗੇ, ਕਰਾਂਗੇ, ਕੰਮ ਕਰਾਂਗੇ। ਸੋ ਪਰ ਉਹਨਾਂ ਨੂੰ ਸਾਜੋ ਸਮਾਨ ਦੇਣਾ, ਉਹਨਾਂ ਦੀਆਂ ਬੀਮੇ ਕਰਾਉਣੇ, ਅਤੇ ਇਕੱਲੇ ਡਾਕਟਰਾਂ ਦੇ ਨਹੀਂ, ਨਰਸਾਂ ਦੇ, ਪੈਰਾਮੈਡੀਕਲ ਦੇ, ਸਭ ਦੇ। ਨਰਸਾਂ ਨੂੰ ਹਸਪਤਾਲ 'ਚ ਰਹਿਣ ਦੀ ਜਗ੍ਹਾ ਨਹੀਂ ਦਿੱਤੀ ਹੋਈ, ਜਿਹੜੇ ਕੋਰੋਨਾ ਨੂੰ ਡੀਲ ਕਰਦੇ ਨੇ ਉਹਨਾਂ ਨੂੰ ਹਸਪਤਾਲ 'ਚ ਰੱਖਣਾ ਚਾਹੀਦਾ, ਤਾਂ ਕਿ ਹੋਰ ਪਾਸੇ ਜੇ ਉਹਨਾਂ ਨੂੰ ਪਰ ਚਾਂਸ ਹੋ ਜਾਏ ਖੁਦਾ ਨਾ ਖਾਸਤਾ, ਉਹ ਦੂਜਿਆਂ ਨੂੰ ਨਾ ਫੜਾਉਣ, ਆਪਦੇ ਬੱਚੇ ਉਹਨਾਂ ਦੇ ਸੇਫ ਰਹਿਣ, ਇਹ ਤਾਂ ਉਹ ਨਹੀਂ ਦੇ ਰਹੇ। ਸੋ ਇਸ ਕਰਕੇ ਬਹੁਤ ਸਾਰੀਆਂ ਕਮਜ਼ੋਰੀਆਂ ਨੇ, ਇਹਨਾਂ ਨੂੰ ਦੂਰ ਕਰਕੇ ਹੀ ਅਸੀਂ ਕੋਰੋਨਾ ਦਾ ਮੁਕਾਬਲਾ ਕਰ ਸਕਦੇ। ਚਲੋ ਇਹ ਸਾਰਾ
ਉਸ ਤੇ ਵੀ ਜਿਹੜਾ ਹੈਗਾ ਹਮਲਾ ਮਾਰਨ ਦੀ ਇਸ ਵੇਲੇ ਲੋੜ ਹੈਗੀ। ਉਹਨਾਂ ਜਿਹੜੀ ਮਹੱਤਵਪੂਰਨ ਗੱਲ ਕਹੀ ਹੈ ਕਿ ਲੋਕਡਾਊਨ ਵਾਲਾ ਸਮਾਂ ਸਾਨੂੰ ਵਰਤਣਾ ਚਾਹੀਦਾ, ਵਰਤਣਾ ਚਾਹੀਦਾ ਹੈ। ਲੋਕ ਆਪਣੇ ਘਰਾਂ 'ਚ ਨੇ, ਟੈਸਟਿੰਗ ਵਧਾਉਣੀ ਚਾਹੀਦੀ ਹੈ, ਸ਼ਨਾਖਤ ਕਰਨੀ ਚਾਹੀਦੀ ਹੈ, ਸਾਰਿਆਂ ਦੀ ਚੈਕਿੰਗ ਹੋਵੇ, ਔਰ ਚੈਕਿੰਗ ਦੇ ਵੇਲੇ ਜਿਹੜੇ ਰਿਜ਼ਲਟ ਨਿਕਲ ਕੇ ਆਉਂਦੇ ਨੇ ਉਹ ਅੰਕੜੇ ਪੂਰੀ ਦੁਨੀਆ ਦੇ ਸਾਹਮਣੇ ਆਉਣ ਤਾਂ ਅਸੀਂ ਪੋਜ਼ਿਟਿਵਲੀ ਜਿਹੜਾ ਹੈਗਾ ਅੱਗੇ ਵਧਾਂਗੇ। ਠੀਕ ਹੈ ਡਾਕਟਰ ਗਰਗ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਡਮੁੱਲੀ ਜਾਣਕਾਰੀ ਦਿੱਤੀ ਹੈ, ਤੁਸੀਂ ਨਾ ਆਪ ਡਰਨਾ ਅਤੇ ਤੁਸੀਂ ਇਹ ਵੀ ਸਲਾਹ ਦਿੱਤੀ ਹੈ ਕਿ ਤੁਸੀਂ ਵੀ ਨਹੀਂ ਡਰਨਾ ਗਾ, ਜੋ ਸਾਰਿਆਂ ਨੂੰ ਆਪਾਂ ਇਹੋ ਜਿਹਾ ਹੌਂਸਲਾ ਦੇਵਾਂਗੇ, ਮੇਰਾ ਸਾਡੀ ਇਮਿਊਨ ਸਿਸਟਮ ਹੈ ਆਪਣੇ ਆਪ ਹੀ ਅਪ ਹੋ ਜੂਗਾ, ਸਾਡੇ ਲੜਨ ਦੀ ਸਮਰੱਥਾ ਆਪਣੇ ਆਪ ਵੱਧ ਜਾਊਗੀ, ਕਿਉਂਕਿ ਸਾਨੂੰ ਕੋਈ ਦੱਸਦਾ ਨਹੀਂ ਲੜਨਾ, ਸਾਨੂੰ ਸਾਰੇ ਕਹਿੰਦੇ ਡਰਨਾ। ਮੈਂ ਵੀ ਤੁਹਾਡੇ ਨਾਲ ਹੈ, ਅਸੀਂ ਲੜਨਾ ਡਰਨਾ ਨਹੀਂ ਗਾ। ਬਹੁਤ ਧੰਨਵਾਦ ਡਾਕਟਰ ਗਰਗ, ਤੁਹਾਡਾ ਬਹੁਤ ਧੰਨਵਾਦ। ਹਾਂ, ਕਿਹੜੀ ਸਟੇਜ 'ਤੇ ਖੜਾ ਇੰਡੀਆ, ਅਸੀਂ ਇਹ ਸਵਾਲ ਕੀਤਾ ਸੀਗਾ। ਭਾਰਤ ਜਿਹੜੀ ਸਟੇਜ 'ਤੇ ਖੜਾ ਉਹ ਡਾਕਟਰ ਗਰਗ ਨੇ ਸਾਰਾ ਕੁਝ ਦੱਸਤਾ, ਪਰ ਅਸੀਂ ਜਿਹੜੀ ਸਟੇਜ 'ਤੇ ਖੜਨਾ ਉਹ ਸਟੇਜ 'ਤੇ ਖੜਨਾ ਜਿੱਥੇ ਲੜਾਈ ਹੋਵੇਗੀ, ਜਿੱਥੇ ਲੜਿਆ ਜਾਵੇਗਾ, ਜਿੱਥੇ ਲੜਿਆ ਉਸ ਤਰੀਕੇ ਨਾਲ ਜਾਵੇਗਾ ਕਿ ਏਕਾ ਵੀ ਰਹੇ ਅਤੇ ਜਿਹੜਾ ਵਿਰੋਧੀ ਆਵਾਜ਼ ਹੈਗੀ ਆ ਜਾਂ ਕੋਈ ਤੁਹਾਡੇ ਖਿਲਾਫ਼ ਆਵਾਜ਼ ਚੁੱਕਦਾ ਹੈਗਾ ਉਸਦੇ ਖਿਲਾਫ਼ ਹੀ ਲੜਨਾ ਪਵੇਗਾ, ਤਾਂ ਹੀ ਸਾਡੀ ਸਟੇਜ ਕਲੀਅਰ ਹੋਊਗੀ ਕਿਹੜੀ ਸਟੇਜ 'ਤੇ ਅਸੀਂ ਖੜੇ ਹਾਂ। ਫਿਲਹਾਲ ਅਸੀਂ ਸਟੇਜ 2 'ਤੇ ਹਾਂ, ਜੇ ਤਕਨੀਕੀ ਭਾਸ਼ਾ ਵਿੱਚ ਸਮਝਣਾ, ਪਰ ਜੇ ਸਹੀ ਭਾਸ਼ਾ ਵਿੱਚ ਸਮਝਣਾ ਤਾਂ ਸਟੇਜ ਸਾਡੀ ਉਹ ਹੈ ਕਿ ਅਸੀਂ ਵਾਰੀਅਰ ਹੈ, ਅਸੀਂ ਲੜਦੇ ਹਾਂ, ਅਸੀਂ ਡਰਦੇ ਨਹੀਂ। ਬਹੁਤ ਧੰਨਵਾਦ।